So topic है you use trains to reach the office, but the timetable of the train has been changed recently. ਤੁਸੀਂ ਟ੍ਰੇਨ ਦੇ ਥਰੂ ਜਾਂਦੇ ਹੋ ਜਿੱਥੇ ਵੀ ਤੁਸੀਂ ਆਪਣੇ ਕੰਮ ਤੇ ਜਾਂਦੇ ਹੋ ਦੈਨ ਜਿਹੜਾ ਟਾਈਮ ਟੇਬਲ ਆ ਟ੍ਰੇਨਸ ਦਾ ਉਹ ਕੀ ਹੋ ਗਿਆ ਚੇਂਜ ਹੋ ਗਿਆ ਰੀਸੈਂਟਲੀ ਆਲਸੋ ਦ ਟ੍ਰੇਨ ਯੂ ਟੇਕ ਟੂ ਵਰਕ ਨੋ ਲੋਂਗਰ ਸਟਾਪਸ ਐਟ ਯਰ ਸਟੇਸ਼ਨ ਦੂਸਰੀ ਪ੍ਰੋਬਲਮ ਕੀ ਹੋਈ ਪਹਿਲਾਂ ਤਾਂ ਟਾਈਮ ਚੇਂਜ ਕਰਤਾ ਉਹਨਾਂ ਨੇ ਰੀਸੈਂਟਲੀ ਦੂਸਰੀ ਪ੍ਰੋਬਲਮ ਇਹ ਹੋਈ ਵੀ ਜਿਹੜਾ ਤੁਹਾਡਾ ਸਟੇਸ਼ਨ ਸੀ ਜਿਹੜਾ ਤੁਹਾਡਾ ਸਟਾਪ ਸੀ ਉੱਥੇ ਕਹਿੰਦੇ ਕੀ ਆ ਉਹ ਟ੍ਰੇਨ ਰੁਕਦੀ ਵੀ ਨਹੀਂ ਆ and write a letter to the railway authority about it ਹੁਣ ਤੁਸੀਂ ਕੀ ਹੈ railway authority ਨੂੰ ਲੈਟਰ ਲਿਖਣੀ ਹੈ in your letter introduce yourself ਤੁਸੀਂ ਆਪਣੇ ਆਪ ਨੂੰ introduce ਕਰਨਾ ਹੈ next ਹੈ what problems have been created due to the changes ਕਿਹੜੀਆਂ ਕਿਹੜੀਆਂ problems ਹੋਈਆਂ changes ਦੇ ਕਾਰਨ next ਹੈ what you would suggest them to do ਕੱਲ ਦੀ ਤਰ੍ਹਾਂ ਹੀ ਲੈਟਰ ਹੈ ਉਹਦੇ ਵਿੱਚ ਵੀ dissatisfaction ਹੋਈ ਸੀਗੀ ਇਹਦੇ ਵਿੱਚ ਵੀ dissatisfaction ਹੈ ਸੋ ਦੇਖੋ ਜੀ ਇਹਦੀ ਸਟਾਰਟਿੰਗ ਤੁਸੀਂ ਕਿੱਦਾਂ ਕਰ ਸਕਦੇ ਹੋ ਫਾਰਮਲ ਲੈਟਰ ਹੈ ਕਿਉਂਕਿ ਜਿਹੜੀ ਇਹ ਲੈਟਰ ਹੈ ਲਿਖਣੀ ਕਿਸ ਨੂੰ ਹੈ ਰੇਲਵੇ ਅਥਾਰਟੀ ਨੂੰ ਕੱਲ ਵੀ ਮੈਂ ਦੱਸਿਆ ਸੀ ਜਦੋਂ ਆਪਾਂ ਹਾਇਰ ਅਥਾਰਟੀਜ਼ ਨੂੰ ਲੈਟਰ ਲਿਖਦੇ ਆ ਤਾਂ ਉਹ ਫਾਰਮਲ ਚ ਹੀ ਕਾਊਂਟ ਹੁੰਦੀ ਆ ਆਫੀਸ਼ੀਅਲ ਮੰਨੀ ਜਾਂਦੀ ਆ ਸੋ ਸਟਾਰਟਿੰਗ ਆਪਾਂ ਕਿਵੇਂ ਕਰਾਂਗੇ ਆਈ ਐਮ ਰਾਈਟਿੰਗ ਟੂ ਐਕਸਪ੍ਰੈਸ ਮਾਈ ਕੰਸਰਨਸ ਕੰਸਰਨ ਕੀ ਹੁੰਦਾ ਇਸ਼ੂ या dissatisfaction word भी use कर सकते हो regarding recent changes in the timetable of the trains and the discontinuation of stops at my station ਮੈਂ ਪਹਿਲਾਂ ਵੀ ਕੱਲ ਵੀ ਗੱਲ ਸਮਝਾਈ ਸੀ ਕਿ ਜਿਹੜੀਆਂ ਆਪਾਂ ਇਹੀ ਲਾਈਨਾਂ ਹੁੰਦੀਆਂ ਇਹਨਾਂ ਨੂੰ ਆਪਣੇ ਪੈਰਾਫਰੇਜ਼ਿੰਗ ਕਰਕੇ ਪਹਿਲੇ ਪੈਰਾਗ੍ਰਾਫ 'ਚ ਲਿਖਣੀਆਂ ਹੁੰਦੀਆਂ ਸੋ ਸੇਮ ਕਹਿੰਦੇ ਮੈਂ ਇਹ ਲੈਟਰ ਕਿਉਂ ਲਿਖ ਰਹੀ ਹਾਂ ਕਿਉਂਕਿ ਜਿਹੜੇ ਰੀਸੈਂਟ ਟਾਈਮ ਚੇਂਜ ਹੋਏ ਨੇ ਠੀਕ ਹੈ ਪਲੱਸ ਡਿਸਕੰਟੀਨਿਊਏਸ਼ਨ ਦਾ ਮਤਲਬ ਨੋ ਲੋਂਗਰ ਸਟਾਪਸ ਐਟ ਯਰ ਸਟੇਸ਼ਨ ਵੀ ਜਿਹੜੀ ਡਿਸਕੰਟੀਨਿਊਏਸ਼ਨ ਹੋ ਗਈ ਸਟਾਪਸ ਦੀ ਵੀ ਮੇਰੇ ਸਟੇਸ਼ਨ ਤੇ ਜਿਹੜੀ ਟ੍ਰੇਨ ਹੈ ਰੁਕਦੀ ਨਹੀਂ ਫਿਰ ਉਹਨਾਂ ਨੇ ਕਿਹਾ ਸੀ ਇੰਟਰੋਡਿਊਸ ਯੋਰਸੈਲਫ ਫਿਰ ਇਹ ਤੋਂ ਬਾਅਦ ਇੰਟਰੋਡਕਸ਼ਨ ਦੇਤੀ ਮਾਈ ਨੇਮ ਇਜ਼ ਦਿਸ ਤੇ ਮੈਂ ਇੱਕ ਰੈਗੂਲਰ ਕਮਿਊਟਰ ਆ ਕਮਿਊਟਰ ਦਾ ਮਤਲਬ ਹੁੰਦਾ ਰੈਗੂਲਰ ਟਰੈਵਲਰ ਔਨ ਦਾ ਠੀਕ ਹੈ ਕੋਈ ਵੀ ਟ੍ਰੇਨ ਦਾ ਨੇਮ ਦੱਸ ਦਿਓ ਸ਼ਤਾਬਦੀ ਐਕਸਪ੍ਰੈਸ ਜਿਹੜਾ ਵੀ ਤੁਸੀਂ ਨੇਮ ਦੱਸਣਾ ਚਾਹੁੰਦੇ ਹੋ ਠੀਕ ਹੈ ਟਰੈਵਲਿੰਗ ਫਰੋਮ ਸਟੇਸ਼ਨ ਦੱਸ ਦਿਓ ਵੀ ਇੱਥੋਂ ਮੈਂ ਇੱਥੇ ਟਰੈਵਲ ਕਰਦਾ ਹਾਂ ਡੇਲੀ ਫॉर ਦਾ ਪਾਸਟ ਸੈਵਰਲ ਈਅਰਸ ਕੁਝ ਵੀ ਨਹੀਂ ਕੀਤਾ ਪਹਿਲੇ ਪੈਰਾਗ੍ਰਾਫ 'ਚ ਪਹਿਲਾਂ ਦੋ ਲਾਈਨਾਂ ਪੈਰਾਫਰੇਜ਼ ਕਰਤੀਆਂ ਉਹਨੂੰ ਆਪਣੀ ਮੀਨਿੰਗ 'ਚ ਲਿਖਤਾ ਨੈਕਸਟ ਆਪਾਂ ਦੱਸਤਾ ਵੀ ਮੇਰਾ ਨੰਬਰ ਲਾਈਕ ਮੇਰਾ ਨਾਮ ਇਹ ਹੈ ਤੇ ਮੈਂ ਇਹ ਟ੍ਰੇਨ ਨੂੰ ਤੋਂ ਡੇਲੀ ਕਮਿਊਟ ਕਰਦਾ ਡੇਲੀ ਕਮਿਊਟਰ ਆ ਮੈਂ ਇੱਕ ਤੇ ਕੁਝ ਸਾਲਾਂ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਸੈਵਰਲ ਈਅਰਸ ਹੁੰਦੇ ਬਹੁਤ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਮੈਂ ਟਰੈਵਲ ਕਰ ਰਿਹਾ ਹੁਣ ਪ੍ਰੋਬਲਮਸ ਕੀ ਹੋਈਆਂ ਜਿਹੜਾ ਟਾਈਮ ਚੇਂਜ ਦੇ ਕਾਰਨ ਹੋਈਆਂ ਕਹਿੰਦੇ the recent alterations ਵੀ ਕਿਸ ਨੂੰ ਕਿਹਾ ਜਾਂਦਾ ਚੇਂਜਸ ਨੂੰ the recent alterations in the train schedule have created significant inconveniences for me ਕਹਿੰਦੇ ਇਹਦੇ ਨਾਲ ਸਿਗਨੀਫੀਕੈਂਟ ਆਪਾਂ ਉਦੋਂ ਲਿਖਦੇ ਹੁੰਦੇ ਆ ਜਦੋਂ ਆਪਾਂ ਲਿਖੀਏ ਵੀ ਬਹੁਤ ਸਾਰੀਆਂ ਹਨਾ ਇਨਕਨਵੀਨੀਅੰਸ ਹੁੰਦੀਆਂ ਵੀ ਪ੍ਰੋਬਲਮਸ ਸਿੰਪਲ ਪ੍ਰੋਬਲਮਸ ਲਿਖਣ ਦੇ ਬਜਾਏ ਕਨਵੀਨੀਅੰਸ ਆਪਾਂ ਵਰਡ ਉਦੋਂ ਯੂਜ਼ ਕਰਦੇ ਆ ਜਦੋਂ ਬਹੁਤ ਈਜ਼ੀ ਦੇ ਲਈ ਵੀ ਆਪਣੇ ਲਈ ਕਨਵੀਨੀਅੰਟ ਆ ਹੁਣ ਇਸ ਤੋਂ ਆਪੋਜ਼ਿਟ ਵਰਡ ਯੂਜ਼ ਕਰਤਾ ਵੀ ਇਹਦੇ ਨਾਲ ਬਹੁਤ ਸਾਰੀਆਂ ਮੁਸ਼ਕਿਲ ਕ੍ਰੀਏਟ ਹੋਈਆਂ ਪ੍ਰੋਬਲਮਸ ਦਾ ਵਰਡ ਹਰੇਕ ਕੋਈ ਲਿਖ ਦਿੰਦਾ ਸੋ ਆਪਾਂ ਟਰਾਈ ਕਰਨਾ ਕਿ ਕੁਝ ਅਲੱਗ ਲਿਖੀਏ ਸੋ ਆਪਾਂ ਕੀ ਲਿਖਿਆ ਕਹਿੰਦੇ ਇਹ ਜਿਹੜਾ ਇਹਨੇ ਬਹੁਤ ਸਾਰੀਆਂ ਕੀ ਕੀਤੀਆਂ ਕ੍ਰੀਏਟਡ ਸਿਗਨੀਫੀਕੈਂਟ ਇਨਕਨਵੀਨੀਅੰਸਸ ਫॉर ਮੀ ਐਂਡ ਮੈਨੀ ਅਦਰ ਕਮਿਊਟਰਸ ਮੈਨੂੰ ਤੇ ਹੋਰ ਕਮਿਊਟਰਸ ਨੂੰ ਬਹੁਤ ਸਾਰੀਆਂ ਕਹਿੰਦੇ ਕੀ ਨੇ ਪ੍ਰੋਬਲਮਸ ਕ੍ਰੀਏਟ ਕੀਤੀਆਂ ਨੇ who heavily rely ਦਾ ਮਤਲਬ depend on the punctuality and accessibility of public transportation ਜੋ ਕਹਿੰਦੇ ਕੀ ਸੀ ਇੱਕ ਤਾਂ ਵੀ ਇਹ ਪੰਕਚੁਅਲਿਟੀ ਹੁੰਦੀ ਹੈ ਵੀ ਇੰਨੇ ਟਾਈਮ ਤੇ ਹੀ ਆਉਂਦੀ ਸੀ ਟ੍ਰੇਨ ਦੂਸਰਾ ਅਸੈਸਿਬਿਲਿਟੀ ਵੀ ਉਹ ਪਬਲਿਕ ਟਰਾਂਸਪੋਰਟੇਸ਼ਨ ਅਸੈਸ ਕਰਦੇ ਸੀ ਵੀ ਉਹਦੇ ਥਰੂ ਜਾਂਦੇ ਸੀ ਉਹਨਾਂ ਨੂੰ ਕਹਿੰਦੇ ਬਹੁਤ ਜ਼ਿਆਦਾ ਕਹਿੰਦੇ ਕੀ ਹੋਈਆਂ ਨੇ ਪ੍ਰੋਬਲਮਸ ਹੋਈਆਂ ਨੇ ਜੋ ਇਸ ਤੇ ਹੀ ਨਿਰਭਰ ਸੀ ਨਿਰਭਰ ਦਾ ਮਤਲਬ ਹੁੰਦਾ ਹੈ ਰਿਲਾਈ ਨੂੰ ਡਿਪੈਂਡ ਕਹਿੰਦੇ ਆਪਾਂ ਈਵਨ ਰੀਡਿੰਗ ਦੇ ਵਿੱਚ ਵੀ ਤੁਹਾਨੂੰ ਇਹ ਸਿਨੋਨਿਮ ਯੂਜ਼ ਹੋ ਜਾਂਦਾ ਇੱਕ ਸਾਈਡ ਡਿਪੈਂਡ ਕਹਿੰਦੇ ਦੂਸਰੀ ਸਾਈਡ ਤੇ ਰਿਲਾਈ ਦਾ ਰਿਮੂਵਲ ਆਫ ਸਟਾਪਸ ਹੁਣ ਸਟਾਪਸ ਵੀ ਰਿਮੂਵਲ ਕਰਤੇ ਕਿਉਂਕਿ ਰੁਕਦੀ ਨਹੀਂ ਹੈ ਟ੍ਰੇਨ ਕਹਿੰਦੇ ਐਟ ਮਾਈ ਸਟੇਸ਼ਨ ਹੈਜ਼ ਫੋਰਸਡ ਮੀ ਟੂ ਫਾਈਂਡ ਆਲਟਰਨੇਟਿਵ ਮੀਨਸ ਆਫ ਟਰਾਂਸਪੋਰਟੇਸ਼ਨ ਹੁਣ ਡੈਫੀਨੇਟਲੀ ਪਹਿਲਾਂ ਕੋਈ ਟ੍ਰੇਨ ਸੀ ਮੇਰੇ ਸਟਾਪ ਤੇ ਰੁਕਦੀ ਸੀ ਬਟ ਹੁਣ ਨਹੀਂ ਰੁਕਦੀ ਤਾਂ ਮੈਨੂੰ ਕੋਈ ਆਲਟਰਨੇਟਿਵ ਵੇ ਤਾਂ ਫਾਈਂਡ ਆਊਟ ਕਰਨਾ ਪਊਗਾ ਕਿਉਂਕਿ ਮੈਨੂੰ ਜੌਬ ਤੇ ਤਾਂ ਜਾਣਾ ਹੀ ਪਊਗਾ ਕਹਿੰਦੇ ਦਾ ਰਿਮੂਵਲ ਆਫ ਸਟਾਪਸ ਐਟ ਮਾਈ ਸਟੇਸ਼ਨ ਹੈਜ਼ ਫੋਰਸਡ ਮੀ ਮਤਲਬ ਕਿ ਇਹਦੇ ਨਾਲ ਮੈਨੂੰ ਕੀ ਕਰਨਾ ਪਊਗਾ ਲਾਈਕ ਕਹਿੰਦੇ ਆਲਟਰਨੇਟਿਵ ਮੀਨਸ ਆਫ ਟਰਾਂਸਪੋਰਟੇਸ਼ਨ ਦਾ ਯੂਜ਼ ਕਰਨਾ ਪਊ ਐਡਿੰਗ ਬੋਥ ਟਾਈਮ ਹੁਣ ਟਾਈਮ ਵੀ ਮੇਰਾ ਖਰਾਬ ਹੋਊਗਾ ਠੀਕ ਹੈ ਦੂਸਰਾ ਮੇਰੇ ਤੇ ਫਾਈਨੈਂਸ਼ੀਅਲ ਬਰਡਨ ਵੀ ਹੋਊਗਾ ਟੂ ਮਾਈ ਡੇਲੀ ਕਮਿਊਟ ਕਿਉਂਕਿ ਜੇ ਪਹਿਲਾਂ ਤਾਂ ਆਪਾਂ ਪਬਲਿਕ ਟਰਾਂਸਪੋਰਟ ਟ੍ਰੇਨ ਆਪਾਂ ਨੂੰ ਸਭ ਨੂੰ ਪਤਾ ਵੀ ਚੀਪਰ ਸੋਰਸ ਆ
बट अगर उसकी वजह आप किसी होर ट्रांसपोर्टेशन ते जावांगे अपना टाइम भी खराब होगा। दूसरा कहते इहदे नाल मैनूं की होगा, फाइनैंशियल बर्डन भी मेरे उत्ते आ जाऊगा। सो लास्ट कहते की तुसी सुजैशन देना चाहुंदे हो, सिंपली तुसी स्टार्ट कर सकते हो टू एड्रैस दिस प्रॉब्लम या टू एड्रैस दिस इशू। इस तो भी स्टार्टिंग हो सकती है, या सिंपली I would like to suggest a thorough review of the recent changes. So कहते मैं की करना चाहना, ਤੁਹਾਨੂੰ suggest करना चाहना एक thorough review देना चाहना। thorough ਹੁੰਦਾ deep of the recent changes with the focus on reinstating stops at previously serviced station। reinstating ਦਾ ਮਤਲਬ ਕੀ ਹੈ ਵੀ ਦੁਬਾਰਾ ਤੋਂ ਫੋਕਸ ਕੀਤਾ ਜਾਵੇ। ਰੀਵਰਡ ਆਪਾਂ ਉਦੋਂ ਹੀ ਲਗਾਉਂਦੇ ਆ ਜਦੋਂ ਆਪਾਂ ਕੋਈ ਕੰਮ ਕਰ ਚੁੱਕੇ ਆ ਤੇ ਉਸ ਤੇ ਦੁਬਾਰਾ ਆਪਾਂ ਕੋਈ ਚਰਚਾ ਕਰਨੀ ਹੋਵੇ। ਕਹਿੰਦੇ ਫੋਕਸ ਕੀਤਾ ਜਾਵੇ ਦੁਬਾਰਾ ਵੀ ਜਿਹੜੇ ਪ੍ਰੀਵੀਅਸਲੀ ਸਰਵਿਸ ਸਟੇਸ਼ਨ ਸੀਗੇ ਇਨਕਲੂਡਿੰਗ ਮਾਈਨ, ਹਨਾ, ਤੇ ਜੇ ਜਿਹੜਾ ਮੇਰਾ ਸਟੇਸ਼ਨ ਵੀ ਆ ਉਹਦੇ ਉੱਤੇ ਦੁਬਾਰਾ ਸੋਚਿਆ ਜਾਵੇ। ਰੀਕਨਸੀਡਰ ਵਰਡ ਵੀ ਲਿਖ ਸਕਦੇ ਆ, reinstating, reconsidering ਵੀ ਲਿਖ ਸਕਦੇ ਸੀਗੇ। So additionally, so ਕਹਿੰਦੇ it would be beneficial to provide clear and timely communication to passengers about any future adjustments in the timetable to allow for better planning। So ਇਹਦੇ ਨਾਲ ਕਹਿੰਦੇ ਕੀ ਹੋਊਗਾ, ਇਹ beneficial ਹੋਊਗਾ और टाइमली कहते की कर सकणगे, ठीक है, कम्युनिकेशन टू पैसेंजर्स। जे कोई फ्यूचर एडजस्टमेंट्स करनियां ने सो सारी उन्हां दे नाल कहंदे डिस्कशन करके कीती जावे ताकि उन्हां दे लई भी सही होवे, बेटर प्लानिंग होवे। सो लास्ट ते सेम लाइन ही आपां मोस्टली लिखदे आ, आई एप्रीशिएट योर अटेंशन टू दिस मैटर। सेम ही लिखदे आ, मोस्टली यह लाइन आउंदी आ। एंड होप फॉर प्रॉम्प्ट रेजोल्यूशन। जे तुहानूं कोई भी कंप्लेंट लैटर आउंदी है ना, तुसीं ओह च यह लाइन लगा ही सकदे हो। कहते आई एप्रीशिएट योर अटेंशन टू दिस मैटर, तुसीं इस ते ध्यान दित्ता ਉਹਦੇ ਲਈ मैं एप्रीशिएट करदा ते मैं प्रॉम्प्ट रेजोल्यूशन मतलब कि इस ਜਿਹੜੀ प्रॉब्लम है ਉਹਦਾ ਇੱਕ ਸਹੀ ਸੋਲੂਸ਼ਨ ਕਹਿੰਦੇ ਮੈਨੂੰ ਪਤਾ ਵੀ ਮਿਲੇਗਾ that ensures the efficiency and accessibility of public transportation system। ਜਿਹਦੇ ਨਾਲ ਕਹਿੰਦੇ efficiency ਬਣੀ ਰਹੇਗੀ ਪਲੱਸ ਕਹਿੰਦੇ ਕੀ ਆ ਪਬਲਿਕ ਟਰਾਂਸਪੋਰਟੇਸ਼ਨ ਦੀ accessibility ਵੀ ਮਿਲ ਪਾਊਗੀ। ਲਾਸਟ ਤੇ sincerely and ਤੁਸੀਂ ਆਪਣਾ ਨੇਮ ਮੈਂਸ਼ਨ ਕਰ ਦਿਓ। इंपॉर्टेंट लैटर है ये, ठीक है। इत्थे हुण ये ट्रेन आ गया फॉर एग्जाम्पल, जे तुहानूं एग्जाम च ये लैटर आ गई उत्थे की कर देणगे ओह बस दा कर देणगे कि बस सीगी ओहदा टाइम है जिहड़ा ऑल्टर कर दित्ता गया। पहला पैराग्राफ मेन ये आ कि तुहानूं पहला पैराग्राफ च तुहाडी कोई गलती नहीं होनी चाहिए। तुहानूं पहला पैराग्राफ पूरा वधिया बनाउणा आउणा चाहिए कि पहला मैं जस्ट परपस लिखिया लैटर का। परपस कित्थों क्लीयर होगा जो आप पैराफ्रेज कर देंगे कि आप यह लैटर लिखण क्यों जा रहे हैं। चाहे इत्थे कंसर्न वर्ड यूज कर लो, चाहे इत्थे डिससैटिस्फैक्शन यूज कर लो, देन उस तो बाद कुछ भी नहीं अपना नेम दसना है। फिर ये लाइन जरूर लिखनी है, जे मान लो कोई न्यूज़पेपर दे आ गई या मैगजीन दे रिलेटेड आ गई तो तुसी की कहोगे, आई एम रेगुलर रीडर है, ठीक है, रीड करदा भी थोड़ा न्यूज़पेपर, ठीक है। या जे किते शॉप वगैरह दे रिलेटेड आ गई तो तुसी ये लाइन जरूर लिखनी है, मैं की एक रेगुलर कस्टमर है। हुण जिवें अज सीगी बस या ट्रेन ते आ गई तो तुसी ये लाइन ऐड कर दोगे, आई हैव बीन अ रेगुलर कम्यूटर, ठीक है, मैं एक रेगुलर कम्यूटर हाँ। उस तो बाद ट्रेन च जाने हो ट्रेन का दस दो, बस ते आ गई बस का, शॉप आ गई तो शॉप नंबर दस दो, ठीक है जी। देन उस तो बाद डेस्टिनेशन जरूर दसनी है। ट्रैवलिंग फ्रॉम कित्थे तो कित्थे तुसी ट्रैवल कर रहे हो, डेली करते पे हो फॉर द पास्ट सैवरल ईयर्स, पिछले बहुत सारे सालों तो। पहला पैराग्राफ बहुत सारे लैटर्स च इदां दा सेम रह जाऊगा, जस्ट थोड़ा थोड़ा चेंज हो जाऊगा जे तुहानूं कोई कंसर्न या डिससैटिस्फैक्शन ते लैटर आ गई। फिर ਉਹਦੇ ਵਿੱਚ ਜੇ ਤੁਹਾਨੂੰ ਬੱਸ ਤੇ ਆ ਗਈ ਸੇਮ ਟ੍ਰੇਨ ਦੀ ਜਗ੍ਹਾ ਬੱਸ ਆ ਜਾਊਗਾ ਵੀ ਸਕੇਡਿਊਲ ਆ ਜਿਹੜਾ ਉਹਦੇ ਨਾਲ ਕੀ ਪ੍ਰੋਬਲਮਸ ਆਈਆਂ, ਇਨਕਨਵੀਨੀਅੰਸ ਹੋ ਗਈ, ਠੀਕ ਆ। ਸੋ ਜਿਹੜੇ ਇਸ ਤੇ ਡਿਪੈਂਡ ਕਰਦੇ ਸੀ ਕਹਿੰਦੇ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਪ੍ਰੋਬਲਮ ਫੇਸ ਕਰਨੀ ਪੈ ਰਹੀ ਆ, ਤੇ ਜਿਹੜੇ ਸਟਾਪਸ ਹੀ ਰਿਮੂਵ ਕਰ ਦਿੱਤੇ ਗਏ ਆ ਕਹਿੰਦੇ ਉਹ ਮੈਨੂੰ ਫੋਰਸ ਕਰ ਰਿਹਾ ਕਿ ਮੈਂ ਅਲਟਰਨੇਟਿਵ ਮੀਨਸ ਆਫ ਟਰਾਂਸਪੋਰਟੇਸ਼ਨ ਦਾ ਯੂਜ਼ ਕਰਾਂ, ਜਿਹਦੇ ਨਾਲ ਕਹਿੰਦੇ ਕਿ ਹੋ ਮੇਰਾ ਟਾਈਮ ਵੀ ਖਰਾਬ ਹੋਊਗਾ ਪਲੱਸ ਮੈਨੂੰ ਇਹਦੇ ਨਾਲ ਕੀ ਹੋਏਗਾ ਫਾਈਨੈਂਸ਼ੀਅਲ ਬਰਡਨ ਵੀ ਹੋਏਗਾ। समझ आ गई जी लैटर ये, ठीक है। सो ਤੁਸੀਂ ਕੀ ਕਰਨਾ ਹੋਮਵਰਕ ਦੇ ਵਿੱਚ ਜਿੱਥੇ ਤੁਸੀਂ ਟ੍ਰੇਨਸ ਲਿਖਿਆ ਹੋਇਆ ਇੱਥੇ ਤੁਸੀਂ ਬੱਸ ਦੇ ਨਾਲ ਲਿਖਣੀ ਹੈ। ਆਲਟਰੇਸ਼ਨ ਹੋਮਵਰਕ ਦੇ ਲਈ ਕੀ ਕਰਨੀ ਹੈ,
ट्रेन की जगह ते जस्ट तुसी इत्थे बस कर दोगे एंड तुसी ओदे अकॉर्डिंग ये लैटर नूं लिखोगे। मेन मोटिव ये है भी तुसी एक बारी इस लैटर नूं अपने हत्थ नाल जरूर लिख लो ताकि तुहानूं होर आइडिया हो जाए। जिहड़ा हुण तुहाडा होमवर्क रहूगा ਉਹਦੇ ਵਿੱਚ जस्ट यही चेंज है कि तुसी ट्रेन की जगह ते बस दे नाल ये लैटर लिख के भेजोगे। ओके ठीक है जी। सो हुण आपां रीडिंग करनी सी अज कंटिन्यू क्लास दे विच आपां करदे हां। मैम 13 ਦਸੰਬਰ ਵਾਲਾ ਜਿਹੜਾ ਟਾਸਕ 1 ਕਿਹੜਾ ਕਰਵਾਇਆ ਸੀ ਉਹ ਮੈਨੂੰ ਦੇ ਦੋਗੇ ਜੀ? ਹੈਲੋ हाँ जी जसप्रीत दसो मैं 13 दिसंबर वाला भी शो करदी हां। ਹਾਂਜੀ ਟਾਸਕ 1 ਦਾ ਨਹੀਂ ਮੈਨੂੰ ਪਤਾ ਹੀ ਕਿਹੜਾ ਕਰਵਾਇਆ ਸੀ। हाँ जी शो करदे हां। मैं देख लवां जे सेव होई तां मैं जरूर तुहाडे नाल शेयर कर दिंदी हां। होएगी वैसे सेव तां। ओके एक मेरे ख्याल च होमवर्क च दित्ती सी ते एक ये क्लास च होई सी। स्क्रीनशॉट ले लो ये 13 दिसंबर वाली लेटर है। ਮੈਮ ਸਕਰੋਲ ਅਪ ਕਰਿਓ ਜੀ। मैम हो गया जी। ठीक है जी। सो हुण आपां स्टार्ट करदे हां रीडिंग। टेस्ट नंबर 5 करना है अज क्लास दे विच स्टार्ट। सो टेस्ट नंबर 5 आपां करदे हां। मैं हरेक टाइप ऑफ क्वेश्चन दे ट्राई करूंगी कि तुहानूं 2-2 3-3 क्वेश्चन करवा दां ते जिहड़े बाकी रेस्ट ऑफ द रह जाणगे तां कि तुहानूं एक बारी सारियां दा पैटर्न दुबारा पता लग जाए। सो प्रैक्टिस टेस्ट नंबर 5 ਜਿਹੜਾ स्टार्ट हो रहा है पेज नंबर 72 तो स्टार्ट हो रहा। सो ध्यान नाल देखो जी पेज नंबर 72 एंड क्वेश्चन दिते हुए ने ਇਹਦੇ फर्स्ट 7 उन्होंने की कहा पहला इंस्ट्रक्शंस रीड करनी बहुत जरूरी ने। कहते लुक एट द फॉलोइंग स्टेटमेंट्स 1 to 7 लिस्ट ऑफ पीपल बिलो। आ तुहानूं लिस्ट ऑफ पीपल दिते होया ਇਹਦਾ मतलब ਆਪਾਂ ਨੇ पर्सनस दे पर्सन ਦੇ ਨੇਮ ਮੈਚ ਕਰਨੇ ਆ ਤੁਸੀਂ। ਠੀਕ ਹੈ ਜੀ ਪਰਸਨ ਦੇ ਨੇਮ ਮੈਚ ਕਿਵੇਂ ਕਰੋਗੇ ਜਿਵੇਂ ਆ ਤੁਹਾਨੂੰ A to E ਪਰਸਨ ਦਿੱਤੇ ਹੋਏ ਨੇ। ਹੁਣ ਇਹਦੇ ਲਈ ਆਪਾਂ ਨੇ ਪਰਸਨਸ ਦੇ ਨੇਮ ਜਸਟ ਰੀਡ ਕਰ ਲੈਣੇ ਆ ਜਿਵੇਂ ਕੀ ਆ ਪੈਮਲਾ ਹੈਰਿਸ ਦਿੱਤਾ ਹੈ ਫਿਰ ਉਹਨਾਂ ਨੇ ਸੈਲਵਾਡੋਰ ਮਾਈਨਿਓ ਦਿੱਤਾ ਹੈ ਐਂਜਲਾ ਲੈਂਡਰੀ ਦਿੱਤਾ ਹੋਇਆ ਮਾਈਕਲ ਸੈਟਲਰ ਦਿੱਤਾ ਹੈ ਫਿਰ ਹੈਗਾ ਬ੍ਰਿਟੈਨੀ ਫਿਜ਼ਲ। ਠੀਕ ਹੈ ਸੋ ਆ ਤੁਹਾਨੂੰ 5 ਨੇਮ ਦੇ ਦਿੱਤੇ। ਇੱਕ ਵਾਰੀ ਆਪਾਂ ਕੁਐਸਚਨ ਵੀ ਗੋ ਥਰੂ ਕਰ ਲਾਂਗੇ ਕਿਉਂਕਿ ਆਪਾਂ ਨੇ ਨੇਮ ਮੈਚ ਕਰਨੇ ਆ। फर्स्ट क्वेश्चन है this teacher has been with the company for the least amount of time। so ਆਪਾਂ ਨੇ ਹੁਣ ਉਹ ਦੇਖ ਲੈਣੇ। सो देखो जी हुण ਇਹਦੇ ਵਿੱਚ क्वेश्चंस रीड कर ਲੈਣੇ ਆ। पहला क्वेश्चन ਦੇ ਵਿੱਚ ਹੁਣ ਆਪਾਂ कीवर्ड देखना है। कहते this teacher has been with the company for the least amount of time। ਜਿਹੜਾ ਇਹ टीचर है कहते ਘੱਟ ਤੋਂ ਘੱਟ टाइम ਲਈ ਰਹੇਗਾ ਇਸ कंपनी ਦੇ ਵਿੱਚ। Next है this teacher can teach small groups ਨੂੰ ਹੀ teach ਕਰੇਗਾ। This teacher is perfect for children। This teacher had a different career prior to teaching। Next है this teacher contributed her work to the entire company। Next है this teacher will have the cheapest rate for a short time। Next है this teacher specializes in
ਕੋਲੋਕੁਅਲ ਲੈਂਗੁਏਜ, ਕੋਈ ਲੈਂਗੁਏਜ ਦਿੱਤੀ ਆ, ਉਹ ਚ ਕਹਿੰਦੇ ਕੀ ਆ, ਉਹ ਬਹੁਤ ਜ਼ਿਆਦਾ ਪਰਫੈਕਟ ਆ। ਠੀਕ ਹੈ ਜੀ। ਸੋ ਹੁਣ ਇਹਦੇ ਵਿੱਚ ਤੁਸੀਂ ਨੇਮ ਕੀ ਹੈ ਤੁਹਾਡਾ? ਠੀਕ ਹੈ ਜੀ। ਹੁਣ ਸੋ ਇਹਦੇ ਵਿੱਚ ਆਪਾਂ ਸਾਰੇ ਕੁਐਸਚਨ ਰੀਡ ਕਰ ਲਏ, ਬਟ ਹੁਣ ਆਪਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਨੂੰ ਕਿਹੜੇ ਪਰਸਨ ਦਾ ਜਿਹੜਾ ਨੇਮ ਹੈ ਪਹਿਲਾਂ ਮਿਲਣਾ ਸਟਾਰਟ ਹੋ ਜੂ। ਬਟ ਇੱਥੇ ਤੁਹਾਨੂੰ ਈਜ਼ੀਲੀ ਕਲੀਅਰ ਹੀ ਕਰਤਾ, ਉਹਨਾਂ ਨੇ ਪੈਮਲਾ ਹੈਰਿਸ ਦਾ ਨੇਮ ਦੇ ਦਿੱਤਾ। ਹੁਣ ਕੋਈ ਵੀ ਜਿਹੜਾ ਕੁਐਸਚਨ ਹੈ ਇੱਕ ਤੋਂ ਜ਼ਿਆਦਾ ਵਾਰੀ ਰਿਪੀਟ ਵੀ ਹੋ ਸਕਦਾ ਹੈ। ਹੁਣ ਪੈਮਲਾ ਹੈਰਿਸ ਨੂੰ ਰੀਡ ਕਰੋ। ਪਹਿਲੀ ਲਾਈਨ ਕੀ ਕਹਿ ਰਹੀ ਹੈ? ਕਹਿੰਦੇ ਪੈਮਲਾ is one of our expert teacher in the English language. Her passions include teaching American slang, phrasal verbs, and film analysis. She currently lives in Italy and enjoys traveling around Europe. ਜੇ ਹੁਣ ਆਪਾਂ ਧਿਆਨ ਨਾਲ ਦੇਖੀਏ, ਕਹਿੰਦੇ ਕੀ ਹੈ ਜੀ, ਜਿਹੜੇ ਇਹ ਟੀਚਰ ਨੇ ਇੱਕ ਐਕਸਪਰਟ ਟੀਚਰ ਹੈ ਹਨਾ। ਉਸ ਤੋਂ ਬਾਅਦ ਉਹਨੇ ਕੀ ਕਿਹਾ ਹੋਇਆ? ਅਮਰੀਕਨ ਸਲੈਂਗ ਉਹਨੂੰ ਆਉਂਦਾ ਹੈ, ਫਰੇਜ਼ਲ ਵਰਬਸ, ਫਿਲਮ ਐਨਾਲਿਸਿਸ ਦੀ ਗੱਲ ਕੀਤੀ ਹੈ। ਹੁਣ ਜੇ ਆਪਾਂ ਨੇ ਇੱਕ ਕੁਐਸਚਨ ਮੈਚ ਕਰਨਾ ਹੈ, ਜਿਹੜਾ ਪੈਮਲਾ ਹੈਰਿਸ ਹੈ, ਇਹ ਆਂਸਰ ਆਪਾਂ ਅਗਰ ਧਿਆਨ ਨਾਲ ਦੇਖੀਏ, ਉਹਨਾਂ ਨੇ ਇੱਕ ਲੈਂਗੁਏਜ ਕਿਹਾ ਸੀਗਾ, ਇੱਧਰ ਉਹਨਾਂ ਨੇ ਕਿਹਾ ਹੋਇਆ ਸਪੈਸ਼ਲਿਸਟ ਹੈ ਹਨਾ, ਉਧਰ ਤੁਹਾਨੂੰ ਸਪੈਸ਼ਲਿਸਟ ਕਿਹਾ, ਇੱਧਰ ਤੁਹਾਨੂੰ ਐਕਸਪਰਟ ਕਿਹਾ ਹੋਇਆ। ਉਹਨਾਂ ਨੇ ਜਿਹੜੀ ਇਹ ਲੈਂਗੁਏਜ ਆ ਨਾ, ਉਹ ਲੈਂਗੁਏਜ ਨੂੰ ਇੱਧਰ ਅਮਰੀਕਨ ਸਲੈਂਗ, ਫਰੇਜ਼ਲ ਵਰਬ ਤੇ ਫਿਲਮ ਐਨਾਲਿਸਿਸ ਦੇ ਨਾਲ ਚੇਂਜ ਕੀਤਾ। ਹੁਣ ਆਪਾਂ ਨੂੰ ਇੱਥੋਂ ਕਲੀਅਰ ਕਿਉਂ ਹੋਇਆ? ਇੱਥੇ ਸਪੈਸ਼ਲਾਈਜ਼ਸ। ਹੁਣ ਇੱਧਰ ਕੀ ਕਹਿ ਰਹੇ ਨੇ? ਉਹਦੇ ਵਿੱਚ ਕਹਿੰਦੇ ਉਹ ਐਕਸਪਰਟ ਹੈ ਇਹਦੇ ਵਿੱਚ। ਸੋ ਆਪਣਾ ਆਂਸਰ ਕੀ ਹੋ ਜਾਊਗਾ? ਇੱਥੇ 6 ਦਾ ਆਂਸਰ ਆਪਾਂ A ਲਗਾ ਦਾਂਗੇ। ਕਦੇ ਵੀ ਇਹ ਵਾਲੇ ਕੁਐਸਚਨ ਹੈ ਜਿਹੜੇ ਕੀ ਹੈ, ਕੰਟੀਨਿਊਟੀ ਚ ਨਹੀਂ ਮਿਲਦੇ ਹੁੰਦੇ। ਸੋ ਨੈਕਸਟ ਕੀ ਹੈ ਜੀ? ਨੈਕਸਟ ਕੁਐਸਚਨ ਚੈੱਕ ਕਰੋ। ਕਹਿੰਦੇ ਕੀ ਹੈ? ਸੈਲਵਾਡੋਰ ਮਾਈਨਿਓ। ਠੀਕ ਹੈ। ਸੋ ਰੀਡ ਕਰ ਲੈਂਦੇ ਹਾਂ ਇੱਕ ਵਾਰੀ ਕੁਐਸਚਨ। ਇਹਨਾਂ ਨੇ ਦੇਖੋ ਪੈਰਾਗ੍ਰਾਫ ਦੇ ਵਿੱਚ ਇਸ ਪਰਸਨ ਦੀ ਨਾ, ਪਹਿਲਾਂ ਤਾਂ ਉਹਨੇ ਦੱਸਿਆ ਹੈ ਲਾਈਕ ਉਹਦੇ ਡਿਟੇਲਸ ਦਿੱਤੀਆਂ, ਫਿਰ ਨਾ ਹੀ ਤੋਂ ਉਹਨੇ ਲਾਈਨ ਦਿੱਤੀ ਹੈ, ਕਹਿੰਦੇ ਹੀ ਆਲਸੋ teach group classes with a maximum of 5 people. ਹੁਣ ਆਪਣਾ group classes ਵਾਲਾ ਵੀ ਇੱਕ ਕੁਐਸਚਨ ਸੀਗਾ। ਸੋ ਉਹਦੇ ਵਿੱਚ 5 ਦਾ ਹੀ ਗਰੁੱਪ ਕਿਹਾ। ਜੇ 5 ਦਾ ਗਰੁੱਪ ਕਿਹਾ ਤਾਂ ਛੋਟਾ ਗਰੁੱਪ ਹੈ। ਠੀਕ ਹੈ। ਸੋ ਆਂਸਰ ਕਿਸ ਦਾ ਆ ਜਾਊਗਾ? ਸੈਕਿੰਡ ਦਾ। ਸੈਕਿੰਡ ਦਾ ਆਂਸਰ ਕੀ ਲਗਾ ਦਾਂਗੇ ਜੀ ਆਪਾਂ? B for boy। ਜਸਟ ਆਪਾਂ ਲੈਟਰਸ ਲਗਾਉਣੇ। ਸੋ ਉਸ ਤੋਂ ਬਾਅਦ ਦੇਖੋ ਜੀ, ਹੁਣ ਇਹ ਕੁਐਸਚਨ ਹੋ ਗਿਆ। ਫਿਰ ਇਸੇ ਤਰ੍ਹਾਂ ਹੁਣ ਅਗਲੇ ਪਰਸਨ ਵਾਲੇ ਰੀਡ ਕਰ ਲੈਂਦੇ ਆ। ਹੁਣ ਅਗਲਾ ਪਰਸਨ ਸੀ ਪਰਸਨ ਦੇਖ ਲਓ ਕੀ ਕਹਿ ਰਿਹਾ, ਐਂਜਲਾ ਲੈਂਡਰੀ। ਸੋ ਇਹਦੇ ਵਿੱਚ ਦੇਖਦੇ ਆ ਕੀ ਗੱਲ ਹੋਈ ਆ। ਉਹਨੇ ਕੀ ਕਿਹਾ ਹੋਇਆ? ਕਹਿੰਦੇ ਉਹ ਇੱਕ ਐਕਸਪਰਟ ਹੈ ਐਟ ਕੈਪਟੀਵੇਟਿੰਗ ਦਾ ਅਟੈਂਸ਼ਨ ਆਫ ਚਿਲਡਰਨ ਐਂਡ ਟੀਨੇਜਰਸ ਥਰੂ ਐਕਸਾਈਟਿੰਗ ਲੈਸਨਸ ਐਂਡ ਇੰਟਰੈਕਟਿਵ ਗੇਮਸ। ਕਹਿੰਦੇ ਉਹ ਅਟੈਂਸ਼ਨ ਆਫ ਚਿਲਡਰਨ ਹਨਾ। ਸੋ ਆਂਸਰ ਚਿਲਡਰਨ ਦੀ ਗੱਲ ਕਰ ਰਹੇ ਨੇ। ਸੋ ਆਪਾਂ ਇਹ ਦੇਖਣਾ ਕਿ ਚਿਲਡਰਨ ਦੀ ਗੱਲ ਕਿਹੜੇ ਵਿੱਚ ਹੋਈ ਸੀ। ਇੱਕ ਪਰਫੈਕਟ ਟੀਚਰ ਆ, ਉਹ ਕਹਿੰਦੇ ਇੱਕ ਐਕਸਪਰਟ ਆ। ਚਿਲਡਰਨ ਵਾਲਾ ਇੱਕ ਕੁਐਸਚਨ ਸੀਗਾ, ਥਰਡ ਵਨ ਨਹੀਂ ਸੀਗਾ। ਸੋ ਆਪਣਾ ਥਰਡ ਦਾ ਆਂਸਰ ਕੀ ਆ ਜਾਊਗਾ ਜੀ? ਸੀ। ਮਤਲਬ ਕਿ ਇਹ ਕੁਐਸਚਨ ਤੁਹਾਨੂੰ ਕੋਈ ਵੀ ਪਹਿਲਾਂ ਮਿਲ ਸਕਦਾ, ਕੋਈ ਵੀ ਬਾਅਦ ਚ ਮਿਲ ਸਕਦਾ। ਸੋ ਜਿਹੜੇ ਹੁਣ ਇਹਦੇ ਰੈਸਟ ਆਫ ਦਾ ਕੁਐਸਚਨਸ ਰਹਿ ਗਏ, ਠੀਕ ਹੈ, ਆ 2 ਪਰਸਨਸ ਦੀ ਜਿਹੜਿਆਂ ਦੀ ਗੱਲ ਰਹਿ ਗਈ ਉਹ ਤੁਸੀਂ ਖੁਦ ਰੀਡ ਕਰਿਓ ਤੇ ਆਪਣੀ ਮੈਚਿੰਗ ਕਰਿਓ। ਕਿਉਂਕਿ ਹੁਣ ਇਹਦੇ ਵਿੱਚ ਕੀ ਹੈ, ਕੁਐਸਚਨ ਇੱਕ ਦੇ ਵਿੱਚ 2 ਦੇ ਆਂਸਰ ਆਉਣੇ ਆ, ਮਤਲਬ ਕਿ 2 ਵਾਰੀ ਆਂਸਰ ਆਊਗਾ ਇੱਕ। ਠੀਕ ਹੈ। ਜਿਵੇਂ ਚਲੋ ਮੈਂ ਕਰਵਾਈ ਦਿੰਨੀ ਆ। ਜਿਵੇਂ ਹੁਣ ਨੈਕਸਟ ਸੀਗਾ ਡੀ ਰੀਡ ਕਰਨਾ ਸੀ। ਜਿਹੜਾ ਡੀ ਪਰਸਨ ਹੈ ਮਾਈਕਲ ਸੈਟਲਰ ਆ, ਉਹ ਕੀ ਕਹਿ ਰਿਹਾ? ਕੀ ਕਿਹਾ ਹੋਇਆ ਇੱਥੇ ਇਨਫੋਰਮੇਸ਼ਨ? ਕਹਿੰਦੇ 5 years of his life to language teaching ਹਨਾ। ਸੋ ਉਹਨੇ 5 ਸਾਲ ਡਿਵੋਟ ਕੀਤੇ ਨੇ ਲੈਂਗੁਏਜ ਟੀਚ ਕਰਨ ਦੇ ਲਈ ਹੀ। ਅੱਗੇ ਕਹਿ ਰਿਹਾ he specializes in writing and helping university students excel in their thesis preparation as the newest member of our team. Mr. Settler is the only teacher offering a discount on his courses this month. ਸੋ ਇਹਦੇ ਵਿੱਚ ਹੁਣ ਆਪਾਂ ਮੈਚਿੰਗ ਕਰਨੀ ਹੈ, ਕਿਹਦੇ ਲਈ ਉਹ ਕਰੀਏ। ਸੋ ਇੱਕ ਤਾਂ ਆਪਣਾ ਕੁਐਸਚਨ ਫੋਰਥ ਹੋ ਗਿਆ। ਕਹਿੰਦੇ this teacher had a different career prior to teaching. ਇਹਦਾ ਕੀ ਰਿਹਾ? ਇੱਕ ਡਿਫਰੈਂਟ ਕਰੀਅਰ ਰਿਹਾ। ਡਿਫਰੈਂਟ ਕਰੀਅਰ ਕਿਵੇਂ ਪਤਾ ਲੱਗ ਗਿਆ? ਕਿਉਂਕਿ ਉਹਨੇ ਪਹਿਲਾਂ ਲੈਂਗੁਏਜ ਟੀਚਿੰਗ 'ਚ ਆਪਣਾ ਟਾਈਮ ਡਿਵੋਟ ਕੀਤਾ ਸੀ। ਇੱਕ ਜਰਨਲਿਸਟ ਸੀਗਾ ਪਹਿਲਾਂ। ਉਹਨੇ ਆਪਾਂ ਨੂੰ ਇੱਥੇ ਪਹਿਲੀ ਲਾਈਨ 'ਚ ਹੀ ਦੱਸਿਆ ਵੀ ਉਹ ਇੱਕ ਕੀ ਸੀ? ਐਕਸ ਜਰਨਲਿਸਟ ਸੀ। ਮਤਲਬ ਕਿ ਪਹਿਲਾਂ ਉਹਦਾ ਕਿੱਤਾ ਕੁਝ ਹੋਰ ਸੀ, ਆਕੂਪੇਸ਼ਨ ਕੁਝ ਹੋਰ ਸੀ, ਫਿਰ ਉਹਨੇ ਇੱਧਰ ਲੈਂਗੁਏਜ 'ਚ ਆਇਆ ਸੀ। ਸੋ ਫੋਰਥ ਹੋ ਗਿਆ। ਇੱਕ ਕੁਐਸਚਨ ਹੁਣ ਇੱਥੋਂ ਹੋਰ ਵੀ ਕਵਰ ਹੋ ਰਿਹਾ ਜੇ ਤੁਸੀਂ ਧਿਆਨ ਨਾਲ ਦਿਓ। ਡਿਸਕਾਊਂਟ ਦੀ ਗੱਲ ਕੀਤੀ ਸੀ। ਹੁਣ ਡਿਸਕਾਊਂਟ ਦਾ ਮਤਲਬ ਵੀ ਘੱਟ ਰੇਟ ਤੇ। ਇੱਧਰ ਕਹਿ ਰਿਹਾ ਦਿਸ ਟੀਚਰ ਵਿਲ ਹੈਵ ਦਾ ਚੀਪੈਸਟ ਰੇਟ ਫॉर ਸ਼ਾਰਟ ਟਾਈਮ। ਸੋ ਚੀਪੈਸਟ ਰੇਟ। ਸੋ ਆਂਸਰ ਕੀ ਆ ਜਾਊਗਾ? ਡੀ। ਹੁਣ ਜੇ ਤੁਸੀਂ ਧਿਆਨ ਨਾਲ ਕੀਤਾ ਤਾਂ ਆਪਣਾ ਈ ਰਹਿੰਦਾ ਤੇ ਕੁਐਸਚਨ ਨੰਬਰ ਕਿਹੜਾ ਰਹਿੰਦਾ? 5th। ਰੀਡ ਕਰਨ ਦੀ ਜ਼ਰੂਰਤ ਹੀ ਨਹੀਂ ਆ। 5th ਦਾ ਸਿੱਧਾ ਹੀ ਈ ਆਂਸਰ ਆ ਜਾਊਗਾ ਕਿਉਂਕਿ ਉਹੀ ਰਹਿ ਗਿਆ। ਬਟ ਇਹਨੂੰ ਪ੍ਰੂਫ ਕਰਵਾ ਦਿੰਨੀ ਆ।
ਕਹਿੰਦੇ this teacher contributed her work to the entire company. ਸੋ ਉਹਨਾਂ ਨੇ entire company ਦੇ ਲਈ ਕੀ ਲਿਖਿਆ? ਕਹਿੰਦੇ she is our expert in materials creation and has developed all of our online tutorials which are used company wide. ਸੋ ਉਹਨੇ ਕੀ ਕੀਤਾ? ਕਹਿੰਦੇ ਉਹ ਐਕਸਪਰਟ ਆ ਸਾਰੇ ਹੀ ਮਟੀਰੀਅਲਸ ਦੇ ਵਿੱਚ ਤੇ ਉਹਨੇ ਸਾਰਾ ਹੀ ਆਨਲਾਈਨ ਟਿਊਟੋਰੀਅਲ ਉਹ ਕੀਤੇ ਆ। ਸੋ ਇਹੀ ਆਨਸਰ ਕੀ ਹੋ ਗਿਆ ਆਪਣਾ, ਜਿਹੜਾ ਰਹਿ ਗਿਆ ਉਹਦਾ ਆਨਸਰ ਆਪਾਂ ਇਹ ਲਗਾ ਦਾਂਗੇ। ਹੁਣ ਮੈਂ ਸਾਰੇ ਨਹੀਂ ਅੱਗੇ ਕਰਵਾਉਂਗੀ, ਸਾਰਿਆਂ ਦੇ ਇੱਕ ਇੱਕ ਦੋ ਦੋ ਕੁਐਸਚਨਸ ਕਰਵਾਉਂਗੀ, ਫਿਰ ਨਹੀਂ ਤਾਂ ਤੁਹਾਨੂੰ ਸਾਰੀ ਟਾਈਪਸ ਨਹੀਂ ਕਲੀਅਰ ਹੋਣੀਆਂ। ਸੋ ਇਹ ਟਾਈਪਸ ਤਾਂ ਇਦਾਂ ਕਰਨੀਆਂ ਹੁੰਦੀਆਂ, ਪਹਿਲਾਂ ਨੇਮ ਰੀਡ ਕਰ ਲਏ, ਫਿਰ ਕੁਐਸਚਨਸ ਰੀਡ ਕਰ ਲਏ, ਦੈਨ ਫਿਰ ਨੇਮ ਤੇ ਜਾਓ, ਦੈਨ ਆਪਣੇ ਆਨਸਰਸ ਮੈਚ ਕਰਦੇ ਜਾਓ। ਹੁਣ ਅਗਲੇ ਕੁਐਸਚਨ ਕੀ ਆ? 8 to 14 ਕੁਐਸਚਨ ਦਿੱਤੇ ਹੋਏ ਆ। ਇਹਦੇ ਵਿੱਚ ਕੀ ਦਿੱਤਾ ਹੋਇਆ? ਕਹਿੰਦੇ ਓਪਨ ਆਲ ਡੇ, ਸਾਰਾ ਹੀ ਦਿਨ ਓਪਨ ਆ। ਫਿਰ ਉਹਨਾਂ ਨੇ ਕੀ ਕਿਹਾ ਹੋਇਆ ਤੁਹਾਨੂੰ? ਕੁਐਸਚਨ ਨੰਬਰ 8 to 14 ਦਿੱਤੇ ਗਏ ਨੇ। ਕਹਿੰਦੇ ਬਲੂ ਫਿਨ, ਇਹ ਹੈਗਾ ਯੈਸ ਨੋ ਨਾਟ ਗਿਵਨ। ਯੈਸ ਨੋ ਨਾਟ ਗਿਵਨ ਕਦੇ ਵੀ ਕੁਐਸਚਨਸ ਕਰਨੇ ਆ ਤਾਂ ਪੇਅਰ ਬਣਾ ਕੇ ਕਰਨੇ ਹੁੰਦੇ ਆ। ਪੇਅਰ ਦਾ ਮਤਲਬ ਮੈਂ ਦੋ ਦੋ ਕੁਐਸਚਨਸ ਰੀਡ ਕਰਾਂ ਐਟਲੀਸਟ। ਇਹ ਕੁਐਸਚਨਸ ਆਪਾਂ ਨੂੰ ਇੰਨਾ ਕੁ ਵੀ ਪਤਾ ਵੀ ਇਹ ਕੀ ਹੈ, ਇੱਕ ਸੀਕੁਐਂਸ ਦੇ ਵਿੱਚ ਮਿਲਦੇ ਆ। ਠੀਕ ਹੈ ਜੀ, ਸੀਕੁਐਂਸ ਦਾ ਮਤਲਬ ਵੀ ਜੇ ਉੱਪਰੋਂ 8ਵਾਂ ਮਿਲ ਰਿਹਾ ਤਾਂ ਨੀਚੋਂ 9ਵਾਂ ਹੀ ਮਿਲੂਗਾ। ਹੁਣ ਇਹਨਾਂ ਨੇ ਕੀ ਕਿਹਾ ਹੋਇਆ? ਕਹਿੰਦੇ ਬਲੂ ਫਿਨ ਇਜ਼ ਅ ਪਾਰਟ ਆਫ ਅ ਲਾਰਜਰ ਰੈਸਟੋਰੈਂਟ ਗਰੁੱਪ। ਜਿਹੜਾ ਬਲੂ ਫਿਨ ਹੈ, ਠੀਕ ਹੈ, ਕੋਈ ਹਿੱਸਾ ਦੱਸਿਆ ਹੋਇਆ, ਉਹ ਰੈਸਟੋਰੈਂਟ ਦਾ ਇੱਕ ਹਿੱਸਾ ਹੈ, ਬਹੁਤ ਪਾਰਟ ਆਫ ਅ ਲਾਰਜਰ, ਕਿਸੇ ਵੱਡੇ ਰੈਸਟੋਰੈਂਟ ਦਾ ਹਿੱਸਾ। ਨੈਕਸਟ ਦਿੱਤਾ ਹੈ ਕਹਿੰਦੇ ਰੈਸਟੋਰੈਂਟ ਇਨਕਲੂਡਸ ਬ੍ਰੇਕਫਾਸਟ ਆਈਟਮਸ। ਇਹ ਰੈਸਟੋਰੈਂਟ ਕੀ ਇਨਕਲੂਡ ਕਰਦਾ? ਬ੍ਰੇਕਫਾਸਟ ਆਈਟਮਸ ਕਰਦਾ। ਸੋ ਇਹ ਕੀ ਹੈ? ਪਹਿਲੇ ਤੋਂ ਹੀ ਰੀਡ ਕਰਨਾ ਸਟਾਰਟ ਕਰਾਂਗੇ ਕਿਉਂਕਿ ਸਟਾਰਟਿੰਗ ਚੋਂ ਹੀ ਆਨਸਰ ਮਿਲ ਰਿਹਾ। ਪਹਿਲੀ ਲਾਈਨ ਚੋਂ ਹੀ ਆਪਣਾ ਇੱਕ ਆਨਸਰ ਕਲੀਅਰ ਹੈ। ਕਹਿੰਦੇ ਜਿਹੜਾ ਆਪਣਾ ਨਿਊ ਰੈਸਟੋਰੈਂਟ ਹੈ ਬਲੂ ਫਿਨ, ਕਹਿੰਦੇ ਇਜ਼ ਪਾਰਟ ਆਫ ਦਾ ਮੈਕਲੈਂਡ ਰੈਸਟੋਰੈਂਟ ਗਰੁੱਪ, ਇਹਦਾ ਹਿੱਸਾ ਹੈ ਹਨਾ। ਇੱਧਰ ਵੀ ਸੇਮ ਇਹੀ ਗੱਲ ਕੀਤੀ ਸੀਗੀ। ਸੋ ਆਨਸਰ ਕੀ ਹੋ ਗਿਆ? ਯੈਸ। ਜੇ ਯੈਸ ਨੋ ਨਾਟ ਗਿਵਨ ਹੈ ਤਾਂ ਯੈਸ ਨੋ ਨਾਟ ਗਿਵਨ ਲਗਾਉਣੇ, ਜੇ ਟਰੂ ਫਾਲਸ ਨੇ ਤਾਂ ਟਰੂ ਫਾਲਸ ਹੀ ਲਗਾਉਣੇ ਆ, ਫੁੱਲ ਫਾਰਮ ਹੀ ਲਗਾਉਣੀ ਹੁੰਦੀ ਹੈ ਇੱਥੇ। ਹੁਣ ਅਗਲਾ ਕੁਐਸਚਨ ਮੇਰਾ ਪੇਅਰ ਟੁੱਟ ਗਿਆ। ਮੈਂ ਕੀ ਕਿਹਾ ਸੀ? ਪੇਅਰਿੰਗ ਬਣਾ ਕੇ ਕਰਨੀ ਆ। ਅਗਲਾ ਕੁਐਸਚਨ ਹੈ ਵੀ ਬ੍ਰੇਕਫਾਸਟ ਆਈਟਮਸ ਇਨਕਲੂਡ ਕਰਦੇ ਆ। ਨੈਕਸਟ ਕੁਐਸਚਨ ਹੈ ਰੈਸਟੋਰੈਂਟ ਕਰੰਟਲੀ ਡਜ਼ ਨਾਟ ਹੈਵ ਅ ਮੈਨੇਜਰ ਐਜ਼ ਪਾਰਟ ਆਫ ਇਟਸ ਸਟਾਫ। ਕਰੰਟਲੀ ਕਹਿੰਦੇ ਉਹਨਾਂ ਕੋਲ ਕੀ ਹੈ? ਮੈਨੇਜਰ ਨਹੀਂ ਹੈ, ਠੀਕ ਹੈ, ਜੋ ਕਿ ਉਹਨਾਂ ਦੇ ਸਟਾਫ ਦਾ ਪਾਰਟ ਹੈ। ਹੁਣ ਆਪਾਂ ਨੇ ਅਗਲਾ ਪੈਰਾਗ੍ਰਾਫ ਇੱਥੋਂ ਰੀਡ ਕਰਨਾ ਸਟਾਰਟ ਕੀਤਾ ਜਿੱਥੋਂ ਮੈਂ ਲਾਈਨ ਛੱਡੀ ਆ। ਉਹਨਾਂ ਨੇ ਜਸਟ ਪਲੇਸ ਦੀ ਲੋਕੇਸ਼ਨ ਦੱਸੀ ਆ। ਉਸ ਤੋਂ ਬਾਅਦ ਕਹਿੰਦੇ ਫॉर आवर grand opening we will open all day for the next month. We have internationally renowned chefs, affordable menus and a variety of cuisine. While we specialize in fish, seafood and New Orleans comfort food, we also offer a buffet service with global dishes. ਇੱਧਰ ਕੀ ਕਿਹਾ ਹੋਇਆ ਸੀ ਕੁਐਸਚਨ? ਬ੍ਰੇਕਫਾਸਟ ਆਈਟਮਸ ਤਾਂ ਕੋਈ ਵੀ ਨਹੀਂ ਦਿੱਤੀਆਂ ਹੋਈਆਂ ਉਹਨਾਂ ਨੇ, ਹਲੇ ਤੱਕ ਕੋਈ ਗੱਲ ਨਹੀਂ ਹੋਈ। ਨੈਕਸਟ ਹੈ ਕਹਿੰਦੇ we have separate areas for business launches and we welcome all special occasions. Do you have a birthday, anniversary or important get together coming up? If so, call our manager Beth Watkins to book a special table at a discounted rate. We can accommodate parties no larger than 25 people at this time, however. So ਇੱਥੋਂ ਆਪਾਂ ਨੂੰ ਇੱਕ ਕੁਐਸਚਨ ਕਲੀਅਰ ਹੋ ਗਿਆ। 10th ਕਹਿੰਦੇ currently does not have a manager as part of its staff. ਉਹ ਕਹਿੰਦੇ ਕੀ ਆ? ਸਾਡੇ ਕੋਲ currently ਕੀ ਆ? ਮੈਨੇਜਰ ਨਹੀਂ ਹੈਗਾ। ਬਟ ਉਹਨਾਂ ਨੇ ਕੀ ਕਿਹਾ? ਜੇ ਕੋਈ ਵੀ ਇਨਫੋਰਮੇਸ਼ਨ ਆ ਤਾਂ ਤੁਸੀਂ ਕਹਿੰਦੇ ਸਾਡੇ ਮੈਨੇਜਰ ਨੂੰ ਕਾਲ ਕਰ ਸਕਦੇ। ਦਾ ਮਤਲਬ ਮੈਨੇਜਰ ਹੈ। ਕੌਨਟਰਾਡਿਕਸ਼ਨ ਹੋ ਗਈ। ਆਨਸਰ ਕੀ ਹੋ ਗਿਆ ਆਪਣਾ? ਨੋ ਹੋ ਗਿਆ। ਹੁਣ ਇਸ ਤੋਂ ਬਾਅਦ ਆਪਾਂ ਨੇ ਅਗਲਾ ਕੁਐਸਚਨ ਰੀਡ ਕਰ ਲੈਣਾ ਹੈ ਕਿਉਂਕਿ ਮੇਰੇ ਕੁਐਸਚਨ ਇੱਥੇ ਤੱਕ ਖਤਮ ਹੋ ਗਏ। 10th ਤੱਕ ਮੈਨੂੰ ਮਿਲ ਗਏ। 11 ਤੇ 12 ਕਹਿੰਦੇ ਬਲੂਫਿਨ ਕੈਨ ਅਕੋਮੋਡੇਟ ਬਿਜ਼ਨਸ ਲਾਂਚਸ ਵਿਦ ਓਵਰ 30 ਪੀਪਲ। ਹੁਣੇ ਰੀਡ ਕਰਕੇ ਗਏ ਆ। ਉਹ ਕਹਿੰਦੇ ਕੀ ਆ? 30 ਤੋਂ ਜ਼ਿਆਦਾ ਨੂੰ ਅਕੋਮੋਡੇਟ ਕਰਦਾ ਹੈ। ਬਿਜ਼ਨਸ ਲੰਚਸ, ਸੌਰੀ ਲਾਂਚ ਨਹੀਂ ਆ, ਲੰਚਸ ਦੀ ਗੱਲ ਹੋਈ ਆ, ਲੰਚ ਦੀ ਗੱਲ ਹੋਈ ਆ। ਇੱਥੇ ਵੀ ਲੰਚਸ ਦੀ ਗੱਲ ਹੋਈ ਸੀਗੀ। ਉਹਨਾਂ ਨੇ ਕੀ ਕਿਹਾ ਹੋਇਆ? ਕਹਿੰਦੇ book a special table at a discounted rate. We can accommodate parties no larger than 25 people at this time. So ਉਹ ਕਹਿੰਦੇ ਅਸੀਂ 25 ਤੋਂ ਜ਼ਿਆਦਾ ਨਹੀਂ ਕਰਦੇ। ਬਟ ਉਹ ਕਹਿੰਦੇ ਕੀ ਹੈ ਜੀ? ਓਵਰ 30 people ਨੂੰ ਕਹਿੰਦੇ ਕੀ ਆ? ਪ੍ਰੋਵਾਈਡ ਕਰਦੇ ਆ। accommodate business lunches. ਹੁਣ ਇਹਨਾਂ ਨੇ ਕੀ ਕਿਹਾ ਹੋਇਆ? ਕਹਿੰਦੇ if caller book a special table discounted rate, we can accommodate parties no larger than। ਉਹਨਾਂ ਨੇ ਇੱਥੇ ਲੰਚ ਦੀ ਗੱਲ ਨਹੀਂ ਕੀਤੀ ਹੈ, ਉਹ ਤਾਂ ਪਾਰਟੀਜ਼ ਨੂੰ ਕਹਿ ਰਿਹਾ ਹੈ ਵੀ 25 ਤੋਂ ਅਸੀਂ ਉਹ ਕਰਦੇ ਆ। ਇੱਥੇ ਲੰਚਸ ਦੀ ਗੱਲ ਤਾਂ ਉੱਪਰ ਕਰ ਗਏ ਸੀ ਉਹ ਵੀ ਸਾਰੇ ਉਹਨਾਂ ਨੂੰ ਵੈਲਕਮ ਕਰਦੇ ਆ।
ਉਹਨਾਂ ਨੇ ਪਾਰਟੀਜ਼ ਦੇ ਲਈ ਕਿਹਾ, ਨਾ ਕਿ ਲੰਚ ਦੇ ਲਈ ਕਿਹਾ ਹੋਇਆ ਵੀ ਇੰਨੇ ਨਹੀਂ ਬੈਠ ਸਕਦੇ। ਆਨਸਰ ਨਾਟ ਗਿਵਨ ਹੋਊਗਾ, ਤੁਹਾਨੂੰ ਕਨਫਿਊਜ਼ਨ ਦਿੱਤੀ ਗਈ ਹੈ ਇੱਥੇ ਵੀ ਤੁਸੀਂ ਕਨਫਿਊਜ਼ ਹੋ ਤੇ ਆਨਸਰ ਰੋਂਗ ਕਰ ਦੋ। ਉਹਨਾਂ ਨੇ ਉੱਧਰ ਬਿਜ਼ਨਸ ਲੰਚ ਨਹੀਂ ਕਿਹਾ, ਉਹਨਾਂ ਨੇ ਬਿਜ਼ਨਸ ਪਾਰਟੀਜ਼ ਕਿਹਾ। ਜਦੋਂ ਤੱਕ ਆਪਾਂ ਨੂੰ ਲੰਚ ਜਾਂ ਫੂਡ ਦੀ ਗੱਲ ਨਹੀਂ ਹੋਈ, ਆਪਾਂ ਨਹੀਂ ਕੋਈ ਵੀ ਗੈਸ ਵਰਕ ਆਪਣੇ ਵੱਲੋਂ ਲਗਾ ਸਕਦੇ ਵੀ ਆਨਸਰ ਕੌਂਟਰਾਡਿਕਟ ਹੋ ਗਿਆ। ਸੋ ਆਨਸਰ ਇਜ਼ ਨਾਟ ਗਿਵਨ। ਇਸੇ ਤਰ੍ਹਾਂ ਅਗਲੇ ਕੁਐਸਚਨ ਰੀਡ ਕਰਿਓ। ਹੁਣ 3 ਕੁਐਸਚਨ ਰਹਿ ਗਏ, ਖੁਦ ਰੀਡ ਕਰਿਓ ਤੇ ਖੁਦ ਆਨਸਰਸ ਲਗਾਇਓ ਵੀ ਇਹਨਾਂ ਦਾ ਆਨਸਰ ਕੀ ਆਊਗਾ ਤੇ ਕੱਲ ਨੂੰ ਇਹਨਾਂ ਦੀ ਡਿਸਕਸ਼ਨ ਹੋਊਗੀ। ਹੁਣ ਆਪਾਂ ਨੈਕਸਟ ਮੂਵ ਕਰਦੇ ਹਾਂ ਨੈਕਸਟ ਪੈਸੇਜ ਤੇ। ਜੌਬ ਬਰੀਫ ਰਿਸੈਪਸ਼ਨਿਸਟ। ਕੁਐਸਚਨ ਟਾਈਪ ਦੇਖਦੇ ਹਾਂ ਜੀ, ਇਹਦੇ ਵਿੱਚ ਕੀ ਦਿੱਤੀ ਹੈ, ਫਿਲਅਪਸ ਦਿੱਤੀਆਂ ਗਈਆਂ ਨੇ। ਫਿਲਅਪਸ ਮੈਂ ਪਹਿਲਾਂ ਵੀ ਦੱਸਿਆ, ਪਹਿਲਾਂ ਇਨਸਟਰਕਸ਼ਨਸ ਜ਼ਰੂਰ ਰੀਡ ਕਰੋ, no more than 2 words ਚ ਆਨਸਰ ਚੂਜ਼ ਕਰਨਾ ਹੈ। ਦੈਨ ਤੁਸੀਂ ਫਿਲਅਪ ਤੋਂ ਪਹਿਲੇ ਵਾਲੇ ਵਰਡਿੰਗ ਤੇ ਧਿਆਨ ਦੇਣਾ ਹੈ ਤੇ ਲਾਸਟ ਵਾਲੇ ਤੇ। ਕਹਿੰਦੇ whenever a visitor comes into the office you will be the dash person to meet him or her। so ਤੁਸੀਂ ਕਿਹੜੇ ਪਰਸਨ ਹੋਣੇ ਚਾਹੀਦੇ ਹੋ, you will be the। ਸੋ ਆਪਾਂ ਇਹ ਰੀਡ ਕਰ ਲਿਆ, ਇਹ ਵੀ ਸੀਕੁਐਂਸ ਵਾਈਜ਼ ਹੀ ਮਿਲਦੀਆਂ ਨੇ। ਸੋ ਦੇਖਦੇ ਹਾਂ ਪੈਰਾਗ੍ਰਾਫ ਦੀ ਸਟਾਰਟਿੰਗ ਕੀ ਕਿਹਾ ਹੈ। ਕਹਿੰਦੇ ਰਿਸੈਪਸ਼ਨਿਸਟ ਦੇਖ ਰਹੇ ਹਾਂ ਜੋ ਕਿ ਸਾਡਾ ਫਰੰਟ ਡੈਸਕ ਮੈਨੇਜ ਕਰੇ। ਨੈਕਸਟ ਹੈ what does a receptionist do? As a receptionist you will be the first point of contact for our company। you will be the first point। ਇੱਧਰ ਕੀ ਕਹਿ ਰਹੇ ਸੀਗੇ, you will be the first person। ਹੁਣ ਉਧਰ ਪੁਆਇੰਟ ਲਿਖਤਾ, ਇੱਧਰ ਕਹਤੇ ਵੀ ਤੁਸੀਂ ਫਸਟ ਹੋਣੇ ਚਾਹੀਦੇ ਜੋ ਕੰਟੈਕਟ ਕਰਨ। ਕੰਟੈਕਟ ਦੇ ਲਈ ਇੱਧਰ meet him or her ਲਿਖਤਾ। ਸੋ ਆਨਸਰ ਕੀ ਰਹਿ ਜਾਊਗਾ, ਜਸਟ ਫਸਟ। ਹੁਣ ਕਈ ਬੱਚੇ ਇੱਥੇ ਕਨਫਿਊਜ਼ ਹੋ ਜਾਂਦੇ ਕਿ ਇੱਥੇ ਤਾਂ no more than 2 words ਕਿਹਾ ਵੀ ਆਪਣਾ ਆਨਸਰ ਤਾਂ ਸਿਰਫ 2 words ਚ ਆਉਣਾ ਚਾਹੀਦਾ। ਇਹਦਾ ਮਤਲਬ ਇਹ ਨਹੀਂ ਹੁੰਦਾ, ਇਹਦਾ ਮਤਲਬ ਹੁੰਦਾ ਕਿ ਤੁਹਾਡਾ ਜਿਹੜਾ ਆਨਸਰ ਆ 1 word ਆ ਸਕਦਾ, 2 words ਆ ਸਕਦਾ, ਬਟ no more than 2 ਤੋਂ ਐਕਸੀਡ ਨਹੀਂ ਹੋ ਸਕਦਾ। ਹੁਣ ਇਸੇ ਤਰ੍ਹਾਂ ਇੱਕ ਕੁਐਸਚਨ ਹੋਰ ਕਰਕੇ ਦਿਖਾ ਦਿੰਦੀ ਆ। ਕਹਿੰਦੇ the position of a receptionist is also a dash role। ਜਿਹੜੀ ਰਿਸੈਪਸ਼ਨਿਸਟ ਦੀ ਪੋਜੀਸ਼ਨ ਹੁੰਦੀ ਆ ਉਹਦਾ ਕਹਿੰਦੇ ਕੀ ਰੋਲ ਹੁੰਦਾ ਹੈ, also a dash role। ਹੁਣ ਉਧਰ ਦੇਖਦੇ ਆ ਆਪਾਂ ਨੂੰ ਇਨਫੋਰਮੇਸ਼ਨ ਕੀ ਦਿੱਤੀ ਹੋਈ ਆ, ਸੇਮ ਹੀ ਕਿਹਾ। ਕਹਿੰਦੇ to be successful you should have a pleasant personality। ਤੁਹਾਡੀ ਪਰਸਨੈਲਿਟੀ ਵਧੀਆ ਹੋਣੀ ਚਾਹੀਦੀ ਹੈ। as this is also a customer service role। ਕੀ ਰੋਲ ਹੁੰਦਾ ਤੁਹਾਡਾ, ਕਸਟਮਰ ਸਰਵਿਸ ਦਾ। ਸੋ ਆਨਸਰ ਇਜ਼ ਕਸਟਮਰ ਸਰਵਿਸ। ਹੁਣ ਇਸੇ ਤਰ੍ਹਾਂ 17 ਦੇਖ ਲਓ ਜੀ। 17 ਕੁਐਸਚਨ ਕੀ ਦਿੱਤਾ ਹੋਇਆ, ਕਹਿੰਦੇ since the role requires, ਕਿਸ ਚੀਜ਼ ਦੀ ਜ਼ਰੂਰਤ ਹੁੰਦੀ ਆ। ਕਹਿੰਦੇ you should be able to work in shifts। since the role requires, ਰੋਲ ਦੇ ਵਿੱਚ ਕੀ ਰਿਕੁਆਇਰਮੈਂਟ ਹੁੰਦੀ ਆ। ਸੋ ਦੇਖੋ ਜੀ ਨੈਕਸਟ ਪੈਰਾਗ੍ਰਾਫ ਸੇਮ ਇਹੀ ਵਾਲਾ। ਸੋ ਉਹਨਾਂ ਨੇ ਕੀ ਕਿਹਾ ਹੈ, ਟੂ ਬੀ ਸਕਸੈਸਫੁਲ। ਇੱਥੇ ਤੱਕ ਆਪਾਂ ਲਾਈਨ ਰੀਡ ਕਰ ਲਈ ਸੀਗੀ, ਆਹ ਵਾਲੀ ਲਾਈਨ ਨੂੰ ਰੀਡ ਕਰਦੇ ਆ। ਉਹਨਾਂ ਨੇ ਕੀ ਕਿਹਾ ਹੋਇਆ ਹੈ, ਕਹਿੰਦੇ in a timely and effective manner while streamlining office operations multitasking and stress management skills are essential for this position। this role may require, ਕੀ ਰਿਕੁਆਇਰ ਕਰਦਾ ਹੈ, ਵਰਕਿੰਗ ਇਨ ਸ਼ਿਫਟਸ। ਸੋ ਫਲੈਕਸੀਬਿਲਿਟੀ ਇਜ਼ ਅ ਪਲੱਸ। ਹੁਣ ਕਈ ਕੀ ਕਹਿਣਗੇ, ਰਿਕੁਆਇਰ ਵਰਕਿੰਗ ਲਿਖ ਦੇਣਗੇ, ਬਟ ਰਿਕੁਆਇਰ ਵਰਕਿੰਗ ਕਿਉਂ ਨਹੀਂ ਆਊਗਾ, ਇਸ ਗੱਲ ਦਾ ਧਿਆਨ, ਕਿਉਂਕਿ ਵਰਕ ਦੀ ਤਾਂ ਆਲਰੇਡੀ ਉਹਨਾਂ ਨੇ ਆਪਾਂ ਨੂੰ ਕੁਐਸਚਨ 'ਚ ਗੱਲ ਕਰ ਹੀ ਦਿੱਤੀ ਆ। ਜਿਹੜੀ ਚੀਜ਼ ਆਪਾਂ ਨੂੰ ਕੁਐਸਚਨ 'ਚ ਮੈਂਸ਼ਨ ਆ ਉਹ ਆਪਣਾ ਆਨਸਰ ਨਹੀਂ ਲੱਗ ਸਕਦਾ। ਸੋ ਵਰਕ ਨਹੀਂ ਆ ਸਕਦਾ। ਐਂਡ ਏਦਾਂ ਜਦੋਂ ਆਨਸਰ ਹੋਵੇ ਨਾ, ਕਾਮੇ ਤੋਂ ਬਾਅਦ ਵਾਲੇ ਅੱਗੇ ਵਾਲਾ ਆਨਸਰ ਲੱਗਦਾ ਹੁੰਦਾ। ਸੋ ਆਨਸਰ ਆਊਗਾ ਜੀ ਇੱਥੇ ਫਲੈਕਸੀਬਿਲਿਟੀ। ਜਦੋਂ ਆਪਾਂ ਨੂੰ ਵਰਕ ਦੀ ਗੱਲ ਆਲਰੇਡੀ ਕੁਐਸਚਨ 'ਚ ਮੈਂਸ਼ਨ ਆ, ਉਹ ਵਰਡਿੰਗ ਆਪਾਂ ਕੁਐਸਚਨ 'ਚ ਨਹੀਂ ਲਿਖ ਸਕਦੇ। ਉਸ ਤੋਂ ਬਾਅਦ ਇੱਕ ਕਾਮਾ ਲੱਗਿਆ ਹੋਵੇ ਤਾਂ ਉਹਦੀ ਅਗਲੀ ਲਾਈਨ ਨੂੰ ਧਿਆਨ ਨਾਲ ਰੀਡ ਕਰਨਾ ਹੁੰਦਾ ਕਿ ਉਹ 'ਚ ਹੀ ਮੇਰਾ ਆਨਸਰ ਲੱਗੇਗਾ। ਸੋ ਆਨਸਰ ਇਜ਼, ਉਹਨੇ ਲਿਖਤਾ ਨਾ ਇਜ਼ ਅ ਪਲੱਸ। ਪਲੱਸ ਦਾ ਮਤਲਬ ਇਹ ਹੈ ਵੀ ਇਹ ਪਲੱਸ ਪੁਆਇੰਟ ਹੋਊਗਾ। ਸੋ ਇਹ ਚੀਜ਼ ਦੀ ਰਿਕੁਆਇਰਮੈਂਟ, ਆਨਸਰ ਇਜ਼ ਫਲੈਕਸੀਬਿਲਿਟੀ। ਸੋ ਹੁਣ ਇਹਦੇ ਜਿਹੜੇ ਨੈਕਸਟ ਕੁਐਸਚਨਸ ਰਹਿ ਗਏ ਤੁਸੀਂ ਅੱਗੇ ਰੀਡ ਕਰੋਗੇ ਤੇ ਆਪਣੇ ਆਨਸਰਸ ਫਾਈਂਡ ਆਊਟ ਖੁਦ ਕਰੋਗੇ। ਠੀਕ ਹੈ, ਹੁਣ ਨੈਕਸਟ ਟਾਈਪ ਦੇਖ ਲੈਂਦੇ ਆਪਾਂ। ਨੈਕਸਟ ਟਾਈਪ ਅਗੇਨ ਫਿਲਅਪਸ ਦੀ ਆ, ਇਹ ਵੀ ਤੁਸੀਂ ਖੁਦ ਕਰੋਗੇ 27 ਤੱਕ। no more than 2 words ਦੀ ਹੀ ਗੱਲ ਕੀਤੀ ਹੋਈ ਆ। ਠੀਕ ਹੈ, ਜਸਟ ਪੈਰਾਫਰੇਜ਼ਿੰਗ ਸਮਝ ਲਿਆ ਕਰੋ ਕਿ ਕੀ ਕਰਕੇ ਦਿੰਦੇ ਆ। ਹੁਣ ਆ ਜਾਂਦੇ ਆ ਲਾਸਟ ਪੈਸੇਜ ਤੇ, ਜਿਹੜਾ ਥਰਡ ਪੈਸੇਜ ਹੁੰਦਾ ਇਹ ਹੁੰਦਾ ਤੁਹਾਨੂੰ ਅਕੈਡਮਿਕ ਸਟੂਡੈਂਟਸ ਦਾ। ਸੇਮ ਐਜ਼ ਰੀਡਿੰਗ ਹੁੰਦੀ ਹੈ ਇਹ ਅਕੈਡਮਿਕ ਸਟੂਡੈਂਟਸ ਦੀ, ਜੋ ਜੀਡੀ ਵਾਲਿਆਂ ਦਾ ਲਾਸਟ ਪੈਸੇਜ ਹੁੰਦਾ। ਸੋ ਇਹਦੇ ਵਿੱਚ ਕੀ ਕਹਿ ਦਿੱਤਾ, 28 to 35 ਕੁਐਸਚਨ ਟਾਈਪ ਕਿਹੜੀ ਹੈ, ਪੈਰਾਗ੍ਰਾਫ ਮੈਚਿੰਗ ਕਰਨੀ ਆ। ਜਿਵੇਂ ਆਪਾਂ ਪਹਿਲੇ 7 ਕੀਤੇ ਆ, ਉੱਥੇ ਲਿਸਟ ਆਫ ਪੀਪਲ ਦੇ ਨੇਮ ਮੈਚ ਕੀਤੇ ਆ, ਇੱਥੇ ਤੁਸੀਂ ਪੈਰਾਗ੍ਰਾਫ ਦੇ ਨਾਲ ਮੈਚ ਕਰਨਾ। ਇਹਦੇ ਲਈ ਵੀ ਕੀ ਕਰਨਾ ਹੈ, ਪਹਿਲਾਂ 28 to 35 ਕੁਐਸਚਨ ਰੀਡ ਕਰ ਲੈਣੇ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿ 28 to 35 ਦੇ ਵਿੱਚੋਂ ਆਪਾਂ ਨੂੰ ਕਿਹੜਾ ਕੁਐਸਚਨ ਹੈ ਜਿਹੜਾ ਪਹਿਲਾਂ ਮਿਲ ਸਕਦਾ।
ਕੋਈ ਵੀ ਕੁਐਸਚਨ ਦੀ ਆਨਸਰ ਹੈ ਜਿਹੜਾ ਪਹਿਲਾਂ ਮਿਲ ਸਕਦਾ, ਇਸ ਕਰਕੇ ਤੁਹਾਨੂੰ ਸਾਰੇ ਹੀ ਰੀਡ ਕਰਨੇ ਪੈਣਗੇ। ਹੁਣ ਨੈਕਸਟ ਦੋ ਟਾਈਪ ਆਫ ਕੁਐਸਚਨ ਦੇਤੇ, ਇੱਕ ਤਾਂ ਇਹ ਹੈ, ਦੂਸਰਾ ਉਹਨਾਂ ਨੇ ਕਹਿਤਾ ਟਰੂ ਫਾਲਸ। ਹੁਣ ਇਹਦੇ ਵਿੱਚ ਆਪਾਂ ਨੇ ਪੈਰਲਲ ਲੈ ਕੇ ਚੱਲਣਾ ਹੁੰਦਾ। ਪੈਰਲਲ ਇਨ ਦਾ ਸੈਂਸ ਵੀ ਜੇ ਮੈਂ A ਪੈਰਾਗ੍ਰਾਫ ਰੀਡ ਕਰ ਰਹੀ ਹਾਂ ਨਾ, ਤਾਂ A ਪੈਰਾਗ੍ਰਾਫ ਚੋਂ ਮੈਂ ਇਹ ਵੀ ਗੱਲ ਕਲੀਅਰ ਕਰ ਲਾਂ ਕਿ ਮੇਰੇ 28 to 35 ਅਗਰ ਕੋਈ ਆਣਾ ਤਾਂ ਮੈਂ ਉਹ ਵੀ ਚੂਜ਼ ਕਰ ਲਾਂ, ਤੇ ਮੈਂ ਦੋ ਆਪਣੇ ਟਰੂ ਫਾਲਸ ਵੀ ਰੀਡ ਕਰ ਲਾਂ। ਜੇ ਮੈਨੂੰ ਇਹਨਾਂ ਦੋਨਾਂ ਟਰੂ ਫਾਲਸ ਦੀ ਗੱਲ ਹੋਈ ਤਾਂ ਮੈਂ ਉਹ ਵੀ ਰੀਡ ਕਰ ਲਾਂ। ਕਿਉਂ? ਕਿਉਂਕਿ ਜੇ ਮੈਂ ਪੈਰਲਲ ਕਰੂੰਗੀ ਦੋਨੇ ਕੁਐਸਚਨਸ, ਦੋਨੇ ਟਾਈਪ ਆਫ ਕੁਐਸਚਨਸ ਪੈਰਲਲ ਕਰੂੰਗੀ, ਇੱਕ ਤਾਂ ਮੇਰਾ ਸਮਾਂ ਬਚ ਜਾਊਗਾ, ਇੱਕ ਮੈਨੂੰ ਪਤਾ ਲੱਗ ਜਾਊਗਾ ਕਿ ਮੈਂ ਸਹੀ ਚੱਲ ਰਹੀ ਹਾਂ ਰੀਡਿੰਗ ਦੇ ਵਿੱਚ, ਮੇਰਾ ਸਹੀ ਆਨਸਰ ਮਿਲ ਰਿਹਾ। ਦੋਨੇ ਟਾਈਪ ਆਫ ਮੈਂ ਦੱਸਦੀ ਹਾਂ ਹੁਣ ਦੋਨੋਂ ਆਪਾਂ ਪੈਰਲਲ ਕਿਵੇਂ ਕਰ ਸਕਦੇ ਹਾਂ। ਉਹਦੇ ਲਈ ਦੋ ਟਰੂ ਫਾਲਸ ਰੀਡ ਕਰ ਲੈਣੇ ਹੁੰਦੇ ਆ, ਤੇ ਆਪਾਂ ਨੂੰ ਪੈਰਾਗ੍ਰਾਫ ਪਤਾ ਹੀ ਹੈ ਵੀ ਸਾਰਾ ਡੀਪਲੀ ਰੀਡ ਕਰਨਾ ਹੀ ਪੈਣਾ, ਕਿਉਂਕਿ ਕੁਐਸਚਨਸ ਦੀ ਮੈਚਿੰਗ ਹੀ ਤਾਂ ਹੋਊਗੀ। ਸੋ ਆਪਾਂ ਨੇ ਦੋਨੇ ਕੰਮ ਇਕੱਠੇ ਕਰਨੇ ਆ। ਦੇਖਦੇ ਹਾਂ ਜੀ ਹੁਣ ਕੁਐਸਚਨਸ। ਪਹਿਲਾਂ ਤਾਂ 28 to 35 ਰੀਡ ਕਰਦੇ ਹਾਂ। ਤੇ ਦੋ ਕੁਐਸਚਨਸ ਰੀਡ ਕਰਾਂਗੇ। 28 to 35 ਦੇਖੋ, ਕਹਿੰਦੇ ਐਨ ਇਵੈਂਟ that led to a change in view point। ਇਵੈਂਟ ਦੀ ਗੱਲ ਕੀਤੀ ਗਈ ਆ, ਠੀਕ ਹੈ, ਜਿਹਦੇ ਕਾਰਨ ਕੋਈ ਚੇਂਜ ਆਇਆ ਵਿਊ ਪੁਆਇੰਟ ਦੇ ਵਿੱਚ। ਪੋਜ਼ਿਟਿਵ ਐਗਜ਼ਾਮਪਲ ਦਿੱਤੀ ਗਈ ਆ। ਨੈਕਸਟ ਐਗਜ਼ਾਮਪਲ ਆਫ ਇਨਕਰੈਕਟ ਇਨਫੋਰਮੇਸ਼ਨ। ਨੈਕਸਟ ਹੈ ਮਾਈਨੋਰਿਟੀ that showed appreciation। ਮਾਈਨੋਰਿਟੀ ਦਾ ਮਤਲਬ ਵੀ ਬਹੁਤ ਘੱਟ ਨੇ ਐਪਰੀਸੀਏਸ਼ਨ ਸ਼ੋ ਕੀਤੀ ਹੈ, ਬਹੁਤ ਘੱਟ ਨੇ ਪ੍ਰਸ਼ੰਸਾ ਕੀਤੀ ਹੈ ਕਿਸੇ ਗੱਲ ਦੀ। Example of positive change in human interaction। ਇੱਥੇ positive change example ਸੀਗੀ, ਇੱਥੇ positive change ਹੈ human ਦੀ interaction ਵਿੱਚ ਦੱਸਿਆ ਹੋਇਆ। Next ਹੈ description of average physical appearance। Average ਦੀ physical appearance ਦੱਸੀ ਹੋਈ ਹੈ, ਸਾਰਾ body ਦਾ ਕੋਈ structure ਦੱਸਿਆ ਗਿਆ ਹੋਵੇ। Next example of an official organizational beginning। beginning ਸ਼ੁਰੂਆਤ ਦੱਸੀ ਗਈ ਹੈ ਕਿਸੇ official organization ਦੀ। Next activity that was supposed to bring change। ਕੋਈ activity ਜਿਹਦੇ ਨਾਲ ਕਹਿੰਦੇ ਕੀ ਆ change bring ਹੋਇਆ। Next ਹੈ ਜੀ, ਹੁਣ ਆਪਾਂ ਇੰਨਾ ਕੁ ਧਿਆਨ ਰੱਖੋ ਕਿ ਜੇ ਮੈਨੂੰ average ਦੀ ਗੱਲ ਇੱਥੇ ਹੋਈ ਆ 36 ਦੇ ਵਿੱਚ, ਹਨਾ, ਤੇ average ਵਾਲਾ ਹੀ ਉੱਪਰ ਮੈਨੂੰ ਕੁਐਸਚਨ ਆ, ਤਾਂ ਆਪਾਂ ਦਿਮਾਗ ਨੂੰ ਪੂਰਾ ਧਿਆਨ ਨਾਲ ਰੱਖਣਾ ਕਿ ਜੇ ਐਵਰੇਜ ਦੀ ਗੱਲ ਹੋਈ ਆ, ਮੇਰਾ ਕੁਐਸਚਨ ਉੱਪਰ ਵੀ ਐਵਰੇਜ ਵਾਲਾ ਦਿੱਤਾ ਗਿਆ ਤੇ ਨੀਚੇ ਵੀ 33 ਦਿੱਤਾ ਹੋਇਆ। ਜਿੱਥੇ 33 ਦੀ ਗੱਲ ਹੋਊਗੀ ਉੱਥੇ ਹੀ ਮੇਰੇ 36 ਦੀ ਗੱਲ ਹੋਊ, ਕੁਛ ਵੀ ਆਨਸਰ ਹੋ ਸਕਦਾ। ਕਹਿੰਦੇ ਐਵਰੇਜ ਪੈਰੈਂਟਸ moved to London so he could study at the London Royal Academy। Next in time both his peers and teachers admire Everett। ਦੋਨਾਂ ਨੇ ਕਹਿੰਦੇ ਉਹਨਾਂ ਨੂੰ ਐਵਰੇਜ ਨੂੰ ਐਡਮਾਇਰ ਕੀਤਾ। ਕੁਛ ਵੀ ਨਹੀਂ, ਇਹ ਪੈਰਾਗ੍ਰਾਫ ਤੋਂ ਸਟਾਰਟਿੰਗ ਕਰਨੀ ਆ, ਦੇਖਣਾ ਕਿਹੜਾ ਕੁਐਸਚਨ ਕਿੱਥੋਂ ਮਿਲ ਰਿਹਾ। ਪਹਿਲਾ ਪੈਰਾਗ੍ਰਾਫ ਤਾਂ ਬਿਲਕੁਲ ਛੋਟਾ ਜਿਹਾ, ਕਈ ਵਾਰ ਕੁਛ ਵੀ ਨਹੀਂ ਮਿਲਦਾ ਹੁੰਦਾ ਫਸਟ ਪੈਰਾਗ੍ਰਾਫ ਦੇ ਵਿੱਚੋਂ। ਕਹਿੰਦੇ many of history's pages reveal that renowned artists। renowned ਹੁੰਦਾ ਜੇ ਬਹੁਤ ਜ਼ਿਆਦਾ popular artist ਹੁੰਦੇ ਆ, ਕਹਿੰਦੇ have often had to endure obstacles, criticism before eventually rising to the heights of success in their careers। 19th century artist Sir John Everett Millais is certainly one of them। just starting ਕੀਤੀ ਹੈ, ਕੋਈ ਵੀ ਕੁਐਸਚਨ ਨਹੀਂ ਉਹ ਨਹੀਂ ਹੋਇਆ ਹੁਣ, ਬਟ B ਦੇ ਵਿੱਚੋਂ ਆ ਪਰਸਨ ਦੀ ਅੱਗੇ ਗੱਲ ਹੋ ਰਹੀ ਹੈ ਸਾਰੀ ਹੀ, ਜੌਨ ਐਵਰੇਟ ਦੀ ਗੱਲ ਹੋਈ ਹੈ, ਇੱਥੋਂ ਦੋ ਕੁਐਸਚਨਸ ਮਿਲ ਸਕਦੇ ਆ, ਠੀਕ ਹੈ। ਕਹਿੰਦੇ born in 1829 Southampton, England, the youngest son of John William and Emily Mary Mellais, two sons। John Everett showed extraordinary artistic talent from an early age। In time, the family moved to London and as residents। Everett's parents were determined to give young John as an opportunity to develop his talent। A meeting with his president of the London Royal Academy of Art, Sir Martin Archershee was arranged। ਸੋ ਆਪਾਂ ਨੂੰ ਇੱਥੇ ਗੱਲ ਹੋਈ ਆ B ਪੈਰਾਗ੍ਰਾਫ ਦੇ ਵਿੱਚ ਐਵਰੇਜ ਦੀ ਗੱਲ ਤਾਂ ਹੋਈ ਆ, ਬਟ ਆਪਾਂ ਹੁਣ ਇਹ ਦੇਖਣਾ ਹੈ ਕਿ ਆਪਣਾ ਜਿਹੜਾ ਕੁਐਸਚਨ ਨੰਬਰ ਸੀਗਾ 33, ਕਹਿੰਦੇ ਡਿਸਕ੍ਰਿਪਸ਼ਨ ਆਫ ਐਵਰੇਜ ਫਿਜ਼ੀਕਲ ਅਪੀਅਰੈਂਸ। ਹੁਣ ਫਿਜ਼ੀਕਲ ਅਪੀਅਰੈਂਸ ਦੀ ਇੱਥੇ ਗੱਲ ਕੀਤੀ ਆ ਕਿ ਉਹ ਕਿੱਦਾਂ ਦਾ ਸੀਗਾ। ਹੁਣ ਅਗਲੇ ਪੈਰਾਗ੍ਰਾਫ ਹਾਲੇ ਤਾਂ ਸਿਰਫ ਉਹਨੇ ਬੌਰਨ ਦੀ ਗੱਲ ਕੀਤੀ ਆ, ਹੁਣ ਫਿਜ਼ੀਕਲ ਅਪੀਅਰੈਂਸ ਦੇ ਲਈ ਆਪਾਂ ਨੂੰ ਦੇਖਣਾ ਪਊਗਾ ਕਿ ਉਹ ਕਿੱਥੇ ਗੱਲ ਕਰ ਰਿਹਾ। ਫਿਜ਼ੀਕਲ ਅਪੀਅਰੈਂਸ ਦੀ ਤਾਂ ਹਾਲੇ ਤਾਂ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਬਟ ਆਪਾਂ ਅੱਗੇ ਰੀਡ ਕਰਦੇ ਹਾਂ। ਕਹਿੰਦੇ it was not long before Sir Martin also saw the extraordinary natural artistic ability Everett possessed।
As a result, in the summer 1840, at the age of 11, Everett became the youngest ever pupil to study. Pupil children we gane art at the academy. His ability and age led to all his teachers affectionately referring to him as the child. All his teachers. So मतलब ਇੱਕ ਨਾ ਗੱਲ ਹੋਈ ਸੀ ਇੱਥੇ ਕੁਐਸਚਨ ਦੀ ਜਿਹਦੇ ਵਿੱਚ ਟੀਚਰਸ ਦੀ ਗੱਲ ਕਰ ਰਹੇ ਸੀ ਆ ਸੀਗਾ ਕਹਿੰਦੇ in the time both his peers and teachers admire Everett ਹਨਾ ਇੱਥੇ ਇਹੀ ਸੀ ਉਹਨੇ ਇੱਥੇ ਇਨਫੋਰਮੇਸ਼ਨ ਆਪਾਂ ਨੂੰ ਇਹੀ ਦਿੱਤੀ ਇਹਦਾ ਮਤਲਬ ਕੀ ਹੈ ਜਿਹੜਾ ਇਹ ਤਾਂ ਮੇਰਾ ਪਹਿਲਾ ਕੁਐਸਚਨ ਆ ਉਹਦੀ ਤਾਂ ਮੈਨੂੰ ਕਿਤੇ ਗੱਲ ਹੀ ਨਹੀਂ ਹੋ ਰਹੀ ਤਾਂ ਮੇਰਾ ਅਗਲਾ ਕੁਐਸਚਨ ਮਿਲਣਾ ਸਟਾਰਟ ਹੋ ਗਿਆ ਤੇ ਉੱਪਰ ਵਾਲਾ ਕੁਐਸਚਨ ਕੀ ਹੋ ਜਾਊਗਾ ਨਾਟ ਗਿਵਨ ਉਹਨਾਂ ਨੇ ਹੁਣ ਕੀ ਕਿਹਾ ਕਹਿੰਦੇ ਉਹ ਯੰਗੈਸਟ ਐਵਰ ਪਿਊਪਲ ਬਣ ਗਿਆ ਸੀ ਬੱਚਾ ਬਣ ਗਿਆ ਸੀਗਾ ਟੂ ਸਟੱਡੀ ਆਰਟ ਦਾ ਅਕੈਡਮੀ ਹਿਸ ਅਬਿਲਿਟੀ ਐਂਡ ਏਜ ਲੈਡ ਟੂ ਉਹਦੀ ਐਬਿਲਿਟੀ ਤੇ ਉਹਦੇ ਏਜ ਮੇਟਸ ਜਿਵੇਂ ਆਪਾਂ ਕਹਿ ਦਈਏ ਆਲ ਹਿਸ ਟੀਚਰਸ ਨੇ ਉਹਨੂੰ ਕੀ ਕੀਤਾ ਐਡਮਾਇਰ ਕੀਤਾ ਸੋ ਇੱਥੇ ਅਫੈਕਸ਼ਨੇਟਲੀ ਦਾ ਵਰਡ ਐਡਮਾਇਰ ਤੋਂ ਹੀ ਆ ਇਹ ਵਾਲਾ ਆਨਸਰ ਮੇਰਾ ਕੀ ਹੋ ਗਿਆ ਜੀ ਯੈਸ ਹੋ ਗਿਆ ਧਿਆਨ ਨਾਲ ਦੇਖੋ ਮੈਨੂੰ ਆਹ ਕੁਐਸਚਨ ਪਹਿਲਾਂ ਮਿਲਣੇ ਸਟਾਰਟ ਹੋ ਗਏ ਤਾਂ ਮੇਰਾ ਆਨਸਰ ਕੀ ਹੋ ਗਿਆ ਟਰੂ ਹੋ ਗਿਆ 37 ਹੁਣ 37 ਦੇ ਲਈ ਮੈਨੂੰ ਸੈਕੰਡ ਪੈਰਾਗ੍ਰਾਫ ਚੋਂ ਇਨਫੋਰਮੇਸ਼ਨ ਮਿਲੀ ਆ ਇਹਦਾ ਮਤਲਬ 36 ਦੇ ਵਿੱਚ ਤਾਂ ਕਿਤੇ ਉਹਨਾਂ ਨੇ ਇਹ ਕੋਈ ਗੱਲ ਹੀ ਨਹੀਂ ਕੀਤੀ ਵੀ ਉਹਨਾਂ ਦੇ ਪੈਰੈਂਟਸ ਵਗੈਰਾ ਮੂਵ ਹੋਏ ਸੀ ਸੋ 36 ਤਾਂ ਮੇਰਾ ਨਾਟ ਗਿਵਨ ਰਹਿ ਗਿਆ ਹੁਣ ਗੱਲ ਕਰਦੇ ਹਾਂ ਜੀ ਉੱਪਰਲੇ ਕੁਐਸਚਨਸ ਦੇ ਵਿੱਚੋਂ ਵੀ ਮੈਂ ਇੱਕ ਪੈਰਾਗ੍ਰਾਫ ਇਹਦਾ ਹੋਰ ਹੈ ਏ ਦਾ ਹੀ ਸੌਰੀ ਬੀ ਦਾ ਉਹ ਵੀ ਰੀਡ ਕਰ ਲਈਏ ਫਿਰ ਕਹਿੰਦੇ ਜਿਹੜੀ ਐਕਸਟਰਾ ਅਟੈਂਸ਼ਨ ਸ਼ੋਨ ਟੂ ਐਵਰੇਟ ਇਵੈਂਚੁਅਲੀ ਕਾਜ਼ਡ ਜੈਲਸੀ ਅਮੰਗ ਹਿਸ ਫੈਲੋ ਸਟੂਡੈਂਟਸ ਹਾਂਜੀ ਮੈਮ ਜੋ ਬੀ ਦੇ ਵਿੱਚ ਪੈਰਾਗ੍ਰਾਫ ਆ ਇਨ ਟਾਈਮ ਦਾ ਫੈਮਿਲੀ ਮੂਵ ਟੂ ਲੰਡਨ ਉਹਦੇ ਵਿੱਚ ਫੈਮਿਲੀ ਉਹਨੇ ਲਿਖਿਆ ਤਾਂ ਹੋਇਆ ਵੀ ਫੈਮਿਲੀ ਲੰਡਨ ਮੂਵ ਹੋਈ ਸੀ ਫੈਮਿਲੀ ਲੰਡਨ ਮੂਵ ਤਾਂ ਹੋਈ ਸੀ ਬਟ ਆਪਣਾ ਕੁਐਸਚਨ ਦੇਖੋ ਜੀ ਧਿਆਨ ਨਾਲ ਉਹਨੇ ਕੀ ਕਿਹਾ ਹੋਇਆ ਕਹਿੰਦੇ ਐਵਰੇਜ ਪੇਰੈਂਟਸ ਮੂਵ ਟੂ ਲੰਡਨ ਸੋ ਹੀ ਕੁਡ ਸਟੱਡੀ ਕਾਦੇ ਲਈ ਹੋਏ ਸੀ ਵੀ ਉਹ ਪੜ੍ਹ ਸਕੇ ਐਟ ਦਾ ਲੰਡਨ ਰਾਇਲ ਅਕੈਡਮੀ ਇਹਦੇ ਬਾਰੇ ਤਾਂ ਉਹਨਾਂ ਨੇ ਕਿਤੇ ਗੱਲ ਹੀ ਨਹੀਂ ਨਾ ਕੀਤੀ ਜਸਟ ਮੂਵਮੈਂਟ ਦੱਸ ਫਿਰ ਮੈਮ ਨੋ ਨਹੀਂ ਹੋ ਜਾਏਗਾ ਵੀ ਮਤਲਬ ਉਹਨਾਂ ਨੇ ਗੱਲ ਤਾਂ ਨੋ ਬੱਚੇ ਆਨਸਰ ਉਦੋਂ ਲਗਾਉਣਾ ਹੁੰਦਾ ਜਦੋਂ ਕੰਟਰਡਿਕਸ਼ਨ ਹੋਈ ਹੋਵੇ ਜਦੋਂ ਉਹ ਕਹਿੰਦੇ ਵੀ ਉਹ ਨਹੀਂ ਮੂਵ ਹੋਏ ਲੰਡਨ ਜਾਂ ਉਹ ਕਹਿੰਦੇ ਵੀ ਸਟੱਡੀ ਪਰਪਸ ਦੇ ਲਈ ਨਹੀਂ ਹੋਏ ਕਿਸੇ ਹੋਰ ਪਰਪਸ ਦੇ ਲਈ ਮੂਵ ਹੋਏ ਸੀ ਜਦੋਂ ਆਪਾਂ ਨੂੰ ਕਲੀਅਰਲੀ ਕੰਟਰਡਿਕਸ਼ਨ ਦਿੱਤੀ ਹੋਵੇ ਫਿਰ ਆਪਾਂ ਆਨਸਰ ਲਗਾਉਣੇ ਹੁੰਦੇ ਅਦਰਵਾਈਜ਼ ਨਹੀਂ ਓਕੇ ਮੈਮ ਇਹ ਨਹੀਂ ਦੇਖਣੀ ਵੀ ਹਾਫ ਸਟੇਟਮੈਂਟ ਆ ਹਾਫ ਸਟੇਟਮੈਂਟ ਕੰਟਰਡਿਕਟ ਕਰ ਰਹੀ ਹੈ ਜਾਂ ਨਹੀਂ ਕਰ ਰਹੀ ਇਹ ਵੀ ਆਪਾਂ ਧਿਆਨ ਦੇਣਾ ਹੁੰਦਾ ਸੋ ਹੁਣ ਇਸ ਤੋਂ ਬਾਅਦ ਰੀਡ ਕਰਦੇ ਆ ਕੀ ਦਿੱਤਾ ਕਹਿੰਦੇ ਐਟ ਦ ਬਿਗਨਿੰਗ ਆਫ ਹਿਸ ਸਟੱਡੀਜ਼ ਐਵਰੇਟ ਆ ਥਿਨਲੀ ਬਿਲਟ ਬॉय ਹੁਣ ਇਹ ਉਹਦੀ ਬਾਡੀ ਸਟਰਕਚਰ ਦੱਸ ਰਿਹਾ ਵੀ ਉਹ ਥਿਨ ਸੀਗਾ ਠੀਕ ਹੈ ਫਿਰ ਉਹਨਾਂ ਨੇ ਦੱਸਿਆ ਹੋਇਆ ਉਹਦੀ ਬੁਲਿੰਗ ਹੁੰਦੀ ਸੀਗੀ ਹੀ ਇਨਕਾਊਂਟਰਡ ਐਟ ਦਾ ਆਰਟ ਅਕੈਡਮੀ ਹਾਊਐਵਰ as time went by and his peers became increasingly aware of ਇੱਥੇ ਉਹਨਾਂ ਨੇ peers ਦੀ ਵੀ ਗੱਲ ਦੁਬਾਰਾ ਦੱਸਤੀ even in the complex area of portrait painting bullying gave way to awe ਸੋ ਆਨਸਰ ਕੀ ਆ ਗਿਆ ਇੱਥੇ ਆਪਾਂ ਨੂੰ ਫਿਜ਼ੀਕਲ ਸਟਰਕਚਰ ਦੱਸੀ ਹੋਈ ਸੀਗੀ ਉਸ ਪਰਸਨ ਦੀ ਸੋ ਫਿਜ਼ੀਕਲ ਸਟਰਕਚਰ ਦੇ ਲਈ ਇੱਥੇ ਇੱਕ ਵਰਡ ਯੂਜ਼ ਹੋਇਆ ਸੀ ਉਹਦੀ ਫਿਜ਼ੀਕਲ ਅਪੀਅਰੈਂਸ ਦੱਸੀ ਗਈ ਸੀ ਸੋ 33 ਦੇ ਅੱਗੇ ਆਪਾਂ ਕੀ ਲਗਾ ਦਾਂਗੇ ਬੀ ਫॉर ਬॉय ਤਿੰਨ ਕੁਐਸਚਨ ਕਲੀਅਰ ਹੋ ਗਏ ਆਪਾਂ ਨੂੰ ਬੀ ਪੈਰਾਗ੍ਰਾਫ ਚੋਂ ਹੀ 36 37 ਹੋ ਗਿਆ ਦੈਨ ਇੱਕ ਕੁਐਸਚਨ ਹੋ ਗਿਆ ਜਿਹਦੇ ਵਿੱਚ ਉਹਦੀ ਅਪੀਅਰੈਂਸ ਦੱਸ ਰਹੇ ਨੇ ਹੁਣ ਇਸੇ ਤਰ੍ਹਾਂ ਮੈਂ ਸੀ ਪੈਰਾਗ੍ਰਾਫ ਵੀ ਕਰਵਾਉਂਗੀ ਤੇ ਬਾਕੀ ਤੁਸੀਂ ਖੁਦ ਕਰੋਗੇ ਆਪ ਹੁਣ ਆਪਾਂ ਸੀ ਚੋਂ ਦੇਖਣਾ ਕਿ ਆਪਾਂ ਨੂੰ ਕਿਹੜੇ ਕਿਹੜੇ ਕੁਐਸਚਨਸ ਦੇ ਆਨਸਰ ਮਿਲ ਰਹੇ ਨੇ ਸੀ ਪੈਰਾਗ੍ਰਾਫ ਰੀਡ ਕਰਦੇ ਆ ਕਹਿੰਦੇ ਓਵਰ ਦਾ ਮੰਥਸ ਐਵਰੇਜ ਸਪੈਂਟ ਐਟ ਦਾ ਅਕੈਡਮੀ he began to concentrate on the theoretical aspects of art. His studies included reading the biographies of past great artists and almost all the books on art that the academy library had. Interestingly, the reading and studying of most of these books was not needed in order to pass his exams. So, ਹੁਣ ਆਪਾਂ ਦੇਖੀਏ ਇੱਥੋਂ ਇੱਕ ਆਨਸਰ ਆਇਆ ਆਪਣਾ क्वेश्चन नंबर आ गया इथों 38 जे तुसी ध्यान नाल रीड किया सी क्योंकि अपने दो क्वेश्चन खत्म हो गए सी कहंदे एज अ यंगस्टर्स एवरेट वाज इंटरेस्टेड इन अदर आर्टिस्ट ਉਹ ਕਹਿੰਦੇ ਕੀ ਸੀ ਅਦਰ ਆਰਟਿਸਟ ਦੇ ਵਿੱਚ ਕੀ ਰੱਖਦਾ ਸੀਗਾ ਇੰਟਰਸਟ ਰੱਖਦਾ ਸੀ ਵਾਸ ਇੰਟਰਸਟਿਡ ਇਨ ਆਰਟਿਸਟ ਉਹਨੇ ਕੀ ਕਿਹਾ ਉਹ ਬਾਇਓਗ੍ਰਾਫੀਜ਼ ਰੀਡ ਕਰਦਾ ਸੀ ਇਵਨ ਉਹਨਾਂ ਨੇ ਕਹਿਤਾ ਕਹਿੰਦੇ ਉਹ ਬਾਇਓਗ੍ਰਾਫੀਜ਼ ਰੀਡ ਕਰਦਾ ਸੀ ਜਦ ਕਿ ਕਹਿੰਦੇ ਉਹਦਾ ਉਹਦੀ ਸਟੱਡੀ ਦੇ ਨਾਲ ਕੋਈ ਕੰਮ ਨਹੀਂ ਸੀ ਠੀਕ ਹੈ
ਸੋ ਇਹਦਾ ਮਤਲਬ ਕੀ ਸੀਗਾ, ਉਹ ਇੰਟਰਸਟ ਰੱਖਦਾ ਸੀ ਅਦਰ ਆਰਟਿਸਟ ਦੇ ਵਿੱਚ। ਸੋ ਇੱਥੋਂ ਆਪਣਾ ਆਨਸਰ ਸੀ ਜਿਹੜਾ ਕਲੀਅਰ ਹੋ ਗਿਆ। ਆਪਣਾ ਆਨਸਰ ਕੀ ਆ ਜਾਊਗਾ, ਕੁਐਸਚਨ ਨੰਬਰ 38 ਦਾ ਵੀ ਆਨਸਰ ਆ ਗਿਆ ਟਰੂ। ਇਸੇ ਤਰ੍ਹਾਂ 39 ਕੁਐਸਚਨ ਵੀ ਆਪਾਂ ਰੀਡ ਕਰਕੇ ਰੱਖਦੇ ਹਾਂ, ਮੇ ਬੀ ਇੱਥੋਂ ਨਾ ਮਿਲੇ ਜਾਂ ਨੈਕਸਟ ਮਿਲ ਜਾਵੇ। ਸੋ 39 ਚ ਐਗਜ਼ੀਬਿਸ਼ਨ ਦੀ ਗੱਲ ਹੋਈ ਆ। ਹੁਣ ਆਪਾਂ ਅੱਗੇ ਰੀਡ ਕਰਦੇ ਹਾਂ, ਆਪਾਂ ਨੇ ਮੈਚਿੰਗ ਵੀ ਕਰਨੀ ਆ। ਇਹ ਤਾਂ ਸਿਰਫ ਟਰੂ ਫਾਲਸ ਕਵਰ ਹੋ ਗਿਆ, ਹੁਣ ਆਪਾਂ ਮੈਚਿੰਗ ਵੀ ਕਰਨੀ ਆ। ਇੱਥੇ ਤੱਕ ਰੀਡ ਕਰ ਲਿਆ। ਕਹਿੰਦੇ Everett, out of his genuine curiosity and passion for art, spent most of his leisure time at the library. At the school's practical painting classes, he was well known for going to considerable lengths to find the right elements needed for his painting. Traveling long distances in search of the right natural scenes and paying large sums of money to hire models for his portrait painting. Over the courses of his schedules at the London Royal Academy of Art, he met two other like-minded artists, Holman Hunt and Gabriel Rossetti, who would later become his lifelong friends and key supporters of his artistic impressions. So ਹੁਣ ਆਪਾਂ ਜੇ ਇੱਥੋਂ ਦੇਖੀਏ ਤਾਂ ਆਪਣਾ ਇੱਕ ਕੁਐਸਚਨ ਹੋਰ ਕਲੀਅਰ ਹੋ ਗਿਆ। ਹਾਂਜੀ, ਕਿਹੜਾ ਕੁਐਸਚਨ ਕਲੀਅਰ ਹੋਇਆ? ਆਹ ਲਾਈਨਾਂ ਨੇ ਆਨਸਰ ਚੇਂਜ ਕਰਤਾ ਆਪਣਾ। ਕਹਿੰਦੇ at the school practical painting classes he was well known for going to considerable lengths to find the right elements needed for his painting. So traveling long distance in search. So ਕਹਿੰਦੇ ਉਹਨੇ ਜਦੋਂ travel ਕੀਤਾ long distance ਹਨਾ, so natural scenes, ਬਹੁਤ ਪੈਸਾ ਪੇ ਕੀਤਾ। ਸੋ ਇਹ ਕੀ ਸ਼ੋ ਕਰ ਰਿਹਾ ਸੀ, ਇੱਕ ਚੇਂਜ ਨੂੰ ਸ਼ੋ ਕਰ ਰਿਹਾ ਸੀਗਾ। ਕਹਿੰਦੇ ਐਨ ਹਾਂਜੀ, ਕੁਐਸਚਨ ਨੰਬਰ ਇੱਥੇ ਆ ਜਾਊਗਾ 28 ਨਹੀਂ, ਆਨਸਰ ਆਏਗਾ ਜੀ ਤੁਹਾਡਾ 29। So 29 ਆਨਸਰ ਆਏਗਾ ਜੀ। ਪੋਜ਼ਿਟਿਵ ਐਗਜ਼ਾਮਪਲ ਆਫ ਡੂਇੰਗ ਮੋਰ ਦੈਨ ਵਟ ਵਾਜ਼ ਰਿਕੁਆਇਰਡ। ਸੋ ਉਹ ਉਸ ਤੋਂ ਜ਼ਿਆਦਾ ਕਰ ਰਿਹਾ ਸੀ ਜਿੰਨਾ ਉਹਨੂੰ ਰਿਕੁਆਇਰਮੈਂਟ ਸੀ। ਕੁਐਸਚਨ ਇਹੀ ਕੀਤਾ ਨਾ ਉਹਨੇ ਕੀ ਕੀਤਾ, ਕਹਿੰਦੇ ਬਹੁਤ ਜ਼ਿਆਦਾ ਲਾਈਕ ਡੀਪਲੀ ਗਿਆ, ਬਹੁਤ ਜ਼ਿਆਦਾ ਉਹਨੇ ਟਰੈਵਲ ਕੀਤਾ, ਉਹਦੇ ਲਈ ਮਾਡਲਸ ਨੂੰ ਹਾਇਰ ਕੀਤਾ। ਕਹਿੰਦੇ ਉਹਨੇ ਸਟੱਡੀ ਵਗੈਰਾ ਕੀਤੀ, ਉੱਥੇ ਉਹ ਹੋਰ ਲੋਕਾਂ ਨੂੰ ਮਿਲਿਆ, ਦੋ ਆਰਟਿਸਟ ਨੂੰ। ਇਹ ਸਾਰਾ ਉਹਦਾ ਹਾਰਡ ਵਰਕ ਦਿਖਾਇਆ ਗਿਆ ਸੀ। ਸੋ ਇਹ ਕੀ ਦਿੱਤੀ ਹੋਈ ਸੀ, ਇੱਕ ਪੋਜ਼ਿਟਿਵ ਐਗਜ਼ਾਮਪਲ, ਡੂਇੰਗ ਮੋਰ ਦੈਨ ਵਟ ਵਾਜ਼ ਰਿਕੁਆਇਰਡ। ਉਸ ਤੋਂ ਜ਼ਿਆਦਾ ਕਰਨਾ ਜਿੰਨੇ ਦੀ ਉਹਨੂੰ ਜ਼ਰੂਰਤ ਸੀ, ਉਸ ਤੋਂ ਜ਼ਿਆਦਾ ਐਫਰਟਸ ਦਿਖਾਏ ਗਏ ਸੀ। ਸੋ ਇੱਕ ਆਨਸਰ ਇਹ ਵਾਲਾ ਕਲੀਅਰ ਹੋ ਗਿਆ। ਹੁਣ ਇਸੇ ਤਰ੍ਹਾਂ ਤੁਸੀਂ ਡੀ ਪੈਰਾਗ੍ਰਾਫ ਨੂੰ ਰੀਡ ਕਰਨਾ। ਡੀ ਛੋਟਾ ਜਿਹਾ ਪੈਰਾਗ੍ਰਾਫ ਆ, ਡੀ ਮੈਂ ਰੀਡ ਕਰਵਾ ਦਿੰਦੀ ਆ। ਡੀ ਦਾ ਅਗਰ ਤੁਸੀਂ ਰੀਡ ਕਰੋ ਨਾ, ਪਹਿਲੀ ਲਾਈਨ ਦੇ ਵਿੱਚੋਂ ਹੀ ਐਗਜ਼ੀਬਿਸ਼ਨ ਦੀ ਗੱਲ ਹੋ ਰਹੀ ਹੈ, ਤਾਂ ਮਤਲਬ ਮੈਨੂੰ 39 ਕੁਐਸਚਨ ਦੁਬਾਰਾ ਤੋਂ ਚੰਗੀ ਤਰ੍ਹਾਂ ਰੀਡ ਕਰਨਾ ਚਾਹੀਦਾ। ਇਹ ਕੁਐਸਚਨ ਮੇਰਾ ਇੱਥੋਂ ਕਲੀਅਰ ਹੋਊਗਾ। Everett's second exhibition featured art about the economic and social position. So ਇਹ ਕੀ ਫੀਚਰ ਕਰਦਾ ਪਿਆ ਸੀ, ਇਕਨੋਮਿਕ ਤੇ ਸੋਸ਼ਲ ਪੋਜੀਸ਼ਨ ਨੂੰ। ਸੋ ਆਪਾਂ ਇੱਥੋਂ ਰੀਡ ਕਰਦੇ ਹਾਂ, ਐਗਜ਼ੀਬਿਸ਼ਨ ਦੀ ਗੱਲ ਇੱਥੋਂ ਸਟਾਰਟ ਹੋਈ। ਕਹਿੰਦੇ 1815 he held his first solo painting exhibition in London. ਸੋਲੋ ਪੇਂਟਿੰਗ ਦਾ ਮਤਲਬ ਕੀ ਹੁੰਦਾ ਵੀ ਉਹਨੇ ਇਕੱਲੇ ਨੇ ਬਣਾਈ ਸੀ ਸੋਲੋ ਪੇਂਟਿੰਗ ਇੱਕ। it was a non-traditional exhibition in terms of style and pattern and proved to be controversial in terms of the subject matter displayed, the social class system. So ਉਹ ਤਾਂ ਕਹਿ ਰਹੇ ਸੀ 39 ਚ, ਕਹਿੰਦੇ second exhibition featured art about economic and social position। ਨਹੀਂ, ਉਹ ਤਾਂ ਕਹਿੰਦੇ ਇੱਕ ਉਹਨੇ ਸੋਲੋ ਪੇਂਟਿੰਗ ਬਣਾਈ ਸੀਗੀ ਲੰਡਨ ਦੇ ਵਿੱਚ, ਜੋ ਕਿ ਨੋਨ ਟ੍ਰੈਡੀਸ਼ਨਲ ਸੀਗੀ। ਪਲੱਸ ਉਹਨਾਂ ਨੇ ਦੂਸਰੀ ਸਾਈਡ ਕਿਹਾ ਹੋਇਆ ਵੀ ਸੋਸ਼ਲ ਕਲਾਸ ਸਿਸਟਮ ਨੂੰ ਸ਼ੋ ਕਰਦਾ ਸੀ, ਬਟ ਉਹ ਕਹਿੰਦੇ ਨਹੀਂ ਵੀ ਕੁਝ ਕੰਟਰੋਵਰਸ਼ੀਅਲ ਟਰਮ ਸੀਗੀਆਂ। ਸੋ ਇੱਥੋਂ ਆਪਣਾ ਆਨਸਰ ਕੀ ਹੋ ਰਿਹਾ ਸੀਗਾ, ਇੱਥੋਂ ਆਪਣਾ ਜਿਹੜਾ ਆਨਸਰ ਹੈ ਕੰਟਰਡਿਕਸ਼ਨ ਸ਼ੋ ਕਰ ਰਿਹਾ ਸੀ। ਆਪਾਂ ਇੱਥੋਂ ਆਨਸਰ ਲਗਾਉਣਾ ਸੀ ਫਾਲਸ। ਅਗਲੀ ਲਾਈਨ ਦੇ ਵਿੱਚ ਵੀ ਦੇਖੋ ਹੁਣ, ਕਹਿੰਦੇ although a small portion of art lovers praised his exhibition। small ਦੀ ਗੱਲ ਕੀਤੀ ਆ। ਉਧਰ ਆਈ ਥਿੰਕ ਜਦੋਂ ਆਪਾਂ ਪਹਿਲਾਂ ਕੁਐਸਚਨ ਰੀਡ ਕੀਤੇ ਸੀ, ਉੱਥੇ ਵਰਡ ਯੂਜ਼ ਹੋਇਆ ਸੀ ਮਾਈਨੋਰਿਟੀ। ਮਾਈਨੋਰਿਟੀ ਦਾ ਮਤਲਬ ਹੁੰਦਾ ਬਹੁਤ ਘੱਟ ਲੋਕਾਂ ਨੇ ਪ੍ਰੇਜ਼ ਕੀਤੀ ਹੋਵੇ ਕਿਸੇ ਦੀ। ਐਪਰੀਸੀਏਸ਼ਨ ਕਿਹਾ ਸੀ, ਇੱਧਰ ਵਰਡ ਯੂਜ਼ ਹੋ ਗਿਆ ਪ੍ਰੇਜ਼। ਮੈਂ ਕੀ ਕਹਿੰਦੀ ਹੁੰਦੀ, ਐਪਰੀਸੀਏਸ਼ਨ ਆਪਾਂ ਲੈਟਰ 'ਚ ਡੇਲੀ ਵਰਡ ਯੂਜ਼ ਕਰਦੇ ਹਾਂ, ਕਿਸੇ ਦੀ ਪ੍ਰਸ਼ੰਸਾ ਕਰਨਾ। ਇੱਧਰ ਪ੍ਰੇਜ਼ ਵਰਡ ਸੇਮ ਪੈਰਾਫਰੇਜ਼ਿੰਗ ਹੋਈ। he was strongly attacked by most of the art critics of the day। ਸੋ ਸਟਰੋਂਗਲੀ ਕਹਿੰਦੇ ਅਟੈਕ ਦਾ ਮਤਲਬ ਇਹ ਸੀ ਵੀ ਕ੍ਰਿਟੀਸਾਈਜ਼ ਜ਼ਿਆਦਾ ਦੇ ਥਰੂ ਕੀਤਾ ਗਿਆ ਸੀ। ਕ੍ਰਿਟੀਸਾਈਜ਼ ਹੁੰਦਾ ਵੀ ਨੈਗੇਟਿਵ ਸ਼ੋ ਕਰਨਾ,
ठीक है प्रेज हुंदी है प्रशंसा बट थोड़िया ने कीती सो माइनॉरिटी वाला क्वेश्चन फाइंड करते हैं हम माइनॉरिटी वाला जिहड़ा क्वेश्चन सी ओहदा आंसर की लग जूगा तुहाडा सो यह पैराग्राफ आ गया डी सो हुण तुसीं रीड करोगे बाकी जिहड़े क्वेश्चंस रह गए है ना ई पैराग्राफ एफ पैराग्राफ एंड जी पैराग्राफ सो यह पैराग्राफ तुसीं खुद रीड करोगे ई पैराग्राफ ਦੇ ਵਿੱਚੋਂ ਤੁਹਾਨੂੰ ਤਿੰਨ ਕੁਐਸਚਨ ਕਲੀਅਰ ਹੋਣਗੇ ਠੀਕ ਹੈ ਜੀ ਈ ਪੈਰਾਗ੍ਰਾਫ ਦੇ ਵਿੱਚੋਂ ਹੀ ਤਿੰਨ ਕੁਐਸਚਨ ਕਲੀਅਰ ਹੋ ਜਾਣੇ ਆ ਐਂਡ ਐਫ ਦੇ ਵਿੱਚੋਂ ਤੁਹਾਨੂੰ ਇੱਕ ਕੁਐਸਚਨ ਕਲੀਅਰ ਹੋ ਜਾਊਗਾ ਜੀ ਦੇ ਵਿੱਚੋਂ ਵੀ ਤੁਹਾਨੂੰ ਇੱਕ ਕੁਐਸਚਨ ਕਲੀਅਰ ਹੋ ਜਾਊਗਾ ਕਿਉਂਕਿ ਜਿਹੜਾ ਟਰੂ ਫਾਲਸ ਵਾਲਾ ਕੁਐਸਚਨ ਹੈ ਨਾ 40th ਰਹਿ ਗਿਆ ਉਹ ਤਾਂ ਤੁਹਾਨੂੰ ਈ ਦੇ ਵਿੱਚੋਂ ਹੀ ਕਲੀਅਰ ਹੋ ਗਿਆ 40th ਮੈਂ ਕਰਵਾ ਹੀ ਦਿੰਨੀ ਆ ਕਿਉਂਕਿ ਇੱਕੋ ਹੀ ਟਰੂ ਫਾਲਸ ਰਹਿ ਗਿਆ ਕੀ ਕਹਿ ਰਿਹਾ ਐਵਰੇਟ ਪਲਾਨ ਫॉर ਪੀਆਰਬੀ ਵਾਸ ਟੂ ਮੇਕ ਆਰਟ ਬੈਟਰ ਸੋ ਜਿਹੜਾ ਉਹਦਾ ਪਲਾਨ ਸੀ ਨਾ ਹੋਰ ਜ਼ਿਆਦਾ ਬੈਟਰ ਬਣਾਉਣ ਦਾ ਸੀਗਾ ਹਨਾ ਵੀ ਇਹਨੂੰ ਆਰਟ ਨੂੰ ਸੋ ਦੇਖੋ ਇਹਦੀ ਲੋਕੇਸ਼ਨ ਈ ਪੈਰਾਗ੍ਰਾਫ ਦੀ ਇੰਟੈਂਸ਼ਨ ਦੱਸਤਾ ਇੱਥੇ ਇੰਟੈਂਸ਼ਨ ਦੱਸਿਆ ਇੰਟੈਂਸ਼ਨ ਦਾ ਮਤਲਬ ਵੀ ਕੀ ਸੀ ਵੀ ਉਹ ਹੋਰ ਜ਼ਿਆਦਾ ਬਣਾਉਣਾ ਵਧੀਆ ਚਾਹੁੰਦਾ ਸੀ ਇੱਥੇ ਵੀ ਇੰਟੈਂਸ਼ਨ ਦੀ ਗੱਲ ਕੀਤੀ ਆ ਕਹਿੰਦੇ ਉਹਦੀ ਇੰਟੈਂਸ਼ਨ ਕੀ ਸੀ ਆਫ ਹਿਸ ਪੀਆਰਬੀ ਜਿਹੜੀ ਉਹਦੀ ਇੰਟੈਂਸ਼ਨ ਸੀ ਮੂਵਮੈਂਟ ਵਾਸ ਟੂ ਰਿਫਾਰਮ ਆਰਟ ਬਾਈ ਰਿਜੈਕਟਿੰਗ ਦਾ ਕਨਸੈਪਟ ਆਫ ਰੈਨੇਸੈਂਸ ਮੂਵਮੈਂਟ ਵਿਚ ਹੀ ਬਿਲੀਵਡ ਵਾਸ ਅ ਮੈਕੈਨੀਕਲ ਅਪਰੋਚ ਟੂ ਆਰਟ ਇਨਫਲੂਐਂਸਡ ਬਾਈ ਨੈਰੋ ਅਕੈਡਮਿਕ ਟੀਚਿੰਗ ਸੋ ਇੱਥੇ ਇਨਫੋਰਮੇਸ਼ਨ ਕੀ ਦੇ ਰਿਹਾ ਸੀਗਾ ਉਹਦਾ ਕਹਿੰਦੇ ਮੇਨ ਇੰਟੈਂਸ਼ਨ ਵੀ ਕੀ ਸੀਗੀ ਉਹ ਦੂਸਰਿਆਂ ਨੂੰ ਲਾਈਕ ਰਿਜੈਕਟ ਕਰਕੇ ਕਨਸੈਪਟ ਨੂੰ ਕਹਿੰਦੇ ਉਹਨੂੰ ਕੀ ਕਰਨਾ ਚਾਹੁੰਦਾ ਸੀ ਰੀਫਾਰਮ ਕਰਨਾ ਚਾਹੁੰਦਾ ਸੀ ਰੀਫਾਰਮ ਦਾ ਮਤਲਬ ਕੀ ਸੀ ਇੱਥੇ ਦੁਬਾਰਾ ਲਾਈਕ ਉਹਨੂੰ ਦੁਬਾਰਾ ਆਰਟ ਨੂੰ ਕਹਿੰਦੇ ਜ਼ਿਆਦਾ ਵਧੀਆ ਕਰਨਾ ਚਾਹੁੰਦਾ ਸੀ ਉਧਰ ਰੀਫਾਰਮ ਕਹਿਤਾ ਉਧਰ ਮੇਕ ਕਹਿ ਦਿੱਤਾ ਦੂਸਰੇ ਕਨਸੈਪਟਸ ਨੂੰ ਨਿਗਲੈਕਟ ਕਰਕੇ ਸੋ ਆਰਟ ਨੂੰ ਹੀ ਹੋਰ ਜ਼ਿਆਦਾ ਅੱਗੇ ਲੈ ਕੇ ਜਾਣਾ ਚਾਹੁੰਦਾ ਸੀਗਾ ਸੋ ਆਨਸਰ ਕੀ ਆ ਜਾਣਾ ਸੀਗਾ ਤੁਹਾਡਾ ਇੱਥੇ ਇਹ ਵੀ ਟਰੂ ਆ ਜਾਣਾ ਸੀ ਇੱਥੋਂ ਵੀ ਇਵਨ ਆ ਲਾਈਨਾਂ ਤੋਂ ਵੀ ਉਹਨੇ ਇਹੀ ਗੱਲ ਕਲੀਅਰ ਕੀਤੀ ਸੀਗੀ ਠੀਕ ਹੈ ਜੀ ਸੋ ਹੁਣ ਤੁਸੀਂ ਕੀ ਕਰਨਾ ਹੈ ਈ ਪੈਰਾਗ੍ਰਾਫ ਦੇ ਵਿੱਚੋਂ ਜਿਹੜੇ ਬਾਕੀ ਆਹ ਮੈਚਿੰਗ ਵਾਲੇ ਕੁਐਸਚਨ ਰਹਿ ਗਏ ਈ ਐਫ ਐਂਡ ਜੀ ਚੋਂ ਉਹ ਲਗਾਉਣੇ ਆ ਤੇ ਬਾਕੀ ਜਿਹੜੇ ਮੈਂ ਕੁਐਸਚਨਸ ਛੱਡੇ ਆ ਉਹ ਵੀ ਤੁਸੀਂ ਫੁੱਲ ਕਰਨੀ ਆ ਸੋ ਇੱਕ ਵਾਰੀ ਤੁਸੀਂ ਖੁਦ ਫੁੱਲ ਹੀ ਰੀਡਿੰਗ ਕਰਿਓ ਫਿਰ ਵੀ ਤੁਹਾਡਾ ਕੋਈ ਡਾਊਟ ਰਹਿ ਗਿਆ ਤਾਂ ਕੱਲ ਨੂੰ ਡਿਸਕਸ਼ਨ ਕਰਾਂਗੇ ਸੋ ਮੈਂ ਤਾਂ ਇਹ ਸਾਰੀ ਟਾਈਪ ਆਫ ਰੀਡਿੰਗ ਕਰਵਾ ਦਿੱਤੀ ਆ ਤੇ ਕੱਲ ਨੂੰ ਤੁਸੀਂ ਫੁੱਲ 5th ਰੀਡਿੰਗ ਹੀ ਪਹਿਲਾਂ ਤਾਂ ਅੱਜ ਦੇ ਲਈ ਹੋਮਵਰਕ ਰੱਖੋ ਕਿ 5th ਨੂੰ ਤੁਸੀਂ ਖੁਦ ਤੋਂ ਫੁੱਲ ਅਟੈਂਪਟ ਕਰਨਾ ਹੈ ਤੇ ਕੱਲ ਨੂੰ ਫਿਰ ਤੁਹਾਨੂੰ ਨੈਕਸਟ ਰੀਡਿੰਗ ਫੁੱਲ ਕਰਨ ਨੂੰ ਦਿੱਤੀ ਜਾਊਗੀ ਠੀਕ ਹੈ ਜੀ ਸੋ ਇਸੇ ਤਰ੍ਹਾਂ ਸਾਰੀਆਂ ਇਹੀ ਟਾਈਪਸ ਆਉਣਗੀਆਂ ਮੇਨਲੀ ਐਗਜ਼ਾਮ ਦੇ ਵਿੱਚ ਵੀ ਟਰੂ ਫਾਲਸ ਜ਼ਰੂਰ ਤੁਹਾਨੂੰ ਆਉਣੇ ਹੀ ਆਉਣੇ ਆ ਹੈਡਿੰਗਸ ਵੀ ਜ਼ਰੂਰ ਤੁਹਾਨੂੰ ਆਉਣੇ ਆ ਫਿਲਅਪਸ ਵੀ ਆਉਣੀਆਂ ਇਹ ਤਿੰਨ ਤਾਂ ਮੇਨ ਟਾਈਪਸ ਨੇ ਚਾਹੇ ਟਰੂ ਫਾਲਸ ਆ ਜਾਣ ਚਾਹੇ ਯੈਸ ਨੋ ਨਾਟ ਗਿਵਨ ਆ ਜਾਣ ਫਿਲਅਪਸ ਹੈਡਿੰਗਸ ਠੀਕ ਹੈ ਪੈਰਾਗ੍ਰਾਫ ਮੈਚਿੰਗ ਜਾਂ ਹੈਡਿੰਗ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਇਹ ਵੀ ਮੇਨ ਆਪਣੀਆਂ 4 ਮੇਨ ਟਾਈਪ ਆਫ ਕੁਐਸਚਨ ਨੇ ਜਿਹੜੇ ਆਣੇ ਹੀ ਆਣੇ ਆ ਸੋ ਇਹ ਪੈਰਾਗ੍ਰਾਫ ਦੇ ਆਪਾਂ ਨੇ ਇਦਾਂ ਹੀ ਰੀਡ ਕਰਕੇ ਹੀ ਆਨਸਰ ਕਰਨੇ ਆ ਐਮਸੀਕਿਊ ਆ ਜਾਂਦੇ ਆ ਬਟ ਘੱਟ ਚਾਂਸਸ ਨੇ ਐਮਸੀਕਿਊ ਆਉਣ ਦੇ ਜ਼ਿਆਦਾ ਇਹੀ ਮੇਨ ਟਾਈਪਸ ਨੇ ਸੋ ਇਹਨਾਂ ਟਾਈਪਸ ਨੂੰ ਜਿਵੇਂ ਮੈਂ ਅਟੈਂਪਟ ਕੀਤਾ ਤੁਸੀਂ ਵੀ ਦੁਬਾਰਾ ਫੁੱਲ ਰੀਡਿੰਗ ਨੂੰ ਪ੍ਰਿੰਟ ਆਊਟਸ ਲੈ ਕੇ ਅਟੈਂਪਟ ਕਰਿਓ ਵਿਦਆਊਟ ਪ੍ਰਿੰਟ ਆਊਟਸ ਨਾ ਕਰਿਓ ਠੀਕ ਹੈ ਸੋ ਜਿਨ੍ਹਾਂ ਕੋਲ ਪ੍ਰਿੰਟ ਆਊਟਸ ਨਹੀਂ ਹੈਗੇ ਅਗਲੀ ਰੀਡਿੰਗ ਜਿੰਨੀ ਵੀ ਆ ਸਾਰੇ ਪ੍ਰਿੰਟ ਆਊਟਸ ਲੈ ਲਓ ਜੇ ਤੁਸੀਂ 1 by 1 ਲੈਣੇ ਹੋ ਤਾਂ 5th ਰੀਡਿੰਗ ਦੇ ਪ੍ਰਿੰਟ ਆਊਟਸ ਲੈ ਕੇ ਫੇਰ ਹੀ ਕਰਿਓ ਜੋ ਹੁਣ ਜਸਟ 2 ਮਿੰਟ ਦਾ ਰੁਕੋ 2 ਮਿੰਟ ਤੋਂ ਬਾਅਦ ਤੁਹਾਡੀ ਕਲਾਸ ਸਟਾਰਟ ਕਰਦੇ ਆ
ਕੱਪੜੇ ਇੱਥੇ ਪਏ ਹੋਣਗੇ ਧੋਣ ਨੂੰ ਦਿੱਤੇ ਇੱਕ ਧੋਣ ਵਾਲਾ ਹੋਊਗਾ ਨਵੇਂ ਅੰਦਰ ਪਏ ਅਲਮਾਰੀ 'ਚ ਅਲਮਾਰੀ 'ਚ ਪਏ ਆ ਬੈਗ ਦੇ 'ਚ Okay, class, good morning. May I audible? Good morning, ma'am. ਗੁੱਡ ਮਾਰਨਿੰਗ ਮੈਮ Very good morning ਜੀ। Firstly ਤਾਂ ਬੱਚੇ ਜਿਵੇਂ ਆ Redmi Prime 9 6463 ਜਿਹੜੇ ਵੀ ਤੁਹਾਡੇ ਨਾਮ ਇਹ ਰੱਖੇ ਹੋਏ ਨੇ Redmi 9A ਤੁਸੀਂ ਆਪਣਾ ਆਪਣਾ ਨੇਮ ਭਰੋ ਜੀ ਜਿਹੜਾ ਤੁਸੀਂ ਡੇਲੀ ਰਜਿਸਟ੍ਰੇਸ਼ਨ ਭਰ ਟਾਈਮ ਦਿਓ ਦਿੱਤਾ ਡੇਲੀ ਸੀ ਚੇਂਜ ਹੋ ਜਾਂਦਾ ਬੱਚੇ ਡੇਲੀ ਕਿਉਂਕਿ ਅਦਰਵਾਈਜ਼ ਮੀਟਿੰਗ ਜੁਆਇਨ ਨਹੀਂ ਨਾ ਹੋਣੀ ਕਿਉਂਕਿ ਜਿੰਨਾ ਟਾਈਮ ਤੁਹਾਨੂੰ ਪਤਾ ਹੀ ਨਹੀਂ ਵੀ ਤੁਸੀਂ ਕੌਣ ਹੋ। ਜਦੋਂ ਪਾਸਵਰਡ ਕਰੋ ਪਾਉਨੇ ਹੋ ਮੈਮ ਉਹਦੇ ਥੱਲੇ ਲਿਖ ਦੋ ਫੇਰ ਨਹੀਂ ਡੇਲੀ ਲਿਖਣਾ ਪੈਣਾ। ਕਰੋ ਜੀ ਸਾਰੇ ਚੇਂਜ।
ਬੱਚੇ 6438 ਵਾਲੇ ਤੁਹਾਨੂੰ ਆਪਣਾ ਨਾਮ ਦੱਸੋ ਬੱਚੇ ਤੇ ਇੱਥੇ ਲਿਖੋ ਵੀ। ਗੁੱਡ ਮਾਰਨਿੰਗ ਮੈਮ, ਮੈਂ ਆਪਣਾ ਨੇਮ ਚੇਂਜ ਕੀਤਾ ਹੈ ਬਟ ਪਤਾ ਨਹੀਂ ਕਿਉਂ ਨਹੀਂ ਅਪਡੇਟ ਹੋ ਰਿਹਾ। ਤੁਹਾਡਾ ਨਾਮ ਵੈਸੇ ਕੀ ਹੈ ਬੱਚੇ? ਮੈਮ ਅਮਨ। ਓਕੇ ਜੀ। ਓਕੇ ਬੱਚੇ, ਅੱਜ ਪਹਿਲਾ ਟਾਸਕ ਦੇਖਦੇ ਹਾਂ। ਵੈਸੇ ਅੱਜ ਤੁਹਾਨੂੰ ਪੋਸਟ ਡਿਸਕਸ਼ਨ ਮਿਲੂਗੀ। ਪੋਸਟ ਡਿਸਕਸ਼ਨ ਕੀ ਹੈ ਕਿ ਮੈਂ ਕੱਲਾ ਕੁਐਸਚਨ ਸਮਝਾਉਂਗੀ, 40 ਮਿੰਟਸ ਦੇਵਾਂਗੀ, ਲਿਖੋਗੇ ਖੁਦ, ਮੈਮ ਦੇ ਨੰਬਰ ਤੇ ਸ਼ੇਅਰ ਕਰੋਗੇ ਤੇ ਲਾਸਟ ਦੇ ਉੱਪਰ ਮੈਂ ਕਰਾਉਂਗੀ ਵੀ ਇਹਨੂੰ ਕਿਵੇਂ ਕਰ ਸਕਦੇ ਸੀ। 23 ਦਸੰਬਰ ਵਾਲਾ ਟਾਸਕ ਸੀ, ਐਗਜ਼ਾਮ ਦੇ ਵਿੱਚ ਸੇਮ ਟਾਸਕ ਆਇਆ, ਠੀਕ ਹੈ ਜੀ। ਸੋ ਸਟੇਟਮੈਂਟ ਕੀ ਹੈ, ਕਹਿੰਦੇ ਨਾਊਅਡੇਜ਼ ਜਿਹੜੇ ਪਬਲਿਕ ਟਰਾਂਸਪੋਰਟ ਦੇ ਪ੍ਰਾਈਸ ਨੇ ਉਹ ਕਨਸਟੈਂਟਲੀ ਇਨਕਰੀਜ਼ ਹੋਈ ਜਾਂਦੇ ਨੇ। ਪਬਲਿਕ ਟਰਾਂਸਪੋਰਟ ਦੇ ਪ੍ਰਾਈਸ
ਤੇਜ਼ੀ ਨਾਲ ਕੀ ਹੋ ਰਹੇ ਨੇ, ਵੱਧਦੇ ਜਾ ਰਹੇ ਨੇ। ਵਾਈ ਡੂ ਯੂ ਥਿੰਕ ਦਿਸ ਇਜ਼ ਹੈਪਨਿੰਗ, ਤੁਹਾਨੂੰ ਕਿਉਂ ਲੱਗਦਾ ਵੀ ਇਹ ਚੀਜ਼ ਹੋ ਰਹੀ ਹੈ। ਮਤਲਬ ਫਸਟ ਬੀਪੀ ਫॉर ਰੀਜ਼ਨਸ, ਹਾਊ ਕੈਨ ਦਿਸ ਪ੍ਰੋਬਲਮ ਬੀ ਫੇਸਡ ਜਾਂ ਸੋਲਵਡ, ਇਸ ਪ੍ਰੋਬਲਮ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈ। ਤਾਂ then BP2 is for solutions, intro, journal line, then rephrase and thesis statement, BP1 reasons, BP2 solutions, conclusion, problem plus solution, reason plus solution ਇੱਕ ਇੱਕ। ਮੈਮ Clear ਬੱਚੇ ਸਾਰੇ? ਤੇ ਦੋਵੇਂ ਚੀਜ਼ਾਂ ਮੈਂਸ਼ਨ ਕਰਾਂਗੇ, ਕੀ ਰੀਜ਼ਨ ਆ ਤੇ ਕੀ ਇਹਨੂੰ ਸੋਲਵ ਕੀਤਾ ਜਾ ਸਕਦਾ, ਇਹਦੇ ਪੁਆਇੰਟ। ਹਾਂਜੀ ਬੱਚੇ, ਬਾਕੀ ਤੁਹਾਡੇ ਆਪਣਾ ਪਰਸਨਲ ਰਹੂਗਾ ਕਿ ਤੁਸੀਂ ਕਿਵੇਂ ਅਟੈਂਪਟ ਕਰੋਗੇ। ਠੀਕ ਹੈ ਬੱਚੇ, ਸਟੇਟਮੈਂਟ ਸਮਝ ਆ ਗਈ ਸਾਰਿਆਂ ਨੂੰ। ਦੈਨ ਦੇਖੋ ਜੀ 11:15 ਹੋਏ ਨੇ, 40 ਮਿੰਟਸ ਦਾ ਟਾਈਮ ਹੈ। ਆਪਣੀ ਰਾਈਟਿੰਗ ਅਟੈਂਪਟ ਕਰੋ ਸਹੀ 40 ਮਿੰਟ ਲਗਾ ਕੇ, ਫਿਰ ਸਹੀ ਸਹੀ ਕਲੀਅਰ ਪਿਕਚਰ ਤੇ ਸਹੀ ਹੈਂਡ ਰਾਈਟਿੰਗ ਦੇ ਵਿੱਚ ਸ਼ੇਅਰ ਕਰੋਗੇ। ਠੀਕ ਹੈ ਬੱਚੇ, ਸੋ ਯੋਰ ਟਾਈਮ ਸਟਾਰਟਸ ਨਾਓ, ਕਰ ਦੋ ਸ਼ੁਰੂ ਜੀ। ਮੈਮ ਪੁਆਇੰਟ ਬਾਅਦ ਚ ਡਿਸਕਸ਼ਨ ਕਰਵਾਓਗੇ? ਹਾਂਜੀ ਹਾਂਜੀ, ਬਾਅਦ ਚੋਂ ਸਾਰਾ। ਓਕੇ ਮੈਮ। ਓਕੇ ਜੀ। डिटेल च ਤਾਂ ਮੈਂ ਸਾਰਾ ਕਰਵਾਉਂਗੀ ਹੀ ਕਰਵਾਉਂਗੀ, ਬਟ ਹੁਣ ਇੱਕ ਵਾਰ ਤੁਹਾਡੀ ਪ੍ਰੈਕਟਿਸ ਕਰਵਾ ਰਹੇ ਹਾਂ ਵੀ ਤੁਸੀਂ ਕਿਵੇਂ ਅਟੈਂਪਟ ਕਰਦੇ ਹੋ। ਠੀਕ ਹੈ, ਤੁਸੀਂ ਆਪਣਾ ਲਿਖ ਕੇ ਭੇਜੋਗੇ, ਬਾਅਦ ਚੋਂ ਮੈਂ ਸਾਰਾ ਹੀ ਕਰਵਾਉਂਗੀ। ਮੈਮ ਇੱਕ ਵਾਰੀ ਸਟੇਟਮੈਂਟ ਦੁਬਾਰਾ ਸਮਝਾ ਦਿਓ। ਸਟੇਟਮੈਂਟ ਇਹ ਹੈ ਜੀ ਵੀ ਨਾਊਅਡੇਜ਼ ਜਿਹੜਾ ਪਬਲਿਕ ਟਰਾਂਸਪੋਰਟੇਸ਼ਨ ਆ ਉਹਦੇ ਪ੍ਰਾਈਸਿਸ ਨੇ ਉਹ ਕਨਸਟੈਂਟਲੀ ਤੇਜ਼ੀ ਨਾਲ ਕੀ ਹੋ ਰਹੇ ਨੇ, ਇਨਕਰੀਜ਼ ਹੋ ਰਹੇ ਨੇ। ਪਹਿਲਾਂ ਕਹਿੰਦੇ ਇਹਦੇ ਰੀਜ਼ਨ ਦੱਸੋ ਤੇ ਸੈਕਿੰਡ ਦੱਸੋ ਵੀ ਇਹ ਪ੍ਰੋਬਲਮ ਨੂੰ ਕਿਵੇਂ ਸੋਲਵ ਕੀਤਾ ਜਾ ਸਕਦਾ। ਠੀਕ ਹੈ ਜੀ, ਤੁਹਾਡੇ ਸਾਰਿਆਂ ਕੋਲ 11 ਤੱਕ ਦਾ ਟਾਈਮ ਹੈ, 11 ਵਜੇ ਤੱਕ ਦਾ 40 ਮਿੰਟਸ ਨੇ। ਠੀਕ ਹੈ ਜੀ, ਓਕੇ ਮੈਮ। ਕਰ ਦੋ ਸ਼ੁਰੂ।
ਹੈਲੋ ਹਾਂਜੀ ਮੈਮ ਆਪਾਂ ਮਹਿੰਗਾਈ ਨੂੰ ਕੀ ਕਹਿ ਸਕਦੇ ਆ ਕਿਹਨੂੰ ਇਨਫਲੇਸ਼ਨ ਜੀ ਮੈਮ ਹਾਂਜੀ ਮਹਿੰਗਾਈ ਨੂੰ ਹਾਂਜੀ ਹਾਂਜੀ
ओके बच्चे करिए शुरू। ਯੈਸ ਮੈਮ। ਓਕੇ ਜੀ ਦੈਨ ਪਹਿਲਾਂ ਦੇਖੋ ਹੁਣ ਆਪਾਂ ਇਹਨੂੰ ਕਰ ਕਿਵੇਂ ਸਕਦੇ ਸੀਗੇ ਟਾਸਕ ਨੂੰ। ਇੰਟਰੋ ਆਪਾਂ ਜੀਰਨ ਮਤਲਬ ਓਇੰਗ ਟੂ ਨਾਲ ਬਣਾਤੀ ਆਈਐਨਜੀ ਦੇ ਨਾਲ। ਓਇੰਗ ਟੂ ਮਾਡਰਨਾਈਜ਼ਡ ਏਰਾ cost मतलब price of public transportation is increasing day by day. I believe that I ponder that there are various reasons behind this notion and some solutions can be taken to tackle hunda deal karna solve karna this issue which I will discuss in upcoming paragraphs। ਇੱਥੇ ਆਪਾਂ ਜੀ ਕਰਤਾ rephrase ਇਹਦੀ ਜਰਨਲ ਸਟੇਟਮੈਂਟ ਆਪਾਂ ਨਹੀਂ ਦਿੱਤੀ ਕਿਉਂਕਿ ਜ਼ਰੂਰੀ ਨਹੀਂ ਹੁੰਦਾ ਆਪਸ਼ਨਲ ਹੁੰਦੀ ਹੈ। ਆਪਾਂ ਕੀ ਕਿਹਾ ਕਿ ਓਇੰਗ ਟੂ ਮਾਡਰਨਾਈਜ਼ਡ ਏਰਾ ਜਿਹੜੇ ਕੀ ਨੇ ਕਾਸਟ ਹੈ ਜਾਂ ਪ੍ਰਾਈਸ ਨੇ ਪਬਲਿਕ ਵਹੀਕਲਸ ਦੇ ਡੇ ਬਾਏ ਡੇ ਇਨਕਰੀਜ਼ ਹੋਈ ਜਾਂਦੇ ਨੇ। ਇਹਦੇ ਪਿੱਛੇ ਬਹੁਤ ਸਾਰੇ ਰੀਜ਼ਨਸ ਨੇ ਤੇ ਮੈਂ ਕਿ ਇਹਦੇ ਵਿੱਚ ਸੋਲਿਊਸ਼ਨਸ ਵੀ ਨੇ ਜਿਨ੍ਹਾਂ ਨਾਲ ਆਪਾਂ ਇਹ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹਾਂ ਤੇ ਮੈਂ ਜਿਹਨੂੰ ਡਿਸਕਸ ਕਰੂੰਗਾ ਆਉਣ ਵਾਲੇ ਪੈਰਾਗ੍ਰਾਫ ਦੇ ਵਿੱਚ ਅਪਕਮਿੰਗ ਪੈਰਾਗ੍ਰਾਫਸ ਜਾਂ ਫੋਰਥਕਮਿੰਗ ਪੈਰਾਗ੍ਰਾਫਸ। ਦੈਨ ਆਪਾਂ ਕੰਟੀਨਿਊ ਹੋਵਾਂਗੇ ਜੀ BB1 ਦੇ ਨਾਲ ਜਿਹਦੇ ਵਿੱਚ ਕੀ ਦੇਵਾਂਗੇ ਆਪਾਂ ਰੀਜ਼ਨਸ ਦੇਵਾਂਗੇ। ਫਸਟ ਕੀ ਹੈ ਕਹਿੰਦੇ ਵਿਦ ਦਾ ਵਿਊ ਟੂ ਡਿਸਕਸ ਕਨੈਕਟਰ ਯੂਜ਼ ਕੀਤਾ ਵਿਦ ਦਾ ਵਿਊ ਟੂ ਡਿਸਕਸ ਵਾਈ ਕਹਿੰਦੇ ਕਿਉਂ ਜਿਹੜੇ ਪ੍ਰਾਈਸਿਸ ਨੇ ਪਬਲਿਕ ਟਰਾਂਸਪੋਰਟੇਸ਼ਨ ਦੇ ਆਰ ਬੂਮਿੰਗ ਕੀ ਹੁੰਦਾ ਇਨਕਰੀਜ਼ ਵੀ ਕਿਉਂ ਜਿਹੜੇ ਪਬਲਿਕ ਟਰਾਂਸਪੋਰਟੇਸ਼ਨ ਦੇ ਪ੍ਰਾਈਸਿਸ ਨੇ ਉਹ ਇਨਕਰੀਜ਼ ਹੋ ਰਹੇ ਨੇ। ਪੈਰਾਮਾਊਂਟ ਰੀਜ਼ਨ ਕੀ ਹੈ ਐਕਸਪੈਂਸਿਸ ਆਫ ਡਰਾਈਵਰਾਂ ਦੇ ਖਰਚੇ ਕਹਿੰਦੇ ਟੂ ਐਕਸਪਲੇਨ ਇਟ in this fast paced era due to reasonable consumption fossil fuels such as oils petrol or diesel are becoming more precious which is almost imperative for running the vehicle। ਫਿਰ ਕੀ ਕਿਹਾ ਕਹਿੰਦੇ ਜਿਹੜੀ ਅੱਜ ਦੀ ਦੁਨੀਆ ਹੈਗੀ ਇਹਦੇ ਵਿੱਚ ਜਿਹੜੀ ਕੰਜ਼ੰਪਸ਼ਨ ਹੈ ਜਿਵੇਂ ਫੋਸਿਲ ਫਿਊਲ ਤੇਲ ਪੈਟਰੋਲ ਜਾਂ ਡੀਜ਼ਲ ਹੋ ਗਿਆ ਬਹੁਤ ਜ਼ਿਆਦਾ ਕੀਮਤੀ ਹੋਈ ਜਾਂਦੇ ਨੇ ਕਿਉਂਕਿ ਕਹਿੰਦੇ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ ਜੇ ਕੋਈ ਵੀ ਗੱਡੀ ਚਲਾਉਣੀ ਆ। ਹੁਣ ਕੋਈ ਗੱਡੀ ਪੈਟਰੋਲ ਤੇ ਚੱਲਦੀ ਹੈ ਕੋਈ ਡੀਜ਼ਲ ਤੇ ਚੱਲਦੀ ਹੈ ਪਰ ਉਹਦੇ ਬਿਨਾਂ ਨਹੀਂ ਨਾ ਚੱਲਦੀ। ਕਹਿੰਦੇ ਇਨ ਆਰਡਰ ਟੂ ਹੈਵ ਸਫੀਸ਼ੀਐਂਟ amount of fuel in automobiles driver need to pay more amount of money ਤੇ ਕਹਿੰਦੇ ਕੀ ਚੀਜ਼ ਹੈ ਕਹਿੰਦੇ ਵੀ sufficient ਹੁੰਦਾ ਸਹੀ ਜੀ ਮਾਤਰਾ ਕਿਹੜੀ ਚੀਜ਼ ਦੀ ਵੀ ਫਿਊਲਸ ਦੇ ਵਿੱਚ ਆਟੋਮੋਬਾਈਲ ਹੋਵੇ ਤਾਂ ਡਰਾਈਵਰ ਨੂੰ ਕੀ ਕਰਨਾ ਪੈਂਦਾ ਪੈਸੇ ਉਹਦੇ ਉੱਤੇ ਇਨਵੈਸਟ ਕਰਨੇ ਪੈਂਦੇ ਨੇ ਐਂਡ ਦੇ ਕੈਨ ਫੁਲਫਿਲ ਸੱਚ ਕਾਸਟ ਓਨਲੀ ਬਾਏ ਰਾਈਜ਼ਿੰਗ ਮਨੀ ਫਰੋਮ ਪੈਸੇਂਜਰ ਤੇ ਕਹਿੰਦੇ ਉਹਨੂੰ ਉਹ ਭਰ ਕਿਵੇਂ ਸਕਦੇ ਨੇ। ਹੁਣ ਗੱਡੀ ਹੈ ਗੱਡੀ ਦੇ ਵਿੱਚ ਜਿਹੜਾ ਪੈਟਰੋਲ ਪਾਉਣਾ ਹੁਣ ਬੱਸ ਹੈ ਬੱਸ ਦੇ ਵਿੱਚ ਪੈਟਰੋਲ ਪਾਉਣਾ ਉਹ ਕਿੱਥੋਂ ਪਊਗਾ
ਜੇ ਆਪਾਂ ਪੈਸਾ ਦੇਵਾਂਗੇ ਤਾਂ ਹੀ ਭਰੂਗਾ ਜੀ। ਤਾਂ ਕਰਕੇ ਕਹਿੰਦੇ ਉਹਦੇ ਐਕਸਪੈਂਸਿਵ ਪੈਸੇ ਆ ਉਹ ਤੋਂ ਵੱਧ ਚਾਰਜ ਕੀਤਾ ਜਾਂਦਾ ਹੈ, ਵੀ ਜਿਹੜਾ ਪੈਸਾ ਕਸਟਮਰਸ ਤੋਂ ਆਊਗਾ ਜਾਂ ਟਰੈਵਲਰਸ ਤੋਂ ਆਊਗਾ ਉਹਦੇ ਨਾਲ ਉਹ ਫਿਊਲਸ ਮਤਲਬ ਪੈਟਰੋਲ ਜਾਂ ਡੀਜ਼ਲ ਆਪਣੀ ਗੱਡੀ ਦੇ ਵਿੱਚ ਪਵਾ ਸਕਣ। ਠੀਕ ਹੈ ਜੀ। ਤੇ ਆਪਣੇ ਕੀ ਕਰ ਲੈਣਾ ਐਂਡ ਸੇਵਿੰਗ ਮਨੀ ਫॉर ਕੈਟਰਿੰਗ देयर ਨੀਡਸ ਐਜ਼ ਵੈਲ ਐਜ਼, ਤੇ ਆਪਣੀਆਂ ਨੀਡਸ ਨੂੰ ਵੀ ਪੂਰੀਆਂ ਕਰ ਸਕਣ। ਸੋ ਇਟ ਇਜ਼ ਅ ਮੇਜਰ ਰੀਜ਼ਨ ਟੂ ਰਾਈਜ਼ ਜਾਂ ਰਾਈਜ਼ changes in public modes of transportation in any notion। ਤੇ ਕਹਿੰਦੇ ਇਹੀ ਰੀਜ਼ਨ ਆ ਵੀ ਜਿਹੜੀ ਕਾਸਟ ਆ ਉਹ ਵੱਧਦੀ ਜਾ ਰਹੀ ਹੈਗੀ। ਠੀਕ ਹੈ ਬੱਚੇ ਜੀ। BP1 ਯੈਸ ਮੈਮ। Yes, then ma'am. BP2 ਦੇਖਦੇ ਹਾਂ ਜੀ। ਡਿਸਪਾਈਟ the aforementioned view, ਉੱਪਰ ਦਿੱਤੇ ਵਿਊ ਤੋਂ ਬਿਨਾ ਕਹਿੰਦੇ ਬਹੁਤ ਸਾਰੇ ਸੋਲਿਊਸ਼ਨਸ ਨੇ ਇਹ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ। the prime one ਕੀ ਹੈ, individual should elevate the usage of private cars or vehicle। ਕਹਿੰਦੇ ਇੰਡੀਵਿਜੂਅਲ ਨੂੰ ਕੀ ਕਰਨਾ ਚਾਹੀਦਾ, ਯੂਜ਼ ਘਟਾ ਦੇਣਾ ਚਾਹੀਦਾ ਕਿਹੜੀ ਚੀਜ਼ ਦਾ, ਪ੍ਰਾਈਵੇਟ ਕਾਰਸ ਜਾਂ ਬਾਈਕ ਦਾ। ਮਤਲਬ ਹਰੇਕ ਕੋਲੇ ਆਪਦੀ ਆਪਦੀ ਗੱਡੀ ਆ, ਹਰੇਕ ਕੋਲੇ ਆਪਦਾ ਆਪਦਾ ਮੋਟਰਸਾਈਕਲ ਆ, ਕਹਿੰਦੇ ਉਹਦਾ ਯੂਜ਼ ਘਟਾ ਦਿਓ। ਟੂ ਬੀ ਮੋਰ ਪ੍ਰੀਸਾਈਜ਼ ਇਹਨੂੰ ਐਕਸਪਲੇਨ ਕਰਦੇ ਆ। ਸਿੰਸ ਕਹਿੰਦੇ ਜਦੋਂ ਤੋਂ ਕਹਿੰਦੇ ਜਿਹੜੇ ਲੋਕ ਨੇ, ਫੋਕਸ ਨੇ, ਪੀਪਲ ਨੇ, ਉਹ ਪ੍ਰੈਫਰ ਕਰਨ ਲੱਗ ਗਏ ਪਰਸਨਲ ਮੋਡਸ ਟੂ ਰੀਚ ਐਟ ਸਪੈਸੀਫਿਕ ਟਾਈਮ। ਵੀ ਕੋਈ ਵੀ ਆਪਣਾ ਪਬਲਿਕ ਦੀ ਜਗ੍ਹਾ ਪ੍ਰਾਈਵੇਟ ਵਹੀਕਲ ਕਿਤੇ ਵੀ ਜਗ੍ਹਾ ਤੇ ਇੱਕ ਸਪੈਸੀਫਿਕ ਟਾਈਮ ਤੇ ਪਹੁੰਚਣ ਦੇ ਲਈ। ਹਾਊਐਵਰ ਮੋਰ ਯੂਟਿਲਾਈਜੇਸ਼ਨ ਆਫ ਵਹੀਕਲਸ ਇਜ਼ ਦਾ ਰੀਜ਼ਨ ਫॉर ਰਿਡਕਸ਼ਨ ਇਨ ਕੁਆਂਟੀਟੀ ਆਫ ਰਿਸੋਰਸਿਸ। ਤੇ ਕਹਿੰਦੇ ਜਿਵੇਂ ਜਿਵੇਂ ਉਹਨਾਂ ਦਾ ਵਹੀਕਲ ਵਧੀ ਜਾਂਦੇ ਨੇ, ਉਹ ਜ਼ਿਆਦਾ ਯੂਟਿਲਾਈਜ਼ ਕਰਦੇ ਨੇ, ਇਹਦੇ ਨਾਲ ਕੀ ਹੋ ਗਏ, ਰਿਸੋਰਸਿਸ ਘਟੀ ਜਾਂਦੇ ਨੇ। ਹੁਣ ਕਿੱਥੇ ਤਾਂ ਥੋੜੀਆਂ ਜਿਹੀਆਂ ਗੱਡੀਆਂ ਚੱਲਣੀਆਂ, ਕਿੱਥੇ ਹੁਣ ਹਰੇਕ ਬੰਦੇ ਕੋਲ ਆਪਦੀ ਗੱਡੀ ਆ, ਹਰੇਕ ਬੰਦਾ ਪੈਟਰੋਲ ਪਵਾਉਂਦਾ, ਉਹ ਪੈਟਰੋਲ ਡੇ ਬਾਏ ਡੇ ਘਟੀ ਹੋਈ ਜਾਂਦਾ ਗਾ। ਰਿਸੋਰਸਿਸ ਮਤਲਬ ਡੀਜ਼ਲ, ਪੈਟਰੋਲ ਜਿਹੜੇ ਫੋਸਿਲ ਫਿਊਲਸ ਨੇ। ਕਹਿੰਦੇ ਫਿਰ ਕੀ ਹੈ, therefore it is a significant to eliminate count of private automobiles on roads। ਕਹਿੰਦੇ ਇਹ ਕੀ ਜ਼ਰੂਰੀ ਹੈ ਕਿ ਇਹਨੂੰ ਐਲੀਮੀਨੇਟ ਕਰਨਾ, ਘਟਾਉਣਾ, ਮਤਲਬ ਪ੍ਰਾਈਵੇਟ ਵਹੀਕਲਸ ਦੇ ਜਿਹੜੇ ਨੰਬਰ ਨੇ ਰੋਡਸ ਦੇ ਉੱਪਰ, ਮਤਲਬ ਜਿੰਨੇ ਪ੍ਰਾਈਵੇਟ ਵਹੀਕਲ ਯੂਜ਼ ਹੋ ਰਹੇ ਨੇ ਉਹਨਾਂ ਨੂੰ ਘਟਾਉਣਾ ਚਾਹੀਦਾ। ਬਾਏ ਵਿਚ ਲੈਸ ਫੋਸਿਲ ਫਿਊਲ ਮਾਈਟ ਬੀ ਯੂਜ਼, ਜਿਹਦੇ ਨਾਲ ਕੀ ਹੋਊਗਾ, ਘੱਟ ਫੋਸਿਲ ਫਿਊਲਸ ਯੂਜ਼ ਹੋਣਗੇ। ਇਨ ਐਡੀਸ਼ਨ ਇਟ ਵਿਲ ਹੈਲਪ ਜਾਂ ਅਸਿਸਟ ਕਰੂਗਾ ਬੈਲੈਂਸ ਕਰਨ ਨੂੰ ਕਿਹਦਾ, ਪ੍ਰਾਈਸ ਇਨ ਪਬਲਿਕ ਟਰਾਂਸਪੋਰਟੇਸ਼ਨ। ਵੀ ਜਿਹੜਾ ਪਬਲਿਕ ਦਾ ਟਰਾਂਸਪੋਰਟੇਸ਼ਨ ਦਾ ਪ੍ਰਾਈਸ ਵੱਧ ਰਹੇ ਨੇ ਉਹ ਵੀ ਸਟੇਬਲ ਹੋ ਜਾਣਗੇ। ਐਜ਼ ਲੈਸ ਪਾਵਰ ਰਿਸੋਰਸਿਸ ਸ਼ੁੱਡ ਬੀ ਨੀਡਡ ਦੈਟ ਫਰਦਰ ਹੈਲਪ ਟੂ ਕੱਟ ਡਾਊਨ ਚਾਰजेस। ਤੇ ਕਹਿੰਦੇ ਐਜ਼ ਜਿਵੇਂ ਲੈਸ ਪਾਵਰ ਸੋਰਸਿਸ ਨੇ, ਜੀ ਮਤਲਬ ਡੀਜ਼ਲ ਪੈਟਰੋਲ ਨੂੰ ਕਿਹਾ, ਉਹਨਾਂ ਦੀ ਘੱਟ ਲੋੜ ਪਊਗੀ ਗੱਡੀਆਂ ਨੂੰ ਚਲਾਉਣ ਦੇ ਲਈ, ਤੇ ਲੋਕਾਂ ਤੋਂ ਵੀ ਫਿਰ ਘੱਟ ਪੈਸਾ ਲੈ ਜਾਊ। ਤਾਂ ਕਰਕੇ ਕਹਿੰਦੇ ਹੈਲਪਫੁਲ ਸੋਲਿਊਸ਼ਨ ਆ ਕੀ ਕਰਨਾ, ਰੀਸੋਲਵ ਦਾ ਇਸ਼ੂ ਆਫ ਹਾਇਰ ਕਾਸਟ, ਇਹ ਇਸ਼ੂ ਨੂੰ ਸੋਲਵ ਕਰਨ ਦੇ ਲਈ। ਠੀਕ ਹੈ ਜੀ। BP2 Yes, ma'am. ਲਾਸਟ ਕਨਕਲੂਜਨ ਰਹਿ ਗਿਆ। ਇਨ ਕਨਕਲੂਜਨ ਕਹਿੰਦੇ ਇਹ ਚੀਜ਼ ਕੁਆਇਟ ਐਵੀਡੈਂਟ ਆ ਕਿ ਜਿਹੜਾ ਐਕਸਪੈਂਡੀਚਰ ਆ ਪਬਲਿਕ ਮੋਡਸ ਦਾ, ਡਰਾਈਵਰ ਇਜ਼ ਦਾ ਮੇਨ ਰੀਜ਼ਨ ਟੂ ਰਾਈਜ਼ ਦਾ ਕਾਸਟ। ਵੀ ਜਿਹੜੇ ਪਬਲਿਕ ਵਹੀਕਲ ਦੇ ਖਰਚੇ ਵਧੀਆ, ਉਹਨਾਂ ਦਾ ਮੇਨ ਰੀਜ਼ਨ ਕੀ ਹੈ, ਵੀ ਡਰਾਈਵਰ ਨੇ। ਤੇ ਦਿਸ ਨੋਸ਼ਨ ਕੈਨ ਬੀ ਟੈਕਲ ਬਾਈ ਰਿਡਿਊਸਿੰਗ ਦਾ ਨੰਬਰ ਆਫ ਪਰਸਨਲ ਆਟੋਮੋਬਾਈਲਸ ਔਨ ਦਾ ਰੋਡ। ਕਹਿੰਦੇ ਨੇ ਸੋਲਵ ਕਿਵੇਂ ਕਰ ਸਕਦੇ ਆ, ਵੀ ਜੇ ਆਪਾਂ ਪ੍ਰਾਈਵੇਟ ਵਹੀਕਲਸ ਨੂੰ ਰੋਡ ਦੇ ਉੱਪਰੋਂ ਘਟਾ ਦਾਂਗੇ। ਠੀਕ ਹੈ ਰਜੇ। Yes, ma'am. ਯੈਸ ਮੈਮ। ਮੈਮ ਇਹ ਸਟੇਟਮੈਂਟ ਸ਼ੋ ਕਰਿਓ। ਮੈਮ ਸਟੇਟਮੈਂਟ ਸ਼ੋ ਕਰਿਓ। ਤੁਸੀਂ ਬੱਚੇ ਇਹਨੂੰ ਇਹ ਵੀ ਲਿਖ ਸਕਦੇ ਸੀ, ਇਹ ਟਾਸਕ ਨੂੰ, ਵੀ ਜਿਵੇਂ ਹੁਣ ਆਪਾਂ ਕੀ ਕਹਿ ਸਕਦੇ ਸੀ, ਵੀ ਨਾਊਅਡੇਜ਼ ਕਿਹਦੀ ਪ੍ਰੋਬਲਮ ਆ ਰਹੀ ਹੈ, ਵੀ ਜਿਹੜੇ ਫੋਸਿਲ ਫਿਊਲਸ ਨੇ ਉਹ ਕੀ ਨੇ, ਉਹ ਘਟੀ ਜਾਂਦੇ ਨੇ, ਤੇ ਜਿਹੜੇ ਪਬਲਿਕ ਵਹੀਕਲਸ ਨੇ ਉਹ ਵਧੀ ਜਾਂਦੇ ਨੇ। ਤੇ ਉਹ ਪਬਲਿਕ ਵਹੀਕਲ ਵੀ ਵਧੀ ਪ੍ਰਾਈਵੇਟ ਵਹੀਕਲ ਵਧੀ ਜਾਂਦੇ ਨੇ, ਤਾਂ ਕਰਕੇ ਕੀ ਕਰ ਰਹੇ ਨੇ, ਵੀ ਉਹ ਉਸ ਚੀਜ਼ ਨੂੰ ਵਧਾ ਰਹੇ ਨੇ। ਫੋਸਿਲ ਫਿਊਲਸ ਤੇ ਵੀ ਤੁਸੀਂ ਬਣਾ ਸਕਦੇ ਸੀ। ਠੀਕ ਹੈ ਜੀ।
ਸਕਰੀਨਸ਼ਾਟ ਲੈ ਲਓ ਬੱਚੇ, ਜੇ ਡਾਊਟ ਰਹਿ ਗਿਆ ਤਾਂ ਪੁੱਛ ਲਓ। ਮੈਮ 에ਅਰ ਪੋਲੂਸ਼ਨ ਬਾਰੇ ਲਿਖ ਸਕਦੇ ਹਾਂ? ਪਤਾ ਨਹੀਂ ਸਕਰੀਨਸ਼ਾਟ ਹੋਇਆ ਸ਼ੋ ਕਰਿਓ। 에ਅਰ ਪੋਲਿਊਸ਼ਨ ਨੂੰ ਕਿਵੇਂ ਲਿਖੋਗੇ? ਮੈਮ 에ਅਰ ਪੋਲੂਸ਼ਨ ਇਨਕਰੀਜ਼ਿੰਗ ਹੋ ਜਾਂਦਾ ਹੈ, ਫਿਰ ਉਹਨਾਂ ਦੀ ਗਵਰਨਮੈਂਟ ਨੇ ਪ੍ਰਾਈਸ ਇਨਕਰੀਜ਼ ਕਰਤਾ, ਫਿਰ ਕਿਉਂਕਿ ਇਹ ਟਿਕਟ ਇਨਕਰੀਜ਼ ਹੋਏਗੀ ਤਾਂ ਪੀਪਲ ਘੱਟ ਯੂਜ਼ ਕਰਨਗੇ। ਕਰ ਸਕਦੇ ਹੋ 50-50 ਜਿਹਾ ਹੀ ਹੈ, ਇਹਨੂੰ ਆਪਾਂ ਕਰਿਓ। ਬੇਸਿਕਲੀ ਉਹ ਚ ਕਰਾਂਗੇ। ਜਿਵੇਂ ਜੇ ਪ੍ਰਾਈਵੇਟ ਵਹੀਕਲਸ ਤੇ ਕੋਈ ਬੈਨ ਬੂਨ ਲੱਗਿਆ ਹੁੰਦਾ ਆਪਾਂ ਫੇਰ ਕਹਿ ਸਕਦੇ ਸੀ। ਓਕੇ ਮੈਮ। ਹਾਂਜੀ ਠੀਕ ਹੈ ਜੀ, ਹੋ ਗਿਆ ਰਾਈਟਿੰਗ ਟਾਸਕ ਕਲੀਅਰ? ਮੈਮ Yes, ma'am. ਸ਼ੋ ਕਰਿਓ ਸਕਰੀਨਸ਼ਾਟ। ਸਟੇਟਮੈਂਟ ਯੈਸ ਮੈਮ, ਲਓ ਜੀ। ਥੈਂਕ ਯੂ ਮੈਮ। ਸੋ ਜੇ ਕਿਸੇ ਨੂੰ ਬੱਚੇ ਥੋੜਾ ਬਹੁਤਾ ਵੀ ਡਾਊਟ ਆ ਤਾਂ ਪੁੱਛ ਲਓ। ਬਾਕੀ ਆਪਣਾ ਪੈਟਰਨ ਸੇਮ ਹੀ ਸੀਗਾ। ਇੰਟਰੋ ਲਈ ਜਰਨਲ ਲਾਈਨ ਦੇਵਾਂਗੇ, ਜਿਹੜੀ ਅੱਜ ਆਪਾਂ ਮਿਸ ਕਰਤੀ। ਦੈਨ ਆਪਾਂ ਕੀ ਕਰਦੇ ਹੁੰਨੇ ਆ, ਰੀਫਰੇਸ ਕਰਦੇ ਹੁੰਨੇ ਆ, ਦੈਨ ਥੀਸਿਸ ਦਿੰਨੇ ਹੁੰਨੇ ਆ। ਉਸ ਤੋਂ ਬਾਅਦ BP1 ਜਿਹੜਾ ਕਿਤੇ ਬਣਨਾ ਸੀ, ਰੀਜ਼ਨਸ ਤੇ ਬਣਨਾ ਸੀ, ਜਿਹਦੇ ਵਿੱਚ ਆਪਾਂ ਰੀਜ਼ਨਸ ਦੇਵਾਂਗੇ। ਮੋਰ ਦੈਨ 1 ਵੀ ਦੇ ਸਕਦੇ ਆ, ਜਾਂ ਇੱਕ ਰੀਜ਼ਨ ਦੇ ਕੇ ਉਹਨੂੰ ਪ੍ਰੋਪਰ ਐਕਸਪਲੇਨ ਵੀ ਕਰ ਸਕਦੇ ਆ। ਫਿਰ BP2 ਫॉर ਸੋਲਿਊਸ਼ਨ, ਜਿਹਦੇ ਵਿੱਚ ਆਪਾਂ ਸੋਲਿਊਸ਼ਨ ਦੇਵਾਂਗੇ, ਦੈਨ ਉਹਦਾ ਰਿਜ਼ਲਟ ਤੇ ਕਨਕਲੂਜਨ। ਠੀਕ ਹੈ ਬੱਚੇ ਜੀ, ਸਮਝ ਆ ਗਿਆ? ਯੈਸ ਮੈਮ। ਯੈਸ ਮੈਮ। ਯੈਸ ਓਕੇ, ਸੋ ਮੈਮ। ਅੱਜ ਸਪੀਕਿੰਗ ਦੀ ਕਲਾਸ ਲਈ ਕਿਹੜਾ ਕਿਊ ਕਾਰਡ ਕਰਨਾ ਚਾਹੋਗੇ? ਹਾਂ ਬਰਾਬਰ। ਮੈਮ 1 ਜਨਵਰੀ ਤੋਂ ਅਪ੍ਰੈਲ ਨਵਾਂ ਕਿਉਂ ਘਟ ਇਹ ਵੀ ਆਇਆ ਵਾ, ਡਿਸਕ੍ਰਾਈਬ ਅ ਫੇਮਸ ਸਾਇੰਟਿਸਟ। ਹਾਂਜੀ ਬਿਲਕੁਲ। ਮੈਮ ਇਹੀ ਕਰਵਾ ਦਿਓ। ਫੇਮਸ ਸਾਇੰਟਿਸਟ ਕਰਨਾ ਚਾਹੁੰਦੇ ਹੋ? ਯੈਸ ਮੈਮ, ਮੈਂ YouTube ਤੋਂ ਦੇਖਿਆ ਸੀ। ਮੈਮ ਨਵੀਂ PDF ਕਦੋਂ ਤੱਕ ਆ ਜੂਗੀ? ਓਕੇ ਜੀ, ਦੈਨ ਅੱਜ ਆਪਾਂ ਕਿਊ ਕਾਰਡ ਕਰਾਂਗੇ ਫੇਮਸ ਸਾਇੰਟਿਸਟ ਤੇ ਜਿਹੜਾ ਨਵਾਂ ਐਡ ਹੋਇਆ, ਡਿਸਕ੍ਰਾਈਬ ਅ ਫੇਮਸ ਸਾਇੰਟਿਸਟ। ਕੋਈ ਵੀ ਸਾਇੰਟਿਸਟ ਦੱਸ ਸਕਦੇ ਹੋ, ਬਟ ਜਿਹੜਾ ਫੇਮਸ ਆ, ਬਟ ਟਾਸਕ ਇਹ ਸੀ ਤੁਹਾਡਾ ਫੇਵਰੇਟ ਸਾਇੰਟਿਸਟ ਦੱਸਣਾ। ਯੈਸ। ਫੇਮਸ ਕੇ ਫੇਵਰੇਟ? ਫੇਵਰੇਟ ਬੱਚੇ। ਓਕੇ। ਠੀਕ ਹੈ, ਪਹਿਲਾਂ ਉਹਦੇ ਕਿਊਜ਼ ਦੇਖਦੇ ਆ। ਮੈਮ ਸਕਰੀਨ ਨਹੀਂ ਸ਼ੋ ਹੋ ਰਹੀ। ਕਰਦੇ ਆ ਬੱਚੇ, ਸਕਰੀਨ ਤੇ ਹੀ ਕਰਾਂਗੇ। ਹੈਲੋ ਮੈਮ, ਗੁੱਡ ਮਾਰਨਿੰਗ ਮੈਮ। ਟਾਸਕ ਨੂੰ ਸ਼ੋ ਕਰਿਓ, ਸ਼ੋਰਟ ਸਕਰੀਨ ਲੈਣਾ ਹੈ। ਲਓ ਜੀ। ਓਕੇ ਮੈਮ, ਡਨ। ਮੈਮ ਸਟੇਟਮੈਂਟ ਵੀ ਸ਼ੋ ਕਰਿਓ। ਲਓ ਜੀ। ਮੈਮ ਆਪਣੇ ਵੱਧ ਤੋਂ ਵੱਧ ਬੈਂਡ ਕਿਵੇਂ ਨੇ ਰਾਈਟਿੰਗ ਚ, ਵੀ ਆਪਾਂ ਵਧੀਆ ਵੋਕੈਬ ਲਿਖੀਏ? ਹਾਂਜੀ, ਉਹਦੇ ਪੁਆਇੰਟਸ ਵਧੀਆ ਹੋਣ, ਉਹਨੂੰ ਲਿਖਣ ਦਾ ਤਰੀਕਾ ਤੁਹਾਡਾ ਵਧੀਆ ਹੋਣਾ ਚਾਹੀਦਾ। ਠੀਕ ਹੈ। ਯੈਸ ਮੈਮ। ਸੋ ਅੱਜ ਕਿਊ ਕਾਰਡ ਕਰਾਂਗੇ, ਡਿਸਕ੍ਰਾਈਬ ਯੂਰ ਫੇਮਸ ਸਾਇੰਟਿਸਟ।
ਮੈਂ ਫਸਟ ਵਰਜ਼ਨ ਤਾਂ ਨਹੀਂ ਆਇਆ ਕਿ ਉਹ ਆ ਗਿਆ ਉਹਦੇ ਵਿੱਚ ਆ ਇਹ ਆਇਆ ਨਹੀਂ ਬੱਚੇ ਹਲੇ ਤੱਕ ਤਾਂ। ਹਲੇ ਨਾਲੇ ਇਹ ਕਿਊ ਕਾਰਡ ਨੂੰ ਲੈ ਕੇ ਨਾ ਸ਼ੋਰ ਨਹੀਂ ਹੈਗੇ ਵੀ ਇਹ ਐਡ ਹੋਇਆ ਹੈ ਕਿ ਨਹੀਂ ਹੋਇਆ, ਠੀਕ ਹੈ। ਯੈਸ ਮੈਮ। तो ਇਹਦਾ फर्स्ट क्यू हैगा जी मैम आपने टास्क 2 का वो सैंपल करवा दिया? हाँ जी करवा दिया। मैम आप मुझे स्क्रीनशॉट लेने दोगे? ले लें बच्चे। 1 मिनट बस। थैंक यू मैम। ਇਹਦੇ क्यूज ने जी पहला क्यू की है कि who he or she is, ठीक है जी। अगला हैगा how you know him or her, ठीक है। एंड उस तो हैगा why he or she is your favorite scientist, एंड अगला हैगा जी how you feel about, ठीक है जी। सो आज क्यू कार्ड आप करांगे आइंस्टाइन ते सारियां ने नाम सुने हु एल्बर्ट आइंस्टाइन, यस मैम। यस ठीक है। मैम। यस मैम। ਉਹਨਾਂ ਤੇ ਕਰਾਂਗੇ ਪਹਿਲਾਂ ਤਾਂ ਜੀ ਬੇਸਿਕਲੀ ਕੀ ਦੇ ਦੋਗੇ ਕਿ ਆਈ ਹੈਵ ਕੀਨ ਇੰਟਰਸਟ, ਤੁਸੀਂ ਕਹਿ ਸਕਦੇ ਹੋ ਜਾਂ ਆਈ ਕੰਸੀਡਰ ਮਾਈਸੈਲਫ ਐਜ਼ ਅ ਐਕਸਪਲੋਰਰ, ਮੈਨੂੰ ਡਿਫਰੈਂਟ ਕਾਈਂਡ ਆਫ ਥਿੰਗਸ ਐਕਸਪਲੋਰ ਕਰਨਾ ਪਸੰਦ ਹੈ। ਤੇ ਟੁਡੇ ਆਈ ਵੁੱਡ ਲਾਈਕ ਟੂ ਟਾਕ ਅਬਾਊਟ ਅ ਪਰਸਨ, ਜਾਂ ਟੁਡੇ ਆਈ ਵੁੱਡ ਲਾਈਕ ਟੂ ਟਾਕ ਅਬਾਊਟ ਮਾਈ ਫੇਵਰੇਟ ਸਾਇੰਟਿਸਟ, ਠੀਕ ਹੈ ਜੀ। ਫਿਰ ਕੀ ਹੋਊਗਾ, ਹੀ ਇਜ਼ ਨਨ ਅਦਰ ਦੈਨ ਕੌਣ ਹੈ ਜੀ, ਐਲਬਰਟ एल्बर्ट आइंस्टाइन। ਐਲਬਰਟ ਆਇਨਸਟਾਈਨ। ਫਿਰ ਤੁਸੀਂ ਕੀ ਕਹਿ ਸਕਦੇ ਹੋ मैम नेम लिख ਇਹਦੇ दो ना। ਬਾਰੇ, ਹਾਂਜੀ ਉਹਦਾ ਨਾਮ ਤੇ ਇਹਦੇ ਪੁਆਇੰਟਸ ਲਿਖ ਦਿੰਨੀ ਆ। ਠੀਕ ਹੈ ਜੀ। ਤਾਂ ਉਹਦੇ ਪੁਆਇੰਟਸ ਕੀ ਹੋ ਜਾਣਗੇ, ਪਹਿਲਾਂ ਤੁਸੀਂ ਕਹਿ ਦੋਗੇ ਵੀ ਹੀ ਇਜ਼ ਨਨ ਅਦਰ ਦੈਨ ਕੌਣ ਹੈ, ਐਲਬਰਟ ਆਇਨਸਟਾਈਨ। I like him for the numerous reasons, ਕਿਉਂ ਮੈਨੂੰ ਬਹੁਤ ਸਾਰੇ ਰੀਜ਼ਨਸ ਕਰਕੇ ਪਸੰਦ ਕਰਦਾ। ਫਰਸਟਲੀ ਤੁਸੀਂ ਕੀ ਕਹਿ ਸਕਦੇ, I would like to share with you how I know him, ਤੇ ਉਸ ਤੋਂ ਪਹਿਲਾਂ ਮੈਂ ਕੀ ਦੱਸਣਾ ਚਾਹੁੰਦਾ ਕਿ ਮੈਂ ਇਸ ਬੰਦੇ ਨੂੰ ਕਿਵੇਂ ਜਾਣਦਾਗਾ। ਜਦੋਂ ਕਹਿੰਦੇ I vividly recall the time, ਜਦੋਂ ਮੈਂ ਮੇਰੇ 10th ਸਟੈਂਡਰਡ ਦੇ ਵਿੱਚ ਹੁੰਦਾ ਸੀ, at that moment ਸਾਡੇ ਸਾਇੰਸ ਦੇ ਟੀਚਰ ਨੇ ਇਸ ਬਾਰੇ ਸਾਨੂੰ ਦੱਸਿਆ ਸੀ, ਕਿਉਂਕਿ ਇਹ ਸਾਡੇ ਸਬਜੈਕਟ ਨਾਲ ਜਾਂ ਮੇਰੇ ਸਾਇੰਸ ਦੇ ਇੱਕ ਲੈਸਨ ਦੇ ਵਿੱਚ ਇਨਵੋਲਵਡ ਸੀਗਾ। ਤੇ ਉਹ ਟਾਈਮ ਕੀ ਹੋਇਆ, ਮੈਂ ਉਹਨਾਂ ਬਾਰੇ ਜਦੋਂ ਸੁਣਿਆ ਐਟ that ਟਾਈਮ ਮੈਨੂੰ ਇੱਕ curiosity ਜਨਰੇਟ ਹੋਈ to know more about him, ਤੇ when I came back to home I searched about him on social media ਤੇ ਕਹਿ ਸਕਦੇ ਹੋ ਜਾਂ ਗੂਗਲ ਤੇ ਕਹਿ ਸਕਦੇ ਹੋ, ਠੀਕ ਹੈ ਜੀ, which provide me a lot of ਜਾਂ hefty amount of knowledge about him ਜਾਂ regarding him, ਉਹਦੇ ਬਾਰੇ ਮੈਨੂੰ ਬਹੁਤ ਸਾਰੀ knowledge provide। ਹੁਣ who ਵੀ cover ਹੋ ਗਿਆ, how you know ਵੀ cover ਹੋ ਗਿਆ, why he or she is your favorite scientist। ਇਸ ਤੋਂ ਪਹਿਲਾਂ ਤੁਸੀਂ ਇਹਦੀ ਇੰਟਰੋਡਕਸ਼ਨ ਵੀ ਦੇ ਸਕਦੇ ਹੋ ਵੀ ਐਲਬਰਟ ਆਇਨਸਟਾਈਨ ਕੌਣ ਹੈਗਾ, ਇੱਕ ਫੇਮਸ ਸਾਇੰਟਿਸਟ ਆ। ਉਹਨਾਂ ਨੇ ਕੀ ਸਾਨੂੰ ਕੀ ਦੱਸਿਆ ਸੀ ਕਿ ਹੀ ਬੋਰਨ ਇਨ ਜਰਮਨੀ ਦੇ ਵਿੱਚ ਉਹਨਾਂ ਦਾ ਬਰਥ ਹੋਇਆ ਸੀ 1879। ਬੋਰਨ ਕਿੱਥੇ ਸੀਗੇ ਉਹ, ਤੇ ਈਅਰ ਕਦੋਂ ਸੀਗਾ 1879,
ਠੀਕ ਹੈ ਜੀ। ਫਰੋਮ ਹਿਸ ਚਾਈਲਡਹੁੱਡ ਤੁਸੀਂ ਕਹਿ ਸਕਦੇ ਹੋ ਵੀ ਹੀ ਵਾਜ਼ ਅ ਪ੍ਰੀਸ਼ੀਅਸ ਐਂਡ ਇੰਟੈਲੀਜੈਂਟ ਚਾਈਲਡ ਸੀਗੇ। ਕਹਿੰਦੇ ਉਹਨਾਂ ਨੇ ਕੀ ਕਰਿਆ ਸੀ, ਹੀ ਰਾਈਟ ਅ ਪੇਪਰ ਰੋਟ ਆਊਗਾ ਔਨ ਮੈਗਨੈਟਿਕ ਫੀਲਡ ਆਲਸੋ ਇਲਸਟ੍ਰੇਟ ਦਾ ਰਿਲੇਸ਼ਨਸ਼ਿਪ ਬਿਟਵੀਨ ਮੈਟਰ ਐਂਡ એનર્ਜੀ। ਮੈਟਰ ਤੇ એનર્ਜੀ ਦਾ ਰਿਲੇਸ਼ਨਸ਼ਿਪ ਦੱਸਿਆ ਸੀ ਤੇ ਕੀ ਦੱਸਿਆ ਸੀ ਹੋਰ ਮੈਗਨੈਟਿਕ ਫੀਲਡ ਦੇ ਬਾਰੇ ਵੀ ਨੌਲੇਜ ਦਿੱਤੀ ਸੀਗੀ। ਫਰਦਰਮੋਰ ਉਹਨਾਂ ਨੂੰ ਕੀ ਹੋਇਆ ਸੀ, ਨੋਬਲ ਪ੍ਰਾਈਜ਼ ਵੀ ਮਿਲਿਆ ਸੀ ਫਿਜ਼ਿਕਸ ਦੇ ਵਿੱਚ। ਕਦੋਂ ਮਿਲਿਆ ਸੀ, ਇਨ 1921। ਤੇ ਮੈਨੂੰ ਇਹਨਾਂ ਬਾਰੇ ਨੌਲੇਜ ਕਿੱਥੋਂ ਪਤਾ ਲੱਗੀ ਸੀ, ਇੰਟਰਨੈਟ ਤੋਂ ਲੱਗੀ ਸੀ, ਕਿਉਂਕਿ ਐਜ਼ ਵੀ ਆਲ ਨੋ ਦੈਟ ਇੰਟਰਨੈਟ ਇਜ਼ ਦਾ ਓਸ਼ਨ ਆਫ ਨੌਲੇਜ। ਫਿਰ ਤੁਸੀਂ ਕਹਿ ਸਕਦੇ ਹੋ ਵੀ ਵਾਈ ਹੀ ਔਰ ਸ਼ੀ ਇਜ਼ ਫੇਵਰੇਟ, ਤੁਸੀਂ ਕਹਿ ਸਕਦੇ ਹੋ ਵੀ ਡਿਊ ਟੂ ਜਾਂ ਬਿਕੋਜ਼ ਆਫ ਹਿਜ਼ ਜਿਹੜੀਆਂ ਉਹਦੀਆਂ ਇਨਵੈਂਸ਼ਨਸ ਸੀਗੀਆਂ ਸਾਇੰਸ ਦੇ ਫੀਲਡ ਦੇ ਵਿੱਚ, ਜਾਂ ਉਹਦੀਆਂ ਕੰਟਰੀਬਿਊਸ਼ਨਸ ਬਹੁਤ ਇੰਟਰਸਟਿੰਗ ਸੀ। ਤੇ ਮੈਨੂੰ ਉਹ ਇੱਕ ਇੰਟਰਸਟਿੰਗ ਪਰਸਨੈਲਿਟੀ ਲੱਗਦਾ ਕਿਉਂਕਿ ਉਹ ਬਹੁਤ ਜ਼ਿਆਦਾ ਇੰਟੈਲੀਜੈਂਟ ਸੀ, ਕ੍ਰੀਏਟਿਵ ਪਰਸਨ ਸੀਗਾ ਜਿਹਨੇ ਸਾਨੂੰ ਇੰਨੀ ਸਾਰੀ ਨੌਲੇਜ ਦਿੱਤੀ ਸੀ। ਦੈਟਸ ਵਾਈ ਮੈਂ ਉਹਨੂੰ ਲਾਈਕ ਕਰਦਾ। ਤੇ ਮੈਂ ਜਦੋਂ ਵੀ ਔਨ ਦਾ ਮਾਈ ਫ੍ਰੀ ਟਾਈਮ ਮੈਂ ਕੀ ਕਰਦਾ, ਉਹਦੇ ਇੰਟਰਵਿਊਜ਼ ਜਾਂ ਉਹਦੇ ਰਿਗਾਰਡਿੰਗ ਇਨਫੋਰਮੇਸ਼ਨ ਗੇਨ ਕਰਨ ਦੀ ਟਰਾਈ ਕਰਦਾਗਾ। ਠੀਕ ਹੈ ਜੀ। ਤੇ ਉਦੋਂ ਬਾਅਦ ਤੁਸੀਂ ਦੱਸ ਦੋਗੇ ਵੀ 1955 ਦੇ ਵਿੱਚ ਉਹਨਾਂ ਦੇ ਕੀ ਹੋ ਗਈ ਸੀ, ਡੈਥ ਹੋ ਗਈ ਸੀ। ਕਿਹਦੇ ਨਾਲ, ਹਾਰਟ ਫੇਲੀਅਰ ਦੇ ਨਾਲ। ਐਂਡ ਹਾਊ ਯੂ ਫੈਲਟ ਅਬਾਊਟ ਹਿਮ ਔਰ ਹਰ, ਮੈਨੂੰ ਇੱਕ ਬਹੁਤ ਜ਼ਿਆਦਾ ਵਧੀਆ ਫੀਲਿੰਗ ਆਉਂਦੀ ਹੈ ਕਿਉਂਕਿ ਉਹ ਡਾਊਨ ਟੂ ਅਰਥ ਪਰਸਨੈਲਿਟੀ ਸੀਗੇ, ਇਹ ਕਹਿ ਸਕਦੇ ਹੋ। ਉਹਨਾਂ ਨੇ ਜਿਹੜੇ ਪਰਸਨ ਆ ਜਾਂ ਸਾਇੰਸ ਨੂੰ ਕੀ ਦਿੱਤਾ ਗਾ, ਹੈਲਪ ਕੀਤਾ ਸਾਇੰਟਿਸਟ ਦੀ ਟੂ ਲਰਨ ਅਬਾਊਟ ਹਾਊ ਯੂਨੀਵਰਸ ਵਰਕ, ਕਿ ਦੁਨੀਆ ਕਿਵੇਂ ਕੰਮ ਕਰਦੀ ਹੈ ਉਹਦੇ ਬਾਰੇ ਉਹਨਾਂ ਨੇ ਸਾਇੰਟਿਸਟ ਨੂੰ ਦੱਸਿਆ ਸੀਗਾ। ਤੇ ਲਾਸਟਲੀ ਮੈਂ ਕੀ ਕਹਿਣਾ ਚਾਹਣਾ ਵੀ ਕਿ his theories was a breakthrough in his career and made him worldwide famous scientist। ਤੇ ਜਿਹੜੀਆਂ ਉਹਦੀਆਂ ਥਿਊਰੀ ਸੀਗੀਆਂ, ਉਹਦੀਆਂ ਕੀ ਸੀਗੀਆਂ ਇਨਵੈਂਸ਼ਨਸ ਸੀਗੀਆਂ, ਉਹ ਕੀ ਸੀਗਾ, ਬੇਮਿਸਾਲ ਸੀ, ਜਿਨ੍ਹਾਂ ਕਰਕੇ ਉਹ ਕੀ ਹੋ ਗਿਆ, ਦੁਨੀਆ ਭਰ ਦੇ ਵਿੱਚ ਫੇਮਸ ਹੋ ਗਿਆ। ਮੈਮ ਏਪੀਜੇ ਅਬਦੁਲ ਕਲਾਮ ਦੀ ਗੱਲ ਵੀ ਕਰ ਸਕਦੇ ਆ ਨਾ? ਹਾਂਜੀ ਕਰ ਸਕਦੇ ਹੋ, ਬਟ ਉਹ ਫੇਮਸ ਸਾਇੰਟਿਸਟ ਜ਼ਰੂਰ ਹੋਣਾ ਚਾਹੀਦਾ। ਨਹੀਂ ਮੈਮ, ਫੇਮਸ ਤਾਂ ਚਲੋ ਹੈਗਾ ਹੀ ਹੈ, ਮਤਲਬ ਇੱਥੇ ਤਾਂ ਫੇਵਰਟ ਦੀ ਗੱਲ ਹੋਈ ਹੈ ਨਾ ਜ਼ਿਆਦਾ। ਬਟ ਫੇਮਸ ਨੂੰ ਵੀ ਬਟ ਤਾਂ ਕਿਤੇ ਨਾ ਕਿਤੇ ਸਾਇੰਟਿਸਟ ਐਕਸਪਲੇਨ ਕਰੋਗੇ ਨਾ ਵੀ ਉਹ ਕਿਵੇਂ ਨੇ। ਹੁਣ ਆਪਾਂ ਹਾਂਜੀ ਫੇਵਰੇਟ ਤਾਂ ਆਪਣੇ ਦੋਸਤ ਨੂੰ ਵੀ ਕਹਿ ਸਕਦੇ ਹਾਂ, ਬਟ ਉਹਨਾਂ ਦੀਆਂ ਇਨਵੈਂਸ਼ਨਸ ਨੂੰ ਕਿਵੇਂ ਐਕਸਪਲੇਨ ਕਰੋਗੇ। ਓਕੇ ਮੈਮ। ਕਲੀਅਰ ਬੱਚੇ, ਕਿਊ ਕਾਰਡ ਯੈਸ ਵੈਸੇ ਮੈਮ। ਸ਼ੋਰ ਨਹੀਂ ਹੈਗਾ ਵੀ ਐਡ ਹੋਇਆ ਕਿ ਨਹੀਂ ਹੋਇਆ, ਇੱਕ ਆਈਡੀਆ ਤੁਹਾਨੂੰ ਪ੍ਰੋਵਾਈਡ ਕਰਾਤਾ। ਠੀਕ ਹੈ, ਯੈਸ ਮੈਮ। ਓਕੇ ਜੀ। ਦੈਨ ਹੁਣ ਅੱਗੇ ਮੂਵ ਕਰੀਏ ਜੇ ਕਿਸੇ ਨੂੰ ਕੋਈ ਡਾਊਟ ਨਹੀਂ ਰਿਹਾ। ਮੈਮ ਪੀਡੀਐਫ ਕਦੋਂ ਤੱਕ ਆ ਜੂਗੀ? ਮੈਮ ਇੱਕ ਹੋਰ ਬੱਚੇ ਕਿਊ ਕਾਰਡ ਕਰਾ ਦੋਗੇ ਜਿਹੜਾ ਸਾਇੰਸ ਨਾਲ ਹੀ ਰਿਲੇਟਡ ਹੈ, ਰੋਬੋਟਸ ਵਾਲਾ? ਓਕੇ ਡੈਫੀਨੇਟਲੀ, ਫਿਰ ਆਪਾਂ ਇਹ ਕਰ ਲਵਾਂਗੇ ਰਾਜੇ। ਕੱਲ ਨੂੰ ਆਪਣੇ ਜਿਹੜੇ ਦੂਸਰੇ ਨੇ, ਇਹ ਤਾਂ ਚਲੋ ਆਪਣੇ ਜਿੰਨੇ ਨਵੇਂ ਆਏ ਸੀ ਹੁਣ ਇਹ ਕਵਰ ਹੋ ਗਏ। ਕੱਲ ਤੋਂ ਆਪਾਂ ਪੁਰਾਣਿਆਂ ਤੇ ਫੇਰ ਹੋ ਜਾਾਂਗੇ, 1 to 5 ਤੱਕ ਕਵਰ ਕਰ ਲਿਆ ਕਰਾਂਗੇ। ਜਿਵੇਂ 1 to 5 ਦੇ ਵਿੱਚ ਕਿਹੜੇ ਕਿਹੜੇ ਡਾਊਟ ਨੇ, ਫਿਰ 5 to 10 ਵਾਲੇ ਕਰ ਲਿਆ ਕਰਾਂਗੇ। ਹਾਂਜੀ ਮੈਮ। ਠੀਕ ਹੈ ਜੀ, ਯੈਸ ਮੈਮ। ਯੈਸ ਓਕੇ ਜੀ। ਮੈਮ ਪੀਡੀਐਫ ਦਾ ਦੱਸ ਦਿਓ ਕਦੋਂ ਤੱਕ ਆ ਜੂ? ਬੱਚੇ ਜਦੋਂ ਆਊ ਡੈਫੀਨੇਟਲੀ ਪ੍ਰੋਵਾਈਡ ਕਰਵਾ ਦਾਂਗੇ, ਕਿਉਂਕਿ ਹੁਣ ਤਾਂ ਕੋਈ ਪਤਾ ਨਹੀਂ, ਬਾਕੀ ਇਹ ਨਹੀਂ ਪਤਾ ਕੱਲ ਤੱਕ ਆ ਜੇ, ਪਰਸੋਂ ਨੂੰ ਆ ਜੇ। ਯੈਸ ਮੈਮ। ਠੀਕ ਹੈ ਜੀ, ਸੋ ਲਿਸਨਿੰਗ ਕਰੀਏ। ਯੈਸ ਯੈਸ। ਮੈਮ। ਸਕਰੀਨ ਵਿਜ਼ਿਬਲ ਆ ਸਭ ਨੂੰ? ਯੈਸ ਮੈਮ। ਯੈਸ ਮੈਮ।
ਓਕੇ ਜੀ ਦੈਨ ਦੇਖੋ ਕੱਲ ਆਪਣੀ ਡਿਕਟੇਸ਼ਨ ਵਾਲੀ ਲਿਸਨਿੰਗ ਸੀ, ਅੱਜ ਤੁਸੀਂ ਆਪਣੇ ਆਪ ਕਰੋਗੇ। ਬਟ ਮੈਂ ਇਹ ਦੱਸ ਦਿੰਦੀ ਹਾਂ ਜਿਹੜੀ ਆਹ ਡਾਇਗਰਾਮ ਹੈ ਜੀ ਤੁਹਾਨੂੰ ਇਹ ਐਗਜ਼ਾਮ ਦੇ ਵਿੱਚ ਆਈ ਹੋਈ ਹੈ, ਤਾਂ ਪਲੀਜ਼ ਇਹਨੂੰ ਧਿਆਨ ਨਾਲ ਅਟੈਂਪਟ ਕਰਿਓ। ਓਕੇ ਬੱਚਾ ਜੀ, ਓਕੇ ਮੈਮ। ਓਕੇ ਜੀ। Section 1. You will hear two teachers, Andrew and Katie, discussing the coming excursion of their language class. First, you have some time to look at questions 1 to 6. You will see that there is an example that has been done for you. On this occasion only, the conversation relating to this will be played first. Well, we have this school excursion plan, but when exactly is it? Is it this Tuesday or Wednesday? Well, it can't be Tuesday with the English tests taking place. Ah, right, not Tuesday but Wednesday. That's right, all day Wednesday, taking a bus outside the city. The excursion is on Wednesday, so Wednesday has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 6. Well, we have this school excursion plan, but when exactly is it? Is it this Tuesday or Wednesday? Well, it can't be Tuesday with the English tests taking place. Ah, right, not Tuesday but Wednesday. That's right, all day Wednesday, taking a bus outside the city. And where are we going? Last month we went to Arthur Island, so this time we're going to the animal park. Arthur Island was okay, but it was too cold. Let's hope the weather for this week's excursion is better. I don't suppose animals care about bad weather, but I certainly do. Have you heard the forecast? Yes, and it's not too bad. Basically, they're saying Monday will be sunny. Good. But then the weather will change. Not so good. Yes. Tuesday we'll have some showers, but by Wednesday, the day of our excursion, it will be, well, their words are cold and cloudy. Cold and cloudy. Well, as long as it isn't wet and rainy, I'm happy enough. We won't need umbrellas, just warm clothing. And what time will we get there? Let's see, the bus picks us up at 8:30 a.m. and then it's an hour and a half on the road, so we arrive at 10 a.m. Sorry, with the 15-minute break, that will actually be 10:15 a.m. That's early enough. Then all our students can see the animals, have their fun, and do whatever they want to do. Well, one fun event planned that day is Birds of Prey. What's that? That's when they bring out several birds of prey, eagles, falcons, kites, those sorts of birds, and throw pieces of meat into the air, and the birds swoop down and eat them. It's quite impressive. Sounds great. Birds of prey. Are there any other activities? There's a catered lunch at the park restaurant. We've already paid for that. And in the afternoon there's... Well, I had a choice between the reptile display and the koala handling. In the reptile display, the students can handle live pythons and various other snakes. Surely they'd rather hold koalas. I'm sure, but the koalas can't be handled unless the weather's sunny, and given the forecast, I thought it better to choose the reptile display. That's a shame. These Asian students would love the koala handling. Yes, I know, but we can't control the weather. And then we get back. What time will that be? We leave the park at 4:30, but then we face traffic, so we won't get back until well after 6 p.m. It will most likely be 6:30, but that's better than the last trip. We didn't get home until 8:30 that time. Yes, that was a bit too late, wasn't it? Before you hear the rest of the conversation, you have some time to look at questions 7 to 10. Now listen and answer questions 7 to 10. Andrew,
I understand you've been doing some research regarding the breakdown by nationality of our student body. That must have produced some interesting results. You're right. I got some statistics from head office. I would imagine that most of our students are either Japanese or Chinese. You imagine right. But it's the Chinese who constitute the majority, but only just. I had thought Koreans might be second, but it's actually the Japanese, quite close behind. It's somewhat surprising, but obviously all those study tours that our university markets in Japan are bringing in students. What's the breakdown exactly? Japanese are a quarter of the whole, which is considerable. Last year they were only 16%, so that market has grown nicely. The only other proportions of some weight are the Indonesians and Koreans, about the same. Indonesians at 15% and the Koreans are a little higher, not like last year when they were less than 10%. I thought we'd have more Indonesians than Koreans. Well, as I said, they're about the same. Just like the Saudi and Thai student numbers, almost the same also, both just under 10. Which one is bigger? Thai students number just a fraction more. As for the other nationalities, collectively they're only 3%, so it wasn't worth giving each of them a separate category. I just grouped them under other. That's Vietnamese, South American, a couple of Russians, and so on. That is the end of section 1. You now have half a minute to check your answers. Now turn to section 2. Section 2. You will hear a representative from Easy Travel Travel Agency explaining to some customers the benefits of her company. First, you have some time to look at questions 11 to 15. Now listen carefully and answer questions 11 to 15. Hello everyone. Now you're here because you're interested in travel, right? And you're in the right place. For Easy Travel we have the best deals for the best locations. We specialize in eco-travel, or holidays designed to get you amongst nature, ignoring the hustle and bustle of big cities. So whether you want to hike in Nepal, as many people do, or follow some jungle paths in the rainforests of Queensland, we can give you the best deal. If you look at our office here, you'll see our overseas consultants. That's for trips overseas, obviously, to Europe, to North America, but primarily for the Asian market, which is generally more popular in this part of the world. Most people like that touch of the Orient, right? But they also like the domestic market, since this country offers its fair share of beautiful natural vistas. What about the deserts, anyone? What about some striking red rock gorges? Then talk to our domestic consultants who can arrange anything you want. But they deal with the accounts in the morning, so you'll need to talk to them in the afternoon. And remember, our office doesn't open at night, sorry to say. Now, around the outskirts and outer regions of this city, there are many beautiful places that you might not be aware of, and the advantages of these regional locations are many. Mostly by being closer, some of them can be done in a day tour. Yes, it's fast and convenient with none of those long-haul bus trips which often leave you cramped and uncomfortable and stuffing heavy suitcases into luggage racks. But I should tell you about our buses, those that are needed for the somewhat more distant holiday destinations. They definitely do not suffer from those problems I just mentioned. We use the services of the famous Sleek Line Company, whose buses are known as the very best. Yes, they are big, yes, they are comfortable, but what makes them especially different is the personal attendant who accompanies the driver, ready and willing to serve you and ensure that your trip is the very best. So whether it's overseas or local, we can certainly give you what you want. Now, do you have any questions? Before you hear the rest of the talk, you have some time to look at questions 16 to 20. Now listen
and answer questions 16 to 20. Right, let me orient you to our main Easy Travel office here. On this table right beside us. ਬੱਚੇ ਪਹਿਲਾਂ ਨਾਮ ਨੋਟ ਕਰ ਲਓ ਇਹਨਾਂ ਦੇ। ਹੋ ਗਏ? मैम 20 दिखाओ। मैम नो मैम दिखाओ। मैम ते स्क्रॉल करियो। हाँ जी मैम हो गई। Our travel magazines for you to browse through, and on the wall next to that are many more for all parts of the world. Our 4 travel consultants sit over there on the other side of that long counter. That's right, 4 of them, side by side, all serving various regions. Now, let me tell you their specific functions. Firstly, the consultant on the left, next to the plant, is the local tours consultant, serving tours in the immediate vicinity of this city. Next to her is what we call regional tours, targeting the statewide options. Next to her is the interstate tours, and that can involve either buses or planes. In the former case, utilising the Sleek Line bus service, as you know. And finally, next to her in the corner is general inquiries, which is self-explanatory. If you have questions of a general nature, rather than one relating to specific destinations, you can go there. Now, as I said, we can do international tours, and for that you need our big office, just through that door, the one between those 2 plants. However, if your international tour is in the Asian region, which is generally our most popular option, then we deal with that in a separate room, the one opposite international tours, but not the corner one. Just go through that door on the left, the one next to that cupboard. The door next to that is, in fact, our general office, so please don't go through there. That's reserved for staff members only. That is the end of section 2. You now have half a minute to check your answers. Now turn to section 3. Section 3. You will hear 2 students, Sam and Liz, discussing their university orientation program. First, you have some time to look at questions 21 to 24. Now listen carefully and answer questions 21 to 24. Hi Liz, how do you feel about starting university here? A little bit nervous, but I'm confident I can handle it. This orientation program seems like it will help us a lot. Sure. I'm looking at the timetable here myself. It seems that there are choices available. I can see. So, what are you going to do Monday afternoon? In the morning we all have the opening lecture, but it looks like we have a choice later that day, as you said. Well, the careers lecture might be helpful, but I am interested in the uni tour. It's probably too early to be thinking of careers now anyway, and I want to know what's what at this new university, so I'm doing the tour. All right, I'll come along with you. Might learn something interesting. After all, we haven't seen much of this place yet, and we will be spending 4 years here. Tuesday is another full day too. In the afternoon there's a lecture about study skills, but that morning offers another choice. Library tour or student union induction? What do you think? I think the student union is very important, but we can go there any time, right? So we should take advantage of the library tour while it's being offered. Maybe the week after, you and I can go to the student union. Library it is then. Now, Wednesday has a free session in the morning, but after lunch there's a choice between visiting the computer lab or attending a lecture on our legal rights. Well, law and rights are important, but computers are the basis of
everything these days, so I'm going to the computer lab. Don't you think knowing our legal rights is equally, if not more important? We live in a very litigious and complex society now. Sure, but it's something we can pick up later, so let's leave that one out. Okay. Let me see the timetable. Thursday is a free day, and the week winds up with some celebrations on Friday afternoon. It looks like a fun choice too. There's either a barbecue on the main lawn or the dance. I never pass up the chance to eat something. What about you? If I can get a free meal, I'll take it any day, and I'm not good at dancing anyway. Well, that's that decided, right? Right. Before you hear the rest of the conversation, you have some time to look at questions 25 to 30. Now listen and answer questions 25 to 30. Guess what, Liz? There's another interesting thing in this orientation booklet, and it looks important, about a style guide. What's that? Take a look yourself. It seems to be a set of rules regarding how to present written work, essays and that sort of thing to the lecturers. They want a uniform style of presentation. I can see, so everything we hand in must have a header and a footer. A what? A header and a footer. The footer is at the bottom of the page and the header is at the very top. That's why they call it a header, you know, that little bit of writing giving details about the work. And they also want the word count. Why do they need that? I guess because the lecturers will specify the number of words they want for their assignment, and they want to be sure students follow this. And even the heading on the page has to be a specific dimension, 16 points and bold print and underlined. And subheadings are 14 points, and the font has to be Arial for everything. Yes, the main text is Arial too, as you said, and the size is 12 points, with the header and footer being slightly smaller at 10 points each. Well, it seems logical. The size of everything is in proportion to its importance. But why do they need the spacing of the main text to be 1.5? The header and footer are different. They're only single-spaced. Probably to allow the teacher to insert comments or corrections, or just to make it all more readable, I suppose. And we need wide margins on the left, right, top and bottom, probably for the same reason. Lots of space to allow the addition of comments. That's a bit scary, actually. It seems to assume we will be making mistakes. And look what they want in the header and footer. The header has the name of the work. Not the name of the teacher? No, the work, but surely the teacher's name must go somewhere. Ah, here it is. It goes in the footer. OK, I'd say this is all logical. If a page is lost, say falls to the floor, then with all this information it can always be traced back to the teacher involved. Right. As you say, all very logical. That is the end of section 3. You now have half a minute to check your answers. Now turn to section 4. Section 4. You will hear a lecturer discussing public parks. First, you have some time to look at questions 31 to 34. Now listen carefully and answer questions 31 to 34. Most of us are familiar with a local park. We spend time there, play there, and have some of our best memories in these places. But what is a park? Basically, it can be defined as a natural, or at least semi-natural, piece of land, planted with a variety of trees, bushes and flowers, protected and reserved for the enjoyment of all citizens. There are usually regulations about the sorts of behaviour that can take place within, and sometimes there are facilities such as children's playgrounds or fields for ball games and other sorts of activities. For this reason, if there is grass, it is kept short, and this also discourages the breeding of insect pests. A well-maintained park actually needs a lot of people to look after it, and more so if the park showcases special plants, flowers or trees, in which case it is called a botanic garden. In complete contrast, if the park is big and remote enough, it is sometimes designated as a wilderness park,
to be left completely alone and untouched, protected from all development in order to allow wild species, both plant and animal, to live undisturbed. But it is the urban park, the sort of park that most people are familiar with, that I want to talk about now. These preserve natural landscapes for the pleasure of the urban population, most commonly just for passive recreation. In other words, allowing people just to observe the trees and lie in the grass. And such passive recreation is certainly needed. Before you hear the rest of the lecture, you have some time to look at questions 35 to 40. Now listen and answer questions 35 to 40. Continuing on the subject of parks, it might surprise you to know that once there were none. 1,000 years ago, there was no need, since there were already extensive open spaces, forests and wilderness surrounding most cities and towns, for example in Europe. These dark, dank forests were large and even dangerous, full of wild animals and with the potentially fatal result of getting lost. Hence, fairy tales evolved about witches living in these areas and the wolves and bears which could threaten young children. However, with the rapidly increasing human population, the original wilderness and natural open spaces were intruded upon. Forests were cut down as population spread, and with them urban pollution and further deforestation. But it was only with the advent of the Industrial Revolution that people realized natural areas needed to be preserved to give the populace access to the sort of nature that was fast disappearing due to the uncontrolled development and demand for resources. The first park expressly designed for that purpose is usually considered to be Prince's Park in Liverpool. This was in 1841 on land donated to the public by a rich iron merchant. With such a generous donation, worth about £50,000, the council decided to invest £5,000 of its own money in making it look good. Consequently, they hired a landscape designer, Joseph Paxton, who designed twisting turning pathways among shade-giving trees, all based around a central lake. In many ways, it became the prototype for all later large parks, including the famous Central Park in New York. But if we were to pick the park that most people are familiar with, it would be the much smaller neighborhood park. These can be tiny, but by being in the midst of extensive development and dense populations, they are increasingly seen as a refuge where one can get a glimpse of true nature. Many psychologists now maintain that this glimpse is necessary, for ultimately, as a species, we have an innate affinity for nature, and the concrete urban zoo clashes with our inner being. This has seen the rejuvenation of many urban parks that were once left to decay, for example, in New York or London, and indeed some cities such as Melbourne are known all over the world for their abundance of carefully maintained parks, including a world-famous botanic garden. That is the end of section 4. You now have half a minute to check your answers. That is the end of the listening test. In the IELTS test, you would now have 10 minutes to transfer your answers to the answer sheet. डन बच्चे? यस मैम। आंसर चेक करो जी। मैम ਜਿਹੜੀ 7 ਤੇ 8 ਆ ਜਾਪਾਨੀਜ਼ ਤੇ ਚਾਈਨੀਜ਼ ਜੇ ਉੱਪਰ ਜਾਪਾਨੀਜ਼ ਲਿਖਿਆ ਹੋਵੇ ਤਾਂ ਗਲਤ ਆ हाँ जी, क्योंकि सीक्वेंस च ने बच्चे। ਮੈਮ ਜਿਹੜੇ ਪਹਿਲਾਂ ਵਾਲੇ ਲਿਸਨਿੰਗ ਕਰਾਉਂਦੇ ਸੀਗੇ ਤੁਸੀਂ ਉਹ ਤਾਂ ਪੀਡੀਐਫ 'ਚ ਹੈਗੀ ਸੀਗੀ ਇਹ ਵਾਲੀ ਨਹੀਂ ਆਉਂਦੀ ਭੇਜ ਦਿਓ ਇਹ ਤਾਂ ਪੀਡੀਐਫ
ਬੱਚੇ ਇਹਦਾ ਨਾਮ ਦਾ ਸਕਰੀਨਸ਼ਾਟ ਲੈ ਲਿਓ YouTube ਤੇ ਭਰ ਦਿਓ ਸਾਰੀ ਮਿਲ ਜੂਗੀ ਭਾਵੇਂ ਦੀ Google ਤੇ ਭਰ ਲਿਓ। ਮੈਮ ਉਹ ਤਾਂ ਸਾਨੂੰ ਪਤਾ ਵੀ ਮਿਲ ਜੂਗੀ, ਮਤਲਬ ਕਿ ਜਿਵੇਂ ਤੁਸੀਂ PDF ਭੇਜਦੇ ਹੁੰਦੇ ਹੋ ਨਾ, ਅਸੀਂ ਉਵੇਂ ਕਢਾ ਲੈਂਦੇ ਹਾਂ, ਫਿਰ ਕਰਨਾ ਸੌਖਾ ਹੋ ਜਾਂਦਾ। ਮੋਬਾਈਲ ਓਕੇ 'ਚ ਬੱਚੇ, ਹੁੰਦੀ ਨਹੀਂ ਹੈਗੀ। ਇਹਦੀ ਤਾਂ ਫਿਰ PDF 'ਚ ਹੈ ਨੀ ਗੀ ਲਿਸਨਿੰਗ। Okay. ਜਿਹੜੇ ਮੈਮ ਹੁਣ PDF ਭੇਜਿਆ ਕਰੋਗੇ ਉਹ 'ਚੋਂ ਨਹੀਂ ਕਰਾਇਆ ਕਰੋਗੇ ਫਿਰ? ਬੱਚੇ ਕੁਛ ਕੁ PDF 'ਚ ਹੁੰਦੀਆਂ ਨੇ, ਕੁਛ ਕੁ ਨਹੀਂ ਵੀ ਹੁੰਦੀਆਂ। ਭੇਜੋ ਜੀ ਆਪਣੇ ਆਪਣੇ ਸਕੋਰ। हेलो मैम। ਹਾਂਜੀ मैम मेरा थर्ड सेक्शन थोड़ा गलत हो गया, मुझे शो कर दो, मैं स्क्रीनशॉट लेना गूगल तो कर लूंगी। ਲਓ ਜੀ। मेरा फोर्थ सेक्शन सारा ही गलत आ। ਫਿਰ ਬੱਚੇ ਕਰਕੇ जी ਦੇਖਣੀ ਹੈ ਨਾ, ਆ ਸੀ ਇਹਦਾ ਨਾਮ। मैम यही नाम लवांगी, ਇਹਦੇ 'ਚ थर्ड वाला आ जाऊगा? ਹਾਂਜੀ ਹਾਂਜੀ ਤੁਸੀਂ Google ਤੇ ਭਰ ਦਿਓ, ਸੇਮ ਨਿਕਲ ਆਊਗੀ ਲਿਸਨਿੰਗ। YouTube ਤੇ ਕਰ ਦੋਗੇ ਤਾਂ YouTube ਤੇ ਵੀ ਨਿਕਲ ਆਊਗੀ। यस। ਟਾਸਕ 1 ਕਰਾਂਗੇ ਹੁਣ। GT ਵਾਲੇ ਸਟੂਡੈਂਟਸ ਲੀਵ ਕਰ ਸਕਦੇ ਹੋ। ਦੇਖੋ ਜੀ ਸਕਰੀਨ ਵਿਜ਼ੀਬਲ ਆ ਸਾਰਿਆਂ ਨੂੰ। ਯੈਸ ਮੈਮ। यस मैम। ਸੋ ਅੱਜ ਲਾਈਨ ਚਾਰਟ ਹੈ, ਕੱਲ ਆਪਾਂ ਕਰਿਆ ਸੀ, ਅੱਜ ਤੁਸੀਂ ਕਰਨਾ ਹੈ। ਵੈਸੇ ਸਮਝ ਲਓ ਜਿਹੜਾ ਲਾਈਨ ਗ੍ਰਾਫ ਉਹ ਕੀ ਦਿਖਾ ਰਿਹਾ, ਟਰਮਸ ਆਫ ਏਮਪਲੋਇਮੈਂਟ ਇਨ USA ਜਿਹੜੇ ਮਿਲੀਅਨਸ ਦੇ ਵਿੱਚ ਆ ਤੇ ਪ੍ਰੋਜੈਕਸ਼ਨਸ ਨੇਗੀਆਂ ਫਿਊਚਰ ਦੀਆਂ। ਮਤਲਬ ਇੱਥੇ ਤੱਕ ਕੀ ਰਹੂਗਾ ਪਾਸਟ 'ਚ ਤੇ 2025 ਕੀ ਰਹੂਗਾ ਫਿਊਚਰ 'ਚ ਰਹੂਗਾ। ਠੀਕ ਹੈ ਜੀ।
फिर सेम इंट्रो की बनूंगी, इंफॉर्मेशन रिगार्डिंग काउंट्स या नंबर ऑफ अमेरिकन वर्क फोर्स इन मैन्युफैक्चरिंग सर्विस एंड एग्रीकल्चर, 3 फील्डां दे नाम कित्थों लेके 1975 to 1982 with prediction कित्थे तक ने 2025 तक। ओवरऑल मैक्सिमम की है ते मिनिमम की है। मैक्सिमम की है, सब तो ज्यादा की है ਸਰਵਿਸ ਮੈਮ। सर्विस मैम। सर्विस ते सारियां तो घट की है मैन्युफैक्चरिंग मैम। ਤਾਂ ਆਪਣਾ ਉਹ ਦੱਸ ਦੋਗੇ ਮੈਕਸਿਮਮ ਤੇ ਮਿਨੀਮਮ, ਐਂਡ ਉਸ ਤੋਂ ਬਾਅਦ ਫਿਰ ਦੱਸੋਗੇ ਮੈਕਸਿਮਮ ਕਿ ਨੂੰ ਮੈਮ ਕੀ ਕੀ ਹਾਈਐਸਟ ਵੀ ਲਿਖ ਸਕਦੇ ਹਾਂ। ਹਾਂਜੀ, ਬਟ ਮੈਕਸਿਮਮ ਮਿਨੀਮਮ ਕਰੋਗੇ ਤਾਂ ਜ਼ਿਆਦਾ ਸਹੀ ਰਹੂਗਾ। They're initiating from just below 10 millions in 1975, increased to 40 millions in the 1980. The people who got employment in manufacturing decreased. इथे word केड़े use होंगे? Increased, decreased, similar, ठीक है जी, downward trend, upward trend, range from वाली लाओगे, peak point वाला use करोगे, ठीक है जी। Yes, So ma'am. futurely it is predicted that, estimated that, projections ਇਹੋ ਜਿਹੇ word use ਹੋਣਗੇ। ਸੋ ਸਕਰੀਨਸ਼ਾਟ ਲੈ ਲਓ ਇਹਦਾ ਜਿਹੜਾ ਤੁਸੀਂ ਅੱਜ ਕਰੋਗੇ। ਮੈਮ ਇਹਦੇ ਵਿੱਚ ਮੈਕਸਿਮਮ ਸਰਵਿਸ ਦਾ ਦਿੱਤਾ ਹੋਇਆ ਵਾ। ਨਹੀਂ, ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਵੀ ਸਟਾਰਟਿੰਗ ਦੇ ਈਅਰ ਦੇ ਵਿੱਚ ਉਹ ਸੀ, ਬਟ ਫਿਊਚਰ ਤੇ 80 ਟੂ ਸਰਵਿਸ ਨੂੰ ਕਹਿ ਸਕਦੇ ਹੋ ਮੈਕਸਿਮਮ, ਬਟ ਜ਼ਿਆਦਾ ਮੈਕਸਿਮਮ ਆ ਗਈ ਐਗਰੀਕਲਚਰ, ਕਿਉਂਕਿ ਸਟਾਰਟਿੰਗ 'ਚ ਵੀ ਉੱਪਰ ਸੀ, ਇੱਥੇ ਵੀ ਸਾਰਿਆਂ ਤੋਂ ਉੱਪਰ ਹੀ ਰਹੀ ਆ। ਯੈਸ ਮੈਮ। ਠੀਕ ਹੈ ਜੀ। ਸੋ ਹੁਣ 20 ਮਿੰਟਸ ਦੀ ਬ੍ਰੇਕ ਆ 12:20 ਤੱਕ। ਮੈਮ ਇਹ ਟਾਸਕ Clear? ਕਿਦਾਂ ਲਿਖ ਦੇਣਾ? ਹਾਂਜੀ, ਮੈਮ ਇਹ ਟਾਸਕ ਹੁਣੇ 20 ਮਿੰਟ 'ਚ ਲਿਖਣਾ ਆ? ਜੇ ਹੁਣ ਲਿਖ ਦੋਗੇ ਤਾਂ ਬਹੁਤ ਵਧੀਆ ਆਪਣੀ ਬ੍ਰੇਕ 'ਚ। ਯੈਸ ਮੈਮ। ਠੀਕ ਹੈ ਜੀ।
ਹਾਂਜੀ ਮਨਪ੍ਰੀਤ ਬੱਚੇ ਸੈਲਫੀ ਸੀ ਅੱਜ। ਬੱਚੇ ਉਸ ਨੂੰ ਸਮਝੋ ਵੀ ਕੀ ਚੀਜ਼ ਸੀ, ਕਿਵੇਂ ਕਰਨਾ ਸੀ, ਕੀ ਡਾਇਰੈਕਸ਼ਨ ਸੀ, ਉਹਨੂੰ ਦੁਬਾਰ ਤੋਂ ਕਰੋ। ਇੱਕ ਨਹੀਂ 2 ਵਾਰੀ ਕਰੋ, ਜਿੰਨਾ ਟਾਈਮ ਟੋਟਲੀ ਉਹ ਚੀਜ਼ ਅੰਡਰਸਟੈਂਡ ਨਹੀਂ ਹੁੰਦੀ।
ओके बच्चे, करिए रीडिंग दी क्लास शुरू। यस मैम। ओके देन ਤੁਹਾਨੂੰ ਕੱਲ ਹੋਮਵਰਕ ਮਿਲਿਆ ਹੋਇਆ ਸੀ, ਪੈਸੇਜ ਸੀਗਾ ਨੈਚੁਰਲ ਪੈਸਟੀਸਾਈਡ ਇਨ ਇੰਡੀਆ, ਜਿਹਦੇ ਵਿੱਚ ਪਹਿਲੀ ਕੁਐਸਚਨ ਟਾਈਪ ਆਪਾਂ ਨੂੰ ਟਰੂ ਫਾਲਸ ਸੀ, ਜਿਹੜੀ ਆਪਾਂ ਨੂੰ ਉਹ ਵੀ ਕਲੀਅਰ ਸੀ। ਦੈਨ ਆਪਾਂ ਨੂੰ ਸੀਗੀ ਸਮਰੀ ਐਂਡ ਲਾਸਟ ਤੇ ਸੀਗਾ ਡਾਇਰੈਕਟ ਕੁਐਸਚਨ। ਤਾਂ ਆਨਸਰ ਚੈੱਕ ਕਰ ਲਓ ਬੱਚਾ ਜੀ। ਫਸਟ ਇਜ਼ ਮੈਮ ਇੱਕ ਮਿੰਟ ਹਾਂਜੀ ਰੁਕਿਓ। ਹਾਂਜੀ ਓਕੇ ਜੀ, ਜਦੋਂ ਤੁਸੀਂ ਓਪਨ ਕਰ ਲਏ ਤਾਂ ਮੈਨੂੰ ਦੱਸ ਦਿਓ। ਯਸ ਯਸ ਮੈਮ ਸਟਾਰਟ। Okay, then first answer is true. Basically ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜੇ true false ਨੇ ਬੱਚਾ ਜੀ ਉਹ true false ਹੀ ਹੋਣਗੇ।
ਪੇਪਰ 'ਚ ਵੀ ਕਦੇ ਵੀ ਭੁੱਲ ਕੇ ਨਾ ਤਾਂ ਕੱਲੀ ਟੀ ਪਾਉਣੀ ਹੈ ਨਾ ਕੱਲੀ ਐਫ ਪਾਉਣੀ ਹੈ, ਪ੍ਰੋਪਰ ਟਰੂ ਫਾਲਸ। ਤੇ ਇਹਨਾਂ ਨੂੰ ਯੈਸ ਨੋ ਕਈ ਵਾਰ ਆਪਾਂ ਗਲਤੀ ਨਾਲ ਲਿਖ ਦਿੰਦੇ ਹਾਂ ਵੀ ਆਪਾਂ ਉੱਪਰ ਪੜ੍ਹਦੇ ਨਹੀਂ, ਤਾਂ ਉਹ ਚੀਜ਼ ਧਿਆਨ ਨਾਲ ਪੜ੍ਹਨੀ ਹੈ ਵੀ ਜੇ ਆਂਸਰ ਟਰੂ ਆ ਤਾਂ ਟਰੂ ਹੀ ਹੋ, ਜੇ ਯੈਸ ਨੋ ਵਾਲੀ ਟਾਈਪ ਆ ਤਾਂ ਯੈਸ ਨੋ ਹੀ ਹੋਊਗਾ। ਠੀਕ ਹੈ, ਫਰਸਟ ਇਜ਼ ਟਰੂ, ਸੈਕਿੰਡ ਫਾਲਸ, ਥਰਡ not given, fourth true. Then बचे फिफ्थ आंसर है evergreen, सिक्स है natural pesticides, सेवंथ powder, एट्थ overnight, 9 neem cake, 10th doubles, 11 nitrogen, 12 2000 या in 2000, and 13 neem seeds. ठीक है बच्चा जी, 13 किया नीम सीड। अपने अपने जी स्कोर दस दो, वैसे तो बहुत इजी सी है ना। मैम ट्रू फॉल्स गलत आ बस, बाकी ठीक है। ओके, मे बी सारिਆਂ ਦੀ ट्रू फॉल्स गलत होंगे, बाकी सारा सही है। यस मैम मेरा सारा 1 सही है। और गलत है केड़ा बच्चे? मैम 1 ਤੇ 4 2 3 ਸਹੀ ਹੈ। ਆਪਾਂ ट्रू फॉल्स ਤਾਂ ਸਾਰੇ ਕਰਾਂਗੇ। 5 to 13 ਕੋਈ ਡਾਊਟ ਹੈਗਾ? मैम 6 ਹਾਂਜੀ ਮੈਮ 13 ਆ ਮੈਮ। 6 हाँ जी and मैम 13 13 ਓਕੇ ਜੀ ਓਕੇ। ਪਹਿਲਾਂ 13 ਹੀ ਦੇਖ ਲੈਂਦੇ ਆ ਫਿਰ। 13 ਸੀਗਾ what gave the woman ਫੁਲਕਾਰਾ ਬਿਜ਼ਨਸ ਓਪਰਚੁਨਿਟੀ ਟੂ, ਕਿਹਨੇ ਕਹਿੰਦੇ ਉਹਨੂੰ ਇੱਕ ਓਪਰਚੁਨਿਟੀ ਦਿੱਤੀ ਸੀ NPSM ਦੀ। ਇਸ ਦਾ ਆਨਸਰ ਤੁਹਾਨੂੰ ਮਿਲਣਾ ਸੀ H ਪੈਰਾਗ੍ਰਾਫ, ਜਿੱਥੇ ਉਹਨਾਂ ਨੇ ਬੱਚੇ 4th 5th ਲਾਈਨ 'ਚ ਲਿਖਿਆ ਹੋਇਆ the women of Punugula create a new source of income by collecting, grinding and selling neem seeds। ਤਾਂ ਕਿਹੜੀ ਚੀਜ਼ ਨਾਲ ਉਹਨੂੰ ਬਿਜ਼ਨਸ ਦੀ ਓਪਰਚੁਨਿਟੀ ਮਿਲੀ ਸੀ? ਨੀਮ ਸੀਡਸ ਨਾਲ ਮਿਲੀ ਸੀ ਨਾ, ਜਿਨ੍ਹਾਂ ਨੂੰ ਉਹ ਕੱਟਦੀ ਸੀ, ਕਲੈਕਟ ਕਰਦੀ ਸੀ, ਫਿਰ ਗ੍ਰਾਈਂਡ ਕਰਦੀ ਸੀ, ਦੈਨ ਵੇਚਦੀ ਸੀ। ਤਾਂ ਉਹਨਾਂ ਨੇ ਉਹਨੂੰ ਇੱਕ ਜੌਬ ਓਪਰਚੁਨਿਟੀ ਦਿੱਤੀ ਸੀ। ਅਮਨ ਬੱਚੇ ਤੁਸੀਂ ਮਿਊਟ ਕਰ ਲਓ, ਕਿਉਂਕਿ ਤੁਹਾਡੇ ਸਾਈਡ ਤੋਂ ਨਾ ਇੱਕ ਨੋਇਜ਼ ਆ ਰਹੀ ਹੈ। ਤੁਸੀਂ ਚੈਟ ਬਾਕਸ 'ਚ ਕੁਝ ਪੁੱਛ ਲਿਆ ਕਰੋ। ਹੁਣ 13 ਕਲੀਅਰ? ਯੈਸ ਮੈਮ। ਦੈਨ ਉਸ ਤੋਂ ਬਾਅਦ 6 ਸੀਗਾ सिक्स क्वेश्चन सीगा, कहंदे the board leaved neem tree was chosen, it is a fast growing and dash tree produce an amount of dash। केड़ी चीज दी amount produce करदा सी? आंसर हैगा natural pest, E paragraph, 4th line, it protects itself against insect by producing a multitude of, ਉੱਥੇ ਲਿਖਿਆ ਹੋਇਆ ਸੀ ਜੀ, ਕੀ ਲਿਖਿਆ ਸੀ? ਅਮਾਉਂਟ ਆਫ ਕਿਹਦੀ ਪ੍ਰੋਡਿਊਸ ਕਰ ਰਿਹਾ ਸੀ? ਨੈਚੁਰਲ ਪੈਸਟੀਸਾਈਡਸ ਦੀ। ਠੀਕ ਹੈ ਬੱਚੇ ਜੀ। ਯੈਸ ਮੈਮ। ਦੈਨ ਆਪਾਂ ਦੇਖਦੇ ਆ ਕੁਐਸਚਨ 1 to 4। ਹੁਣ ਮੈਂ ਪੜਾਉਣੀ ਆ, ਲੋਕੇਸ਼ਨ ਦੇਵਾਂਗੀ। ਹੁਣ ਪਹਿਲੇ ਹੀ ਦੇਖੋ, ਪਹਿਲਾ ਕੁਐਸਚਨ ਕੀ ਸੀਗੀ? ਕਹਿੰਦੇ ਜਿਹੜੀ ਕਾਟਨ ਹੈ ਆਂਧਰਾ ਪ੍ਰਦੇਸ਼ ਸਟੇਟ ਦੇ ਵਿੱਚ, ਕਹਿੰਦੇ ਕੁਡ ਰੀਅਰਲੀ ਬ੍ਰਿੰਗ ਮੋਰ ਇਨਕਮ ਟੂ ਦਾ ਲੋਕਲ ਫਾਰਮਰਸ ਦੈਨ ਟ੍ਰੈਡੀਸ਼ਨਲ ਫਾਰਮਿੰਗ। ਵੀ ਜਿਹੜੀ
ਕਾਟਨ ਸੀਗੀ ਆਂਧਰਾ ਪ੍ਰਦੇਸ਼ ਦੇ ਵਿੱਚ, ਉਹ ਕੀ ਕਰੂਗੀ, ਬਹੁਤ ਜ਼ਿਆਦਾ ਇਨਕਮ ਪ੍ਰੋਵਾਈਡ ਕਰਾਊਗੀ ਲੋਕਲ ਫਾਰਮਰਸ ਨੂੰ, ਦੈਨ ਕਿਹਦੇ ਕੰਪੈਰੀਜ਼ਨ, ਜਿਹੜੀ ਉਹ ਟ੍ਰੈਡੀਸ਼ਨਲ ਫਾਰਮਿੰਗ ਕਰਦੇ ਸੀ। ਆਂਸਰ ਹੈਗਾ ਟਰੂ। ਇਹਦੀ ਗੱਲ ਹੋਈ ਹੈ ਪੈਰਾਗ੍ਰਾਫ B 1 2 3 4 5th ਲਾਈਨ। ਕਹਿੰਦੇ ਕਾਟਨ ਵੁੱਡਡ ਫਾਰਮਰਸ promising to bring more hard cash, hard cash ਕੀ ਹੋ ਗਿਆ, ਮਨੀ ਪ੍ਰੋਵਾਈਡ ਕਰਾਊਗਾ ਉਹਨਾਂ ਨੂੰ, then the mixed crop they were already growing and to sell। ਤੇ ਕਹਿੰਦੇ ਜਿਹੜੀ ਉਹ ਵਰ ਕੀ ਹੋ ਗਿਆ, ਪਾਸਟ ਮਾਨੇ ਟ੍ਰੈਡੀਸ਼ਨਲ ਮੈਥਡ, ਹਾਰਡ ਕੈਸ਼ ਮਤਲਬ ਮੋਰ ਇਨਕਮ। ਕਲੀਅਰ ਬੱਚੇ? ਯੈਸ ਮੈਮ। ਹੁਣ ਦੇਖੋ ਸੈਕਿੰਡ ਵਾਲਾ, ਸੈਕਿੰਡ ਦੇ ਵਿੱਚ ਉਹ ਕਹਿੰਦੇ ਸੀ, ਹਾਂਜੀ ਮੈਮ ਨੋਟ ਗਿਵਨ ਲਗਾਇਆ ਸੀ। ਬੱਚੇ ਜਦੋਂ ਆਪਾਂ ਨੂੰ ਉਹਨਾਂ ਨੇ ਪੂਰੀ ਲੋਕੇਸ਼ਨ ਹੀ ਦੇਤੀ, ਆ ਪੜੋ ਦੇਖੋ, ਹੁਣ ਉਹਨਾਂ ਨੇ ਲਿਖਤਾ, ਕਹਿੰਦੇ ਕਾਟਨ ਵੁੱਡਡ ਫਾਰਮਰ ਬਾਏ ਪ੍ਰੋਸੈਸਿੰਗ ਬ੍ਰਿੰਗ ਮੋਰ ਹਾਰਡ ਕੈਸ਼, ਮਤਲਬ ਮਨੀ ਕਿਹਦੇ ਨਾਲੋਂ ਵੱਧ ਜਿਹੜੇ ਮਿਕਸਡ ਕ੍ਰੌਪ ਉਹ ਪਹਿਲਾਂ ਪ੍ਰੋਡਿਊਸ ਕਰਦੇ ਸੀ। ਮਤਲਬ ਕੀ ਹੈ ਕਿ ਜਿਹੜੇ ਉਹਨਾਂ ਦੇ ਟ੍ਰੈਡੀਸ਼ਨਲ ਮੈਥਡਸ ਨੇ। ਓਕੇ ਬੱਚਾ ਜੀ? ਹਾਂਜੀ ਮੈਮ। ਦੈਨ ਅੱਗੇ ਪੜ੍ਹਦੇ ਹਾਂ ਪੈਰਾਗ੍ਰਾਫ ਸੈਕਿੰਡ ਕੁਐਸਚਨ ਦਾ, ਕਹਿੰਦੇ ਜਿਹੜੀ ਮੈਜੋਰਿਟੀ ਆਫ ਫਾਰਮਰਸ, ਮੈਜੋਰਿਟੀ ਆਫ ਮਤਲਬ ਮੋਸਟ ਆਫ farmers had used agriculture pesticides before 30 years ago। ਉਹ ਯੂਜ਼ ਕਰਦੇ ਸੀ ਐਗਰੀਕਲਚਰ ਪੈਸਟੀਸਾਈਡ ਕਿੱਥੋਂ, 30 ਸਾਲ ਪਹਿਲਾਂ। ਆਂਸਰ ਕੀ ਹੈ? ਫਾਲਸ ਆ। ਕਿਉਂ? ਕਿਉਂਕਿ ਉੱਥੇ ਹੁਣ ਦੇਖੋ, ਕਹਿੰਦੇ the story began about 30 years ago, 30 ਸਾਲ ਪਹਿਲਾਂ ਸਟੋਰੀ ਬਿਗਨ ਹੋਈ ਸੀ। ਫਿਰ ਉੱਥੇ ਉਹਨਾਂ ਨੇ ਕੀ ਲਿਖਿਆ, as most of, ਇੱਕ ਮਿੰਟ ਇਹਦੀ ਲਾਈਨ ਹੈਗੀ ਹੈ, ਆ ਦੇਖੋ ਇੱਥੇ ਲਿਖਿਆ ਹੋਇਆ ਨਾ, most of the farmers were poor, illiterate, without previous experience agriculture chemicals, they were forced to rely on। ਹੁਣ ਉਹ ਕੀ ਕਹੀ ਜਾਂਦੇ ਨੇ, ਜਿਹੜੇ ਮੋਸਟ ਆਫ ਫਾਰਮਰ ਸੀ ਉਹ ਪੂਅਰ ਸੀ, ਪੜ੍ਹੇ ਲਿਖੇ ਨਹੀਂ ਸੀਗੇ, ਤੇ ਬਿਨਾਂ ਉਹ ਕਿਸੇ ਐਕਸਪੀਰੀਅੰਸ ਤੋਂ ਬਿਨਾਂ ਐਗਰੀਕਲਚਰ ਕੈਮੀਕਲਸ ਨੂੰ ਕੀ ਕਰਦੇ ਸੀਗੇ, ਯੂਜ਼ ਕਰਦੇ ਸੀ। ਪਰ ਕੁਐਸਚਨ ਕੀ ਕਹੀ ਜਾਂਦਾ ਵੀ ਜਿਹੜੇ ਮੈਜੋਰਿਟੀ ਆਫ ਫਾਰਮਰਸ ਨੇ ਉਹ ਐਗਰੀਕਲਚਰ ਪੈਸਟੀਸਾਈਡ ਨੂੰ 30 ਸਾਲ ਪਹਿਲਾਂ ਯੂਜ਼ ਕਰਦੇ ਸੀ। ਗੱਲ ਹੋ ਗਈ ਉਲਟ ਨਾ। ਥਰਡ ਦੇਖ ਲਓ ਹੁਣ, ਕਹਿੰਦੇ ਦਾ yield of cotton is relatively lower than। ਅਮਨਦੀਪ ਬੱਚੇ ਤੁਸੀਂ ਆਪਣੇ ਆਪ ਨੂੰ ਮਿਊਟ ਕਰ ਲਓ, ਕਿਉਂਕਿ ਤੁਹਾਡੀ ਸਾਈਡ ਤੋਂ ਇੱਕ ਅਨਨੈਸੈਸਰੀ ਆਵਾਜ਼ ਆ ਰਹੀ ਹੈ ਜਿਹੜੀ ਡਿਸਟਰਬ ਕਰ ਰਹੀ ਹੈ। ਜੇ ਤੁਹਾਨੂੰ ਕੋਈ ਡਾਊਟ ਹੈ ਤੁਸੀਂ ਚੈਟ ਬਾਕਸ 'ਚ ਪੁੱਛ ਲਓ। ਉਸ ਤੋਂ ਬਾਅਦ ਥਰਡ ਵਾਲਾ ਕੁਐਸਚਨ ਸੀ ਵੀ ਜਿਹੜੀ ਕਾਟਨ ਦੇ ਏਰੀਏ ਨੇ ਉਹ ਰਿਲੇਟਿਵਲੀ ਲੋਅਰ ਨੇ ਦੈਨ ਹੋਰ ਕ੍ਰੌਪਸ ਦੇ ਏਰੀਏ ਤੋਂ। ਕਿਤੇ ਵੀ ਕੰਪੈਰੀਜ਼ਨ ਨਹੀਂ ਕੀਤਾ ਗਿਆ ਕਿਹਦਾ, ਕਾਟਨ ਦੇ ਏਰੀਏ ਦਾ ਤੇ ਹੋਰ ਐਗਰੀਕਲਚਰ ਕ੍ਰੌਪਸ ਦਾ। That's why your answer is not given, because there is no any kind of contradiction between both of these। ਮੈਮ 3 ਪੈਰਾਗ੍ਰਾਫ ਤੋਂ ਮਾੜੀ ਇੱਕ ਗੱਲ ਹੋਈ ਆ। ਸੀ ਪੈਰਾਗ੍ਰਾਫ ਦੇ ਉਹਨਾਂ ਨੇ ਕੀ ਲਿਖਿਆ ਸੀ, ਕਹਿੰਦੇ ਐਟ ਦਾ ਫਸਟ ਕਾਟਨ ਦਾ ਜਿਹੜਾ ਏਰੀਆ ਸੀ ਉਹ ਹਾਈ ਸੀ ਤੇ ਐਕਸਪੈਂਸਿਵ ਸੀਗਾ। ਕਾਦੇ ਵਾਸਤੇ? for pesticides were lower because cotton pests are not yet moved, the farmers have never earned so much। ਹੁਣ ਇੱਥੇ ਉਹਨਾਂ ਨੇ ਲਿਖਤਾ but there is a no any kind of comparison between another agriculture field। Okay, ma'am. Okay, question about two things, but answer or location is only representing a one kind of things, and our subject is also missing। That's why your answer is not given, because there is no any kind of contradiction। Okay, fourth देखो जी, fourth question is the farmers did not rely the spread of
pest was too fast। ਕਹਿੰਦੇ ਜਿਹੜੇ ਫਾਰਮਰਸ ਰਿਲਾਈ ਨਹੀਂ ਕਰਦੇ ਸੀ, ਜਿਹੜਾ ਸਪਰੈਡ ਸੀਗਾ ਪੈਸਟ ਦਾ ਵੀ ਉਹ ਬਹੁਤ ਜ਼ਿਆਦਾ ਫਾਸਟ ਸੀਗਾ। ਆਂਸਰ ਇਜ਼ ਟਰੂ। ਪੈਰਾਗ੍ਰਾਫ C 1 2 3 4 5th line, repeated spraying kill off the weaker pest but left the one most resistant to pesticide to multiply। ਤਾਂ ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ, ਤੇ ਉਹਨਾਂ ਨੇ ਨੀਚੇ ਵੀ ਲਿਖਤਾ ਸੀ ਦੇ ਪੈਰਾ eventually ਕਹਿੰਦੇ farmer were mixing something having to spray their cotton as frequently as 2 times week, they were really hooked। मतलब enjoy कर रहे ਸੀ बहुत ज्यादा, मतलब frequently 2 times more ਸੀ, मतलब कि ਸੀ faster ਸੀਗੇ ਤੇ क्वेश्चन भी सेम ਗੱਲ ਕਹਿ ਰਿਹਾ ਸੀ। ओके बच्चा जी। Yes, ma'am. ਹੁਣ ਫਰਸਟ ਪੈਰਾਗ੍ਰਾਫ, ਐਨੀ ਡਾਊਟ ਟੂ ਐਨੀਵਨ? मैम पेन वाला जेड़ा ओदा मैं डबल लिखता ही, लेकिन मैम मेरे को समझ च नहीं आया। मैं एफ पैराग्राफ तो लिखता ही, एक बार दस दो ਦੇਖੋ मैम। ਜੀ 10th ਕੀ ਕਹਿੰਦਾ ਸੀ, ਕਹਿੰਦੇ ਐਲੀਮੀਨੇਟ ਕਰਨਾ ਬਗਸ ਨੂੰ ਤੇ ਬੈਕਟੀਰੀਆ ਨੂੰ ਐਂਡ ਇਟਸ ਇਫੈਕਟ, ਜਿਹੜਾ ਉਹਦਾ ਕਿਸੇ ਇਫੈਕਟ ਵੈਨ ਇਟ ਐਡਸ ਦਾ ਲੈਵਲ। ਹੁਣ ਉਹਦਾ ਇਫੈਕਟ ਦੀ ਗੱਲ ਕਿੱਥੇ ਹੋਈ, ਆਪਾਂ ਨੂੰ ਪੈਰਾਗ੍ਰਾਫ ਦੇਖ ਲਓ ਜੀ F, ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਨੀਚੇ 4th ਲਾਈਨ ਦੇਖ ਲਓ, ਐਂਡ ਇਟਸ ਡੈਸ਼, ਤੇ ਉੱਥੇ ਵੀ ਉਹਨਾਂ ਨੇ ਕੀ ਪੁੱਛਿਆ ਸੀ, ਐਂਡ ਇਟਸ ਅਫੈਕਟ ਡੈਸ਼, ਤਾਂ ਇਟਸ ਕੀ ਸੀਗਾ, ਡਬਲ ਸੀਗਾ, ਠੀਕ ਹੈ, ਦੋ ਡਬਲ ਇਫੈਕਟ ਸੀ ਉਹਦਾ। ਕਲੀਅਰ ਬੱਚਾ ਜੀ ਪਹਿਲਾ ਪੈਰਾਗ੍ਰਾਫ? यस मैम। ਹੁਣ ਅਗਲਾ ਪੈਸੇਜ ਓਪਨ ਕਰੋ, ਆਪਣੀਆਂ ਕੁਐਸਚਨ ਟਾਈਪਸ ਰਜੇ ਸਾਰੀਆਂ ਕਵਰ ਹੋ ਗਈਆਂ, ਵੀ ਕੋਈ ਤੁਹਾਨੂੰ ਸਮਝ ਨਾ ਆਈ ਹੋਵੇ। ਹੁਣ ਤੋਂ ਮੈਂ ਇਹ ਸੋਚ ਰਹੀ ਹਾਂ ਕਿ ਤੁਹਾਨੂੰ ਇੱਕ ਪੈਸੇਜ ਕਲਾਸ ਦੇ ਵਿੱਚ 20 ਮਿੰਟਸ ਦੇ ਕੇ ਨਾਲ ਹੀ ਕਰਵਾਇਆ ਜਾਵੇ, ਬਟ ਕੁਐਸਚਨਸ ਮੈਂ ਸਮਝਾਇਆ ਕਰੂੰਗੀ। ਕਲੀਅਰ? यस मैम। ਹੁਣ ਪਹਿਲਾਂ ਅਗਲਾ ਜਿਹੜਾ ਪੈਸੇਜ ਹੈ ਨਾ, ਮੈਂ ਤੁਹਾਨੂੰ ਸਮਝਾ ਦਿੰਨੀ ਆ। ਉਹਦਾ ਨਾਮ ਹੈਗਾ ਇਜ਼ ਗ੍ਰਾਫਟੀ ਇਜ਼ ਆਰਟ ਔਰ ਕ੍ਰਾਈਮ। ਗ੍ਰਾਫਟੀ ਕੀ ਹੁੰਦੀ ਹੈ, ਜਿਹੜੀਆਂ ਲੋਕ ਕੰਧਾਂ ਤੇ ਪੇਂਟਿੰਗਸ ਨਹੀਂ ਕਰ ਦਿੰਦੇ ਹੁੰਦੇ ਫਾਲਤੂ ਦੀਆਂ, ਮੈਂ ਪਿਕਚਰ ਸ਼ੋ ਕਰਦੀ ਆ ਉਹਦੀ। ਸਕਰੀਨ ਵਿਜ਼ੀਬਲ ਆ ਜੀ ਸਭ ਨੂੰ? यस मैम। ਪਿਕਚਰ ਦਿਖ ਰਹੀ ਹੈ? नो मैम। पिक्चर दी नहीं। ਇੱਕ ਜਿਹੜੀਆਂ ਸਕਰੀਨ ਦੇ ਉੱਪਰ ਪਿਕਚਰਸ ਨੇ ਨਾ, ਨੇ ਗ੍ਰਾਫਟੀ ਆ। ਵੀ ਜਿਵੇਂ ਹੁਣ ਕੰਧਾਂ ਦੇ ਉੱਤੇ ਲੋਕ ਵਿਹਲੇ ਟਾਈਮ ਦੇ ਵਿੱਚ ਜਿਹੜੇ ਫੋਰਨਰ ਨੇ ਮੇਨਲੀ ਕੁਛ ਨਾ ਪੇਂਟ ਕਰ ਜਾਂਦੇ ਨੇ। ਆਪਾਂ ਸਾਰਿਆਂ ਨੇ ਹਾਲੀਵੁੱਡ ਜੋ ਮੂਵੀਜ਼ ਤੇ ਦੇਖੀਆਂ ਹੁੰਦੀਆਂ ਨੇ ਹਨਾ, ਇਸ ਚੀਜ਼ ਨੂੰ ਗ੍ਰਾਫਟੀ ਹੋ ਜਾਂਦਾ ਹੈ। ਕਹਿੰਦੇ ਕੀ ਇਹ ਇੱਕ ਕਲਾ ਗੀ ਕਿ ਕੀ ਇਹ ਇੱਕ ਕ੍ਰਾਈਮ ਆ? ਕ੍ਰਾਈਮ ਕੀ ਹੁੰਦਾ? ਕੋਈ ਜੁਰਮ ਹੋਣਾ, यस मैम। ਠੀਕ ਹੈ। ਸੋ ਇਹਦੀ ਪਹਿਲਾ ਕੁਐਸਚਨ ਟਾਈਪ ਬੱਚੇ ਤੁਹਾਨੂੰ ਮਿਲ ਰਹੀ ਹੈ, Which paragraph is contained? which paragraph contains the following information। मतलब why chemical cleaning graffiti may cause damage। ਵੀ ਜਿਹੜੇ ਕੈਮੀਕਲ ਨਾਲ ਗ੍ਰਾਫਟੀ ਨੂੰ ਕਲੀਨ ਕੀਤਾ ਜਾਂਦਾ ਉਹ ਕਿਹਦਾ ਕੀ ਡੈਮੇਜ ਹੁੰਦਾ ਨਾ, ਕੀ ਡੈਮੇਜ ਹੁੰਦਾ। ਤਾਂ ਜਿੱਥੇ ਡੈਮੇਜ ਦੀ ਗੱਲ ਹੋ, the benefits of ਪ੍ਰੀਕਾਸ਼ਨਲੀ ਸਟ੍ਰੈਟਜੀ ਔਨ ਜੈਂਟਲ ਰਿਮੂਵਰ। ਮਤਲਬ ਕੀ ਹੁੰਦੇ, ਜਿਹੜੇ ਆਪਾਂ ਪ੍ਰੀਕਾਸ਼ਨਲੀ ਸਟ੍ਰੈਟਜੀ ਯੂਜ਼ ਕੀਤੀ ਜਾਂਦੀ ਹੈ ਸਾਵਧਾਨੀ ਵਾਲੀ, ਉਹਦੇ ਕਹਿੰਦੇ ਕੀ ਬੈਨੀਫਿਟਸ ਨੇ ਉਹ ਤੁਸੀਂ ਦੱਸੋਗੇ। ਅਗਲਾ ਹੈਗਾ ਦਾ ਡੈਮੇਜਿੰਗ, ਅਗਲਾ ਹੈਗਾ ਡੈਮੇਜਿੰਗ ਐਂਡ ਕਲੋਮਿਟਿਵ ਇੰਪੈਕਟ ਆਫ ਗ੍ਰਾਫਟੀ ਔਨ ਦਾ ਕਮਿਊਨਿਟੀ। ਕਮਿਊਨਿਟੀ ਦੇ ਵਿੱਚ ਉਹਦਾ ਕੀ ਹੈ, ਅਕਿਊਮੂਲੇਟਿਵ ਹੁੰਦਾ ਜੀ, ਇਨਕਰੀਜ਼ਿੰਗ, ਲਿਖ ਲਓ। ਅਗਲਾ ਹੈਗਾ the need of different preventive measuring being taken to cope with the graffiti। ਠੀਕ ਹੈ ਜੀ, ਮੈਜ਼ਰ ਦੀ ਗੱਲ ਹੋਣੀ ਚਾਹੀਦੀ ਹੈ। ਅਗਲਾ ਹੈਗਾ the need of different ਅਗਲਾ illegal process ਦੀ ਗੱਲ ਹੋਣੀ ਚਾਹੀਦੀ ਹੈ, ਜਿਹੜਾ owner of building ਨੇ ਬਣਾਇਆ ਸੀ against ਕਿਹਦੇ ਵਿਰੁੱਧ? graffiti। the reason of removing graffiti as soon as possible। ਕਲੀਅਰ ਬੱਚੇ? ਹੁਣ ਇਹ ਦੱਸੋ, ਜਿਵੇਂ ਹੁਣ ਕੁਐਸਚਨ ਟਾਈਪ ਤੋੜ ਕੇ ਕਰਨੀ ਚਾਹੁੰਦੇ ਹੋ ਕਿ ਫੁੱਲ ਪੈਸੇਜ ਕਰਨਾ ਚਾਹੁੰਦੇ ਹੋ? हम तोड़ के कर लें। ਤੋੜ ਕੇ
ਤਾਂ ਹੁਣ ਹਾਂਜੀ ਤੁਸੀਂ ਮੈਮ ਪਹਿਲਾਂ ਇਹਨਾਂ ਨੂੰ ਅਟੈਂਪਟ ਕਰੋ ਜੀ 14 to 6 19 ਕੁਐਸਚਨ ਨੇ ਠੀਕ ਹੈ 9 ਮਿੰਟਸ ਨੇ ਤੁਹਾਡੇ ਕੋਲ ਮੇਰੇ ਕੋ ਹੋਏ ਨੇ 41 50 ਤੱਕ ਟਾਈਮ ਹੈ ਸਿਰਫ ਇਹਨਾਂ 6 ਕੁਐਸਚਨ ਨੂੰ ਕਰਨ ਲਈ ਤੁਹਾਨੂੰ ਠੀਕ ਹੈ ਕੁਐਸਚਨ ਸਮਝਾਤੇ ਹੁਣ ਕਰੋ ਜੀ ਸਾਰਿਆਂ ਦੇ ਚੈਟ ਬਾਕਸ 'ਚ ਆਨਸਰ ਲਾਉਂਗੀ ਐਂਡ ਡੈਫੀਨੇਟਲੀ ਰਿਪੀਟ ਹੋਊਗਾ ਹੀ ਹੋਊਗਾ ਇਹਨਾਂ ਦੇ ਵਿੱਚ ਇੰਨਾ ਧਿਆਨ ਰੱਖਿਓ ਯੂ ਮੇ ਯੂਜ਼ ਐਨੀ ਲੈਟਰ ਮੋਰ ਦੈਨ ਵਨਸ ਮਤਲਬ ਇੱਕ ਰਿਪੀਟ ਹੋਊਗਾ
वेरी गुड बच्चे। जसप्रीत कौर मानसा ऑल करेक्ट। बाकी स्टूडेंट भी भेजो, सिर्फ 1 मिनट रह गया जी। इकट्ठे ही भेज दो एक बारी जी। मनजोत 16 रॉन्ग है बच्चे थोड़ा। एंड अमनदीप सेकंड रॉन्ग है, थर्ड, फोर्थ, फिफ्थ सही है, सिक्स्थ सही है। रुपिंदर फर्स्ट 2 सही ने। Okay, stop writing. Please check your answers. First मैम answer मैं is दादी पर देखियो मेरी सही ने। गगन लास्ट वाला रॉन्ग है बच्चे, बाकी सारे करेक्ट ने। एंड मनजोत मैं भी भेजिया देखियो सही ने। एक कर कर देख रही हूँ। मनजोत आपने मुझे भेजे हैं 16 एंड 19 रॉन्ग है मनजोत आपका। एंड रुपिंदर ऑल करेक्ट। शरण थोड़ा थर्ड सही है। एंड एक थोड़ा सही है, फिफ्थ सही है। रेडमी बच्चे थोड़ा फर्स्ट सही है, सेकंड सही है, सेकंड रॉन्ग है, थर्ड भी रॉन्ग है, फोर्थ सही है, फिफ्थ करेक्ट एंड लास्ट भी सही है। मालिका थोड़े बच्चे सेकंड गलत है, 15 गलत है, 16 रॉन्ग है। नहीं थोड़ी काउंटिंग किवें है बच्चे? फर्स्ट सही है, सेकंड दे दोने भेजे ने 15 दे, दोने रॉन्ग ने। 16 भी रॉन्ग है, 17 रॉन्ग, 18 सही, 19 सही। आंसर इज जी, सॉरी डी, जी, बी, ई, सी ते बी। मैम 19 रखियो। मैम रिपीट करियो आंसर। डी, जी, बी, ई, सी एंड बी। मैम पहला मेरे सारे टाइप ऑफ यानी ਜਿਹੜੀ टाइप ਸੀ बहुत गलत ਜਾਂਦੀ, ਅੱਜ ਮੇਰਾ ਇੱਕ गलत ਗਿਆ मैम 19 वाला। हाँ जी फिर मैम हुण मेरे भी समझ अच्छी तो आउण ही लग गल गई ना, सुनी। फिर Yes, समझण ma'am. ਲੱਗ ਗਏ ਤਾਂ ਸਹੀ ਹੋਣ ਲੱਗ ਗਏ ਬੱਚੇ ਜੀ। ਸਾਰਾ ਤੁਹਾਡਾ ਹੀ ਹੈ ਵੀ ਜੇ ਤੁਸੀਂ ਸਮਝੋਗੇ ਤਾਂ ਸਾਰਾ ਕੁਝ ਆਉਣ ਲੱਗ ਜੂ, ਜਦੋਂ ਆਪਾਂ ਸਮਝਣਾ ਨਹੀਂ ਫਿਰ ਸਾਰੇ ਹੀ ਰੋਂਗ ਹੋਣਗੇ। ਠੀਕ ਹੈ, ਸੋ ਆਪਣੇ ਆਪ ਨੂੰ ਐਪਰੀਸ਼ੀਏਟ ਕਰੋ ਵੀ ਜੇ ਸਾਰੇ ਸਹੀ ਗਏ ਨੇ ਅੱਜ ਤਾਂ ਤੁਹਾਡੇ ਕਰਕੇ ਹੀ ਗਏ ਨੇਗੇ। ਤਾਂ ਹੁਣ 14 ਡਾਊਟ ਕਿਸੇ ਨੂੰ? नो मैम। 15 ऑल करेक्ट नहीं जेम्स मैम समझा दो 15 16 15 देखो जी। 15 ਕਹਿੰਦੇ ਜਿਹੜੇ ਬੈਨੀਫਿਟਸ ਨੇ ਉਹ ਜਿਹੜੀ ਪ੍ਰੀਕਾਸ਼ਨਰੀ ਸਟ੍ਰੈਟੇਜੀ ਨੂੰ ਔਨ ਜੈਂਟਰਲ ਰਿਮੂਵਰ, ਇਹਦੀ ਗੱਲ ਜੀ ਪੈਰਾਗ੍ਰਾਫ ਚ ਹੋਈ ਹੈ। ਉਹਨਾਂ ਨੇ ਲਿਖਿਆ ਹੋਇਆ ਨਾ ਰਿਮੂਵਲ ਆਫ ਗ੍ਰਾਫਟੀ from a surface that have been treated in this way is much easier, usually using low pressure water which reduce possibility of damage। ਤਾਂ ਉਹਨਾਂ ਨੇ ਸੇਮ ਕਿਹਾ ਸੀ ਵੀ ਪ੍ਰੀਕਾਸ਼ਨਲੀ ਮਤਲਬ ਕੀ ਕਰਨਗੇ, ਉਹਨੂੰ ਹੌਲੀ ਹੌਲੀ ਉਤਾਰਨਗੇ ਲੋ ਪ੍ਰੈਸ਼ਰ ਦੇ ਨਾਲ। ਠੀਕ ਹੈ ਜੀ, ਜਿਹਦੇ ਨਾਲ ਕੀ ਹੋ ਜੂ, ਡੈਮੇਜ ਹੋਣ ਦਾ ਖਤਰਾ ਘਟ ਜੂ। ਤਾਂ ਮਤਲਬ ਇਹ ਉਹਦੇ ਬੈਨੀਫਿਟਸ ਨੇ ਵੀ ਜੇ ਹੌਲੀ ਹੌਲੀ ਉਤਾਰਾਂਗੇ ਤਾਂ ਉਹ ਸਹੀ ਉਤਰੂ। 16 ਸੀਗਾ ਡੈਮੇਜਿੰਗ ਐਂਡ ਇਨਕਰੀਜ਼ਿੰਗ ਇੰਪੈਕਟ ਆਫ ਦਾ ਗ੍ਰਾਫਟੀ ਔਨ ਦਾ ਕਮਿਊਨਿਟੀ। ਇਹਦੀ ਗੱਲ ਬੀ ਪੈਰਾਗ੍ਰਾਫ ਚ ਹੋਈ ਹੈ। ਕਮਿਊਨਿਟੀ ਮਤਲਬ ਸੋਸਾਇਟੀ,
B paragraph, last third lines. ਕਹਿੰਦੇ gravity can also lead to moves, serious forms of damage and ultimately to deteriorate of an area contributing to social decline. मतलब society ਦੇ effect ਕੀ ਹੋ ਰਿਹਾ ਉਹਦਾ? Clear 16? 17 ਦੇਖ ਲਓ, ਕਹਿੰਦੇ ਉੱਥੇ ਕੀ ਕਹਿੰਦੇ ਜੀ ਵੀ ਨੀਡ ਕਿਹੜੀ ਚੀਜ਼ ਦੀ ਹੈ? The need of different preventive measures can be taken. ਇਹ ਤਾਂ ਜਮਾ ਸੇਮ ਪਿਆ ਸੀ ਹੀ ਪੈਰਾਗ੍ਰਾਫ ਪਹਿਲੀ ਲਾਈਨ। ਡੀ ਲਈ ਕੰਬਾਟ ਵਰਡ ਯੂਜ਼ ਕੀਤਾ ਹੋਇਆ, a variety of preventive strategies, ਇੱਥੇ ਲਿਖਿਆ ਹੋਇਆ ਸੀ measures, ਉੱਥੇ ਲਿਖਿਆ ਹੋਇਆ strategies, can be adopted, ਉੱਥੇ ਲਿਖਿਆ ਹੋਇਆ being taken, to cope with the gravity, ਉੱਥੇ ਲਿਖਤਾ ਹੋਇਆ ਸੀ to combat with the gravity। ਠੀਕ ਹੈ ਜੀ। ਅਮਨਦੀਪ ਕੌਰ ਚਹਿਲ 17 clear? 18 doubt? ਮੈਮ 14 ਦੱਸ ਦੋ। 14 why chemical cleaning gravity may cause? ਉਹ ਕਹਿੰਦੇ ਕਿ ਡੈਮੇਜ ਦਾ ਕਿਵੇਂ ਕਾਰਨ ਬਣੂਗੀ ਕੈਮੀਕਲ ਨਾਲ ਜਦੋਂ ਆਪਾਂ ਗ੍ਰਾਫਟੀ ਨੂੰ ਕਲੀਨ ਕਰਦੇ ਹਾਂ? ਆਨਸਰ ਇਜ਼ ਡੀ ਪੈਰਾਗ੍ਰਾਫ ਪਹਿਲੀ ਲਾਈਨ। There are variety of methods that are using to remove graffiti. Broadly, these divide between chemical and mechanical system. Chemical preparation are based on dissolving, मतलब liquid, the media. These solvent range the water potentially hazardous chemical cocktails, मतलब chemicals ਦੇ ਕੀ ਨੇ? damage ਕੀ ਨੇ? Clear? Yes, ma'am. And then 18 or 19, any doubt to anyone? ਮੈਮ 19 ਦੱਸ ਦੋ। ਹਾਈ 19 ਦਾ ਇੰਨਾ ਸੌਖਾ ਸੀ, ਉਹਨਾਂ ਨੇ ਲਿਖਿਆ ਹੋਇਆ the reason for removing graffiti as soon as possible, ਉੱਥੇ ਲਿਖਿਆ ਹੋਇਆ ਸੀ ਪਹਿਲੀ ਲਾਈਨ, ਉੱਥੇ ਲਿਖਿਆ ਸੀ as quickly as possible। B ਪੈਰਾਗ੍ਰਾਫ ਪਹਿਲੀਆਂ ਦੋ ਲਾਈਨਾਂ। ਠੀਕ ਹੈ Yes, ਜੀ। ma'am. ਦੈਨ ਅਗਲੀ ਕੁਐਸਚਨ ਟਾਈਪ ਹੈਗੀ ਹੈ, ਚੂਜ਼ ਕਰਨੇ ਨੇ ਐਨੀ ਟੂ। ਕਹਿੰਦੇ which two statements are true concerning the removal of graffiti? ਪਹਿਲਾ ਹੈਗਾ cocktail remover may be safer than water treatment। ਉਹਨਾਂ ਨੇ ਤਾਂ ਕਿਹਾ ਸੀ ਵੀ ਜਿਹੜਾ cocktail ਵਾਲਾ ਕੀ ਆ, ਡੇਂਜਰਸ ਆ ਨਾ, ਆਪਾਂ ਡੀ ਪੈਰਾਗ੍ਰਾਫ ਚ ਪੜਿਆ ਸੀ। Yes, ma'am. ਤਾਂ ਇਹ ਕੀ ਹੋ ਗਿਆ? ਕੱਟਿਆ ਗਿਆ। ਕਹਿੰਦੇ small pitch trial before applying large scale of removal। ਇਹਦੀ ਗੱਲ ਹੋਈ ਸੀ ਵੀ ਪਹਿਲਾਂ ਥੋੜਾ ਜਿਹਾ ਲਾ ਕੇ ਦੇਖ ਲਓ ਵੱਡਾ ਲਾਉਣ ਤੋਂ ਜ਼ਿਆਦਾ। Yes, ma'am. ਹੋਈ ਹੈ ਨਾ ਇਹਦੀ ਗੱਲ? ਹੋਈ ਕਿੱਥੇ ਸੀ ਇਹਦੀ ਗੱਲ? ਪੈਰਾਗ੍ਰਾਫ ਡੀ ਦੇ ਵਿੱਚ, ਜਿੱਥੇ ਉਹਨਾਂ ਲਿਖਿਆ ਹੋਇਆ ਨੀਚੋ ਚੌਥੀ ਲਾਈਨ, when examining a graffiti incident it is important to assess the ability of substance to withstand prescribed treatment. If there any doubt regarding this, then small trial area should be undertaken। ਕਹਿੰਦੇ ਜੇ ਤੁਹਾਨੂੰ ਕੋਈ ਸ਼ੱਕ ਆ ਨਾ, ਫਿਰ ਤੁਸੀਂ ਕੀ ਕਰੋ? small trial ਲੈ ਲਓ। ਤੇ ਫਿਰ ਆਪਣਾ ਇੱਕ ਆਨਸਰ ਕੀ ਬਣ ਗਿਆ? ਮੈਂ B। B ਐਂਡ ਇੱਕ ਰਹਿ ਗਿਆ, ਉਹ ਮੈਨੂੰ ਤੁਸੀਂ ਹੀ ਲੱਭ ਕੇ ਦਿਓਗੇ ਹੁਣ। C D E ਇਹਨਾਂ ਦੇ ਵਿੱਚੋਂ ਕਿਹੜਾ ਬਣੂਗਾ? ਤੇ ਪੈਰਾਗ੍ਰਾਫ D ਚੋਂ ਹੀ ਆਨਸਰ ਆ। 1 ਮਿੰਟ ਦੇ ਅੰਦਰ ਅੰਦਰ ਸਾਰੇ ਚੈਟ ਬਾਕਸ ਚ ਭੇਜ ਦਿਓ। Chemical risk and Yes, answer is D, ਕਿਉਂਕਿ ਉੱਥੇ ਕਿਹਾ ਸੀ ਕਹਿੰਦੇ there are risk of both chemical and mechanical। ਮਤਲਬ ਕੀ ਆ? ਹੁਣ ਉੱਥੇ ਉਹਨਾਂ ਨੇ ਲਿਖਿਆ ਸੀ ਨਾ ਵੀ ਮੇਨਲੀ ਗ੍ਰਾਫਟੀ ਨੂੰ ਉਤਾਰਨ ਲਈ ਦੋ ਮੈਥਡ ਵਰਤੇ ਜਾਂਦੇ ਨੇ। ਪਹਿਲਾਂ ਉਹਨਾਂ ਨੇ ਕੀ ਦੱਸੇ? ਕੈਮੀਕਲ ਦੇ ਨੈਗੇਟਿਵ ਦੱਸੇ, ਫਿਰ ਕਿਹਦੇ ਦੱਸੇ? ਮੈਡੀਕੇਸ਼ਨ ਦੇ ਦੱਸੇ। ਤਾਂ ਫਿਰ ਆਨਸਰ ਕੀ ਬਣ ਗਿਆ? D ਮੈਮ। D ਬਣ ਗਿਆ ਐਂਡ D। ਹਾਂਜੀ, B ਐਂਡ D। ਹੁਣ ਅਗਲੇ ਤੇ ਜਾਂਦੇ ਆ ਸੇਮ 22 to 23। ਹੁਣ ਮੈਨੂੰ ਤੁਸੀਂ ਕਰਕੇ ਦੱਸੋਗੇ ਈ ਪੈਰਾਗ੍ਰਾਫ ਚੋਂ ਇਹਦਾ ਆਨਸਰ ਹੈ ਜੀ। 2 ਕੁਐਸਚਨ ਨੇ, 3 ਮਿੰਟ ਦਾ ਟਾਈਮ ਹੈ। ਠੀਕ ਹੈ ਜੀ, ਛੇਤੀ ਕਰੋ। ਈ ਪੈਰਾਗ੍ਰਾਫ ਦੋਨੇ 22 ਐਂਡ 23 ਸਾਰੇ ਚੈਟ ਬਾਕਸ ਚ ਭੇਜੋ। Structures can be
ਵੈਰੀ ਗੁੱਡ। ਜਿੰਨਿਆਂ ਨੇ ਕਰਕੇ ਭੇਜਿਆ ਸਾਰਿਆਂ ਦਾ ਸਹੀ ਹੈ। ਰੈਡਮੀ 9A ਦੁਬਾਰਾ ਕਰੋ ਜੀ। ਬਾਕੀ ਸਾਰੇ ਬੱਚਿਆਂ ਨੇ ਸਹੀ ਅਟੈਂਪਟ ਕੀਤਾ ਜੀ। ਦੇਖੋ ਕਿੰਨਾ ਸੋਹਣਾ ਪਰਫਾਰਮ ਕਰ ਰਹੇ ਹੋ। ਸੋ ਬੱਚੇ ਹੁਣ ਇਹਦੇ ਆਨਸਰ ਨੇ B and D। ਐਨੀ ਡਾਊਟ ਟੂ ਐਨੀਵਨ? No, ma'am. ਸੋ ਅਗਲੀ ਤੇ ਜਾਂਦੇ ਆ ਜੀ। ਅਗਲੀ ਕੁਐਸਚਨ ਟਾਈਪ ਹੈਗੀ ਆ ਸਮਰੀ, no more than 2 words। ਤੇ ਜਿਹੜੇ ਤੁਹਾਨੂੰ ਮਿਲਣਗੇ ਬੱਚੇ ਪੈਰਾਗ੍ਰਾਫ ਮੈਮ ਇੱਕ ਜੀ ਚ ਆ। ਇੱਕ ਤਾਂ ਆਨਸਰ ਜੀ ਜੋ ਆ, ਠੀਕ ਹੈ। ਬਾਕੀ ਤੁਹਾਨੂੰ ਇਹ ਥੋੜਾ ਜਿਹਾ ਉਲਟ ਫੁਲਟ ਮਿਲਣਗੇ, ਇਹ ਪੈਰਾਗ੍ਰਾਫ ਤੋਂ ਮਿਲਣ ਲੱਗਣਗੇ। ਕਰਾਵਾਂ ਕਿ ਕਰੋਗੇ? ਮੈਮ ਕਰਵਾ ਦਿਓ ਇਹ। ਚਲੋ ਕਰਦੇ ਹਾਂ। ਪਹਿਲਾਂ ਦੇਖੋ, ਕਹਿੰਦੇ ਏਸ਼ੀਅੰਟ ਗ੍ਰਾਫਟੀ ਇਜ਼ ਸਿਗਨੀਫਿਕੈਂਟ ਰਿਕਾਰਡਸ ਦਾ ਡੈਸ਼ ਆਫ ਡਿਟੇਲਸ। ਕਹਿੰਦੇ ਹੁਣ ਕਿਹੜੀ ਚੀਜ਼ ਦੀਆਂ ਡਿਟੇਲਸ ਨੂੰ ਰਿਕਾਰਡ ਕਰਦੀ ਸੀ? ਇਹ ਪੈਰਾਗ੍ਰਾਫ ਜਿੱਥੇ ਆਪਾਂ ਦੇਖਾਂਗੇ ਹੁਣ ਵਿਚਾਲਿਓਂ ਜੇ ਪੜ੍ਹਦੇ ਹਾਂ, ਸਿਗਨੀਫਿਕੈਂਟ ਦੀ ਗੱਲ ਹੋਈ ਸੀ ਨਾ, ਪ੍ਰੋਵਾਈਡਿੰਗ ਅ ਡੈਸ਼ ਆਫ ਦਾ ਲਾਈਫ, ਤਾਂ ਕਿਹਨੂੰ ਰਿਕਾਰਡ ਕਰ ਰਹੀ ਸੀ ਮੈਨੂੰ ਦੱਸਿਓ? ਮੈਮ ਹਿਸਟਰੀ ਨੂੰ। ਸੋਸ਼ਲ ਹਿਸਟਰੀ ਨੂੰ। ਹਿਸਟਰੀ ਕੱਲੀ ਤਾਂ ਕੁਝ ਵੀ ਹੋ ਸਕਦੀ, ਪਰ ਰਿਕਾਰਡ ਕਿਹਨੂੰ ਕਰ ਰਹੀ ਸੀ ਉਹ? ਸੋਸ਼ਲ ਹਿਸਟਰੀ। ਠੀਕ ਹੈ ਜੀ। ਹੁਣ ਅਗਲਾ ਦੇਖਦੇ ਹਾਂ। ਅਗਲਾ ਕਹਿੰਦੇ ਨੇ ਵੀ ਜਿਹੜਾ ਹੈਗਾ, ਕਹਿੰਦੇ ਪੁਲਿਸ ਨੂੰ, ਹੁਣ ਪੁਲਿਸ ਦੀ ਗੱਲ ਕਿੱਥੇ ਹੋਈ ਸੀ ਆਪਾਂ ਨੂੰ ਪਤਾ ਹੈ? ਸੀ ਪੈਰਾਗ੍ਰਾਫ। ਕਿਹੜੇ ਚ ਹੋਈ ਸੀ? ਸੀ ਪੈਰਾਗ੍ਰਾਫ। ਸੀਜ ਹੋਈ ਸੀ ਪੁਲਿਸ ਦੀ ਗੱਲ, ਤੇ ਉੱਥੇ ਉਹ ਕਹਿੰਦੇ ਨੇ ਵਿਚ ਇਜ਼ ਕਾਲਡ। ਕਾਲਡ ਲਈ ਆਪਾਂ ਨੂੰ ਕੀ ਕੀਵਰਡ ਮਿਲਦਾ ਹੁੰਦਾ? ਨੋਨ ਐਜ਼। ਤਾਂ ਹੁਣ ਦੇਖ ਰਿਹਾ, ਤੇ ਆਪਣੇ ਕੋਲ ਕੀ ਲਿਖਿਆ ਹੋਇਆ ਇੱਥੇ? ਕਾਲਡ ਐਜ਼, ਨੋਨ ਐਜ਼। ਆਨਸਰ ਕੀ ਹੈ ਫਿਰ? ਟੈਗਸ। ਠੀਕ ਹੈ। ਕਈ ਵਾਰ ਤਾਂ ਇਹ ਟਿਪਸ ਤੇ ਟ੍ਰਿਕਸ ਤੇ ਹੀ ਮਿਲ ਜਾਂਦੇ ਹੁੰਦੇ ਨੇ, ਬਾਲਾ ਆਪਾਂ ਨੂੰ ਪੜ੍ਹਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਫਿਰ ਹੁਣ ਆਪਾਂ ਨੂੰ ਪਤਾ ਸੀ ਵੀ ਪੁਲਿਸ ਹੈਗੀ ਸੀ ਪੈਰਾਗ੍ਰਾਫ ਦੇ ਵਿੱਚ, ਕਾਲਡ ਨੂੰ ਨੋਨ ਕਹਿੰਦੇ ਨੇ, ਤੇ ਆਪਾਂ ਨੂੰ ਆਪਣਾ ਆਨਸਰ ਡਾਇਰੈਕਟਲੀ ਮਿਲ ਗਿਆ। ਅਗਲਾ ਹੈਗਾ, ਦੇਖ ਲਓ ਜੀ। ਕਹਿੰਦੇ ਆਪਰੇਟ ਕਰਨਾ ਸ਼ੁੱਡ ਟੂ, ਕਹਿੰਦੇ ਕੰਪਲਾਈ ਵਿਦ ਰੈਲੇਵੈਂਟ ਰੂਲਸ ਡਿਊਰਿੰਗ ਦਾ ਆਪਰੇਸ਼ਨ। ਪੁੱਟ ਔਨ, ਪੁੱਟ ਔਨ ਲਈ ਕੀਵਰਡ ਯੂਜ਼ ਹੁੰਦਾ। ਵੀਅਰ ਔਨ ਟੂ ਸੂਟੇਬਲ ਡੈਸ਼। ਸੂਟੇਬਲ ਕੀ ਪਾਉਣਾ ਚਾਹੀਦਾ? ਹੁਣ ਦੇਖਦੇ ਹਾਂ ਕੀ ਪਾਉਣਾ ਚਾਹੀਦਾ। ਕਿੱਥੇ ਜੇ ਗੱਲ ਹੋਈ ਹੈ ਕਿਸੇ ਚੀਜ਼ ਨੂੰ ਵੀਅਰ ਕਰਨ ਦੀ? ਆਪਾਂ ਨੂੰ ਡੀ ਪੈਰਾਗ੍ਰਾਫ ਚ ਨਹੀਂ ਉਹ ਕਰੇ ਸੀ ਵੀ ਸਮਾਲ ਟਰਾਇਲ ਲੈ ਲਓ, ਇਹ ਕਰ ਲਓ। ਹੁਣ ਇੱਥੇ ਦੇਖਦੇ ਹਾਂ, ਕਹਿੰਦੇ ਉਹਨਾਂ ਨੂੰ ਗਾਈਡਲਾਈਨ ਫੋਲੋ ਕਰਨੀਆਂ ਪੈਂਦੀਆਂ ਨੇ। ਤੇ ਅਪਰੋਪਰੀਏਟ ਕੀ ਹੁੰਦਾ? ਉੱਥੇ ਉਹਨਾਂ ਨੇ ਉਹਦੇ ਲਈ ਵਰਡ ਕੀ ਯੂਜ਼ ਕੀਤਾ ਸੀ? ਸੂਟੇਬਲ। ਤੇ ਉਹਨਾਂ ਨੂੰ ਕੀ ਪਾਉਣਾ ਚਾਹੀਦਾ? ਫਿਰ ਕੀ ਪਾਉਣਾ ਚਾਹੀਦਾ? ਪ੍ਰੋਟੈਕਟਿਵ ਇਕਵਿਪਮੈਂਟ। ਠੀਕ ਹੈ ਜੀ। ਵੀਅਰ ਲਈ ਪੁੱਟ ਔਨ ਵਰਡ ਯੂਜ਼ ਹੋ ਗਿਆ। ਅਪਰੋਪਰੀਏਟਲੀ ਕੀ ਵਰਡ ਹੋ ਗਿਆ? ਮੈਮ ਵੀਅਰ ਦਾ ਕੀ ਦੱਸਿਆ ਸੀ? ਵੀਅਰ ਲਈ ਬੱਚੇ ਪੁੱਟ ਔਨ, ਉੱਥੇ ਪੁੱਟ ਔਨ ਲਿਖਿਆ ਹੋਇਆ, ਇੱਥੇ ਵੀਅਰ ਲਿਖਿਆ ਹੋਇਆ। So answer is protective equipment. And last 27 ਦੇਖ ਲਓ, removal of graffiti from a new type of coating surface can much convenient of using dash। ਤਾਂ ਉਹ ਕਹਿੰਦੇ ਸੀ ਵੀ ਲਾਸਟ ਪੈਰਾਗ੍ਰਾਫ ਚੋਂ ਵੀ ਕਿਹੜੀ ਚੀਜ਼ ਨੂੰ ਯੂਜ਼ ਕਰੋ? ਯੂਜ਼ ਕਿਹੜੀ ਚੀਜ਼ ਨੂੰ? ਲੋ ਪ੍ਰੈਸ਼ਰ ਵਾਟਰ ਜਾਂ ਕੱਲਾ ਵਾਟਰ? ਦੋਨੇ ਆਨਸਰ ਹੋ ਸਕਦੇ ਸੀ। ਮੈਮ ਅਗਰ ਲੋ ਪ੍ਰੈਸ਼ਰ ਵਾਟਰ ਲਿਖਾਂਗੇ ਫਿਰ ਆਪਣਾ 3 ਵਰਡ ਆਨਸਰ ਨਹੀਂ ਹੋ ਜੂ? ਨਹੀਂ ਜੀ, ਹਾਈਫਨ ਪਾਇਆ ਹੋਇਆ ਤਾਂ ਆਨਸਰ 1 ਵਰਡ ਬਣ ਜੂ। ਹੁਣ ਆਹ ਦੋਨੇ ਵਰਡ ਇੱਕ ਵਰਡ ਮੰਨਿਆ ਜਾਊਗਾ, ਕਿਉਂਕਿ ਹਾਈਫਨ ਇਹਨਾਂ ਦੇ ਵਿਚਾਲੇ।
ਹੁਣ ਪੈਰਾਗ੍ਰਾਫ ਪੈਸੇਜ 1 ਐਂਡ ਪੈਸੇਜ 2 ਐਨੀ ਡਾਊਟ ਟੂ ਐਨੀਵਨ? No, ma'am. No, ma'am. ਹੁਣ ਅਗਲਾ ਪੈਸੇਜ ਜਿਹੜਾ ਹੈਗਾ ਬੱਚਿਓ 22 ਜਨਵਰੀ 2022 ਪੈਸੇਜ ਦੇ ਵਿੱਚ ਪੇਪਰ ਦੇ ਵਿੱਚ ਆਇਆ ਹੋਇਆ ਸੇਮ ਪੈਸੇਜ, ਜਿਹਦੇ ਵਿੱਚ ਪਹਿਲਾਂ ਕੀ ਨੇ ਟਰੂ ਫਾਲਸ ਨੇ। ਧਿਆਨ ਨਾਲ ਇਹ ਕਰਨੇ ਨੇ ਤੇ ਉਸ ਤੋਂ ਬਾਅਦ ਹੈਗੇ ਨੇ ਡਾਇਰੈਕਟ ਕੁਐਸਚਨਸ। ਥੋੜਾ ਜਿਹਾ ਹਾਰਡ ਰਹੂਗਾ ਪੈਸੇਜ, ਥੋੜਾ ਜਿਹਾ, ਠੀਕ ਹੈ। ਬਟ ਮੈਂ ਇਹ ਦੱਸ ਦਿੰਦੀ ਹਾਂ 35 ਟੂ ਜਿਹੜੇ ਤੁਹਾਡੇ ਕੁਐਸਚਨ ਨੇ 40 ਇਹ ਤੁਹਾਨੂੰ ਮਿਲਣਗੇ ਪੈਰਾਗ੍ਰਾਫ A ਤੋਂ ਲੱਗਣਗੇ ਤੇ F ਪੈਰਾਗ੍ਰਾਫ ਤੱਕ ਮਿਲਣਗੇ। 35 ਟੂ 40 A ਪੈਰਾਗ੍ਰਾਫ ਟੂ F ਤੱਕ ਮਿਲਣਗੇ, ਠੀਕ ਹੈ। Yes, ma'am. ਐਂਡ 28 ਟੂ ਜਿਹੜੇ ਰਹਿ ਜਾਣਗੇ 34 ਉਹ ਤੁਹਾਨੂੰ ਸਟਾਰਟ ਹੋਣਗੇ, ਉਹ ਵੀ A ਪੈਰਾਗ੍ਰਾਫ ਚੋਂ ਮਿਲਣਗੇ, ਓਕੇ ਮੈਮ। ਠੀਕ ਹੈ। ਤੇ ਯੈਸ ਮੈਮ। ਮਿਲਣਗੇ G ਪੈਰਾਗ੍ਰਾਫ ਤੱਕ। ਥੋੜਾ ਜਿਹਾ ਇਹਨਾਂ ਨੂੰ ਬੱਚੇ ਧਿਆਨ ਨਾਲ ਅਟੈਂਪਟ ਕਰਿਓ, ਥੋੜਾ ਜਿਹਾ ਆਪਣਾ ਏਰੀਏ ਨੂੰ ਵੱਡਾ ਕਰਕੇ ਦਿਮਾਗ ਦੇ ਨੂੰ ਜਿੰਨਾ ਵਧੀਆ ਅੱਜ ਪਰਫਾਰਮ ਕਰਿਆ ਤਾਂ ਘਰੋਂ ਵੀ ਹੁਣ ਤੁਹਾਡੀ ਵਧੀਆ ਫਲੂਐਂਸੀ ਬਣੀ ਹੋਈ ਹੈ ਨਾ, ਹੁਣ ਜਦੋਂ ਕਲਾਸ ਲੀਵ ਕਰੋਗੇ ਸੇਮ ਪੈਸੇਜ ਕਰਨ ਬੈਠ ਜਿਓ ਆਪਣਾ, ਕਿਉਂਕਿ ਹੁਣ ਤੁਹਾਡਾ ਦਿਮਾਗ ਉਵੇਂ ਹੀ ਚੱਲ ਰਿਹਾ। ਹੁਣ ਪੈਸੇਜ ਕਰਕੇ ਆਰਾਮ ਨਾਲ ਆਪਦਾ ਰਹਿ ਲਿਓ, ਕਿਉਂਕਿ ਹੁਣ ਜਦੋਂ ਕਰਦੇ ਕਰਦੇ ਕਰੋਗੇ ਤੇ ਪਲੀਜ਼ 20 ਮਿੰਟ ਦਾ ਟਾਈਮ ਲਾ ਕੇ ਹੀ ਕਰਿਓ, ਵੱਧ ਟਾਈਮ ਨਾ ਲਿਓ, ਕਿਉਂਕਿ ਫਿਰ ਤੁਹਾਨੂੰ ਜੀ ਟਾਈਮ ਮੈਨੇਜਮੈਂਟ ਨਹੀਂ ਆਉਣੀ ਬੱਚੇ, ਠੀਕ ਹੈ ਜੀ। Okay, ma'am. Okay. ਯੈਸ ਮੈਮ। ਸਾਰਿਆਂ ਨੂੰ ਸਮਝ ਆਈ ਅੱਜ ਦੀ ਕਲਾਸ? Yes, yes, ma'am. Yes, ma'am. All you are satisfied? Yes, ma'am. Okay ਜੀ, ਸੋ ਐਂਡ ਕਰ ਦਈਏ ਮੀਟਿੰਗ। Hello, ma'am. ਹਾਂਜੀ ਬੱਚੇ। ਮੈਮ ਜਿਹੜਾ ਮੋਕ ਟੈਸਟ ਵਾਲਾ ਸੀਗਾ ਟਾਸਕ 2 ਮੈਮ ਉਹਦਾ ਸੈਂਪਲ ਆਨਸਰ ਮਿਲ ਜੂ? ਹਾਂਜੀ ਹਾਂਜੀ, ਮੌਕ ਟੈਸਟ ਵਾਲਾ ਟਾਸਕ 2 ਉਹਦਾ ਨਹੀਂ ਮੈਮ ਹੋਣਾ ਬੱਚੇ ਸੈਂਪਲ ਆਨਸਰ। ਓਕੇ ਮੈਮ, ਉਹਦੇ ਆਈਡੀਆਸ ਨਹੀਂ ਸੀਗੇ ਨਾ। ਤੁਸੀਂ ਇਹ ਕਰਿਓ ਗੂਗਲ ਤੇ ਸਰਚ ਕਰ ਲਿਓ, ਗੂਗਲ ਤੇ ਆਈਡੀਆ ਤਾਂ ਤੁਹਾਨੂੰ ਆਰਾਮ ਨਾਲ ਮਿਲ ਜਾਣਗੇ। ਓਕੇ ਮੈਮ। ਹੈਲੋ ਮੈਮ। ਹੈਲੋ ਮੈਮ। ਠੀਕ ਹੈ, ਹਾਂਜੀ। ਮੈਮ ਮੇਰੀ ਸਪੀਕਿੰਗ ਹੋ ਸਕਦੀ ਹੁਣ ਜੀ? ਕਿਵੇਂ ਬੱਚੇ? ਮੈਮ ਸਪੀਕਿੰਗ ਹੋ ਸਕਦੀ ਹੈ ਹੁਣ? ਤੁਹਾਡਾ ਨਾਮ? ਕੁਲਵਿੰਦਰ ਮੈਮ। ਕਿਉਂ, ਕਿਵੇਂ ਬੱਚੇ, ਕੋਈ ਐਮਰਜੈਂਸੀ ਹੈ? ਹਾਂਜੀ ਮੈਮ, ਮੈਂ ਜਾਣਾ ਸੀਗਾ, ਕੰਮ ਸੀਗਾ ਥੋੜਾ ਜਿਹਾ। ਕੱਲ ਵੀ ਨਹੀਂ ਹੋਈ ਸੀਗੀ ਬੱਚੇ ਮੇਰੀ, ਕੱਲ ਮੈਡੀਸਿਨ ਲੈਣ ਗਈ ਟਰਾਈ ਹੋਈ ਕਰ ਸੀ। ਲਾਂਗੇ ਡੈਫੀਨੇਟਲੀ ਜੇ ਟੀਚਰ ਫ੍ਰੀ ਹੋਏ ਤਾਂ। ਓਕੇ ਮੈਮ। ਓਕੇ ਬੱਚਾ ਜੀ, ਸੋ ਥੈਂਕ ਯੂ ਮੈਮ। ਥੈਂਕ ਯੂ एवरीवन, हैव अ नाइस डे। ओके ਓਕੇ ਮੈਮ, ਥੈਂਕ ਯੂ। ओके। ਥੈਂਕ ਯੂ ਮੈਮ।